ओके जी, जय गुरु जी संगत जी और जय गुरु जी सच्चे पाशा। आपका बहुत बहुत शुक्राना गुरु जी। स्टार्ट करती हूँ जी गुरु जी के साथ जर्नी। इस जन्म में कब स्टार्ट हुई गुरु जी दे नाल जर्नी जी? साड़ी 97 विच चंडीगढ़ स्टार्ट हुई। उदो गुरु जी चंडीगढ़ होंदे सीगे 33 सैक्टर विच। ते मेरी कजन दे हसबेंड ने मेरे हसबेंड नू कहना कि पंगत साहब आज इत्थे गुरु जी आए हुए ने, ते गुरु जी उत्थे लंगर बड़ा स्वाद हुंदा शाम नू तुसी, ते ए जॉब करदे सी ते असी ना ज्यादा ध्यान नहीं सी देईदा उहनां दे फोन वल, ते पर उहनां दा कदी कदी विच विच आ जाना फोन। ते एक दिन ए कहंदे वीकेंड ते कि चलो मैनू इन्ना कह रहे ने सिखो साहब, ते मैं जाके देख आना कि उत्थे हुंदा हैगा, ते तुसी नहीं जाना मैं देख के आंदा। ते ए कल्ले ही गुरु जी दे दर्शन लई गए, ते रात नू जदों वापस आए तो मैं पुछया, मैं क्या कि किस तरह सी? कहिंदे बहुत गुड फीलिंग सी, मैनू तां बहुत अच्छा लग्या, तुसी भी चलियो। ते इस तरह फिर असी 3-4 दिन बाद जी फिर मैनू लैके गए उत्थे गुरु जी दे दरबार दे विच। ते गुरु जी हले उत्थे अपनी सीट दे उत्ते नहीं विराजमान सी, ते मैं जाके ना जी असी संगत विच बैठ गए सारे, ते मैनू कोई आइडिया नहीं सी। उस तो बाद इन्हां ने मैनू कोई इन्ना दस्या भी नहीं सीगा कि उत्थे होया, बस क्या सी गुड फीलिंग है, मैनू बहुत अच्छा लग्या, कोई सच्ची जगह ही है। ते उत्थे जाके बैठ गए, ना कोई गुरु जी का स्वरूप देखिया सी, ना उत्थे चंडीगढ़ के दरबार विच गुरु जी का स्वरूप भी नहीं सी लग्या हुंदा जिदा एम्पायर स्टेट विच लगे हुंदे सीगे। सो उत्थे जाके असी मैं संगत विच बैठ गई, ते उधर मेरी कजन ते उहदे हसबेंड भी आए हुए सी। ते असी जदों 7:30 या 8 बजे ते गुरु जी साडी बैक तो पिछे दी चलदे हुए बहुत फास्ट बहुत तेज गुरु जी चलदे हुंदे सी, जाके अपनी गद्दी ते विराजमान हो गए। ते मैं तां इदां देखदी रह गई की होया, क्योंकि कोई आइडिया नहीं सी की होएगा, कुछ कोई दिमाग दे विच कोई सोच भी नहीं सीगी। उदों मैं 24 दी सीगी, तां बस कुछ सोच भी नहीं सी कित्थे आए आ की नहीं है पता नहीं। ते जाके एकदम जदों गुरु जी ऐदा कोल दी लंघ के साडे इन्नी तेजी नाल जाके अपने उत्थे बैठे, मैं तो उस टाइम ही गुरु जी दी एक तरह दी हो गई सी गुरु जी नूं देख के, बहुत मैनूं अच्छा लग्या, ते बहुत शांति बहुत चंगा गुरु जी नूं देख के एकदम फीलिंग बड़ी अच्छी लगी। ते जदों फिर सारे लाइन विच असीं लग के गुरु जी तों प्रसाद लैण लग गए, ते मैनूं थोड़ा जिहा होया कि मैं मत्था किसी दे अगे पैरां विच किद्दां टेका, क्योंकि मैं कदी भी इदां टेकिया नहीं सी किसी नूं भी। थोड़ी जी फीलिंग आई, पर गुरु जी दे कोल जांदे ओह भी एकदम ना जी थोड़ी कंट्रोल च नहीं रहा, तुसीं आपे ही झुक गए, ते गुरु जी ने इन्ना प्रसाद देता। ते असीं जाके बाहर लॉन्च खाई दा हुंदा सीगा चंडीगढ़, ते उत्थे खा रही सी, ते उत्थे मेरे कजन मासी जी भी खड़े। मैं क्या मासी जी तुसी इत्थे आए हुए हो? कहिंदे हाँ मैनू शुगर है, मैं सुनिया ये ठीक करदे ने। ते सानू बिलकुल कोई आइडिया नहीं सी जी कि गुरु जी की करदे ने। उन्होंने तो बस ये कहा सी कि गुरु जी ने पंचकूले तो आए सी गुरु जी चंडीगढ़, ते बई उत्थे खाना बड़ा स्वाद हुंदा है, डिनर करना सी तो गुरु जी दे दरबार विच पहुंचे सी। सो उस तो बाद मैनू मासी जी भी कदी उस दरबार विच नहीं नजर आए। ते मैं असी अंदर आके बैठ गए जी, जदों अंदर आके बैठे तो जदों सारे सैटल हो गई संगत, ते मैं भी पिछे जे बैठी सी, ते गुरु जी ने इदा हथ करके मैनू बुला लिया। ते मैं इधर उधर देखा किसी होर नू तां नहीं बुलाया, कहिंदे फिर मैं जाके गुरु जी कोल बैठ गई। ते गुरु जी मेरे नाल गल्लां करन लग गए, थोड़ी कोठी है उत्थे, तुसी अगे जाके शिव मंदिर है। ते फिर करदे करदे गुरु जी कहंदे तेरी मदर इन लॉ, मेरे मदर इन लॉ दे बारे गल्लां करन लग गए गुरु जी, तेरी सस ते तेरा सहुरा आपस च की गल्लां करदे ने घर दे विच, किस तरह बिहेव करदे। मेरे मदर इन लॉ थोड़े सख्त सुभा दे सी, रोब वाले सीगे,
ਤੇ ਉਹ ਆਪਣੇ ਆਪ ਨੂੰ ਹੈਡ ਸਮਝਦੇ ਸੀ ਸਾਰੇ ਸਾਰੇ ਫੈਮਿਲੀ ਦੇ ਤੇ ਡੈਡੀ ਨਾਲ ਵੀ ਥੋੜਾ ਜਿਹਾ ਏਦਾਂ ਹੀ ਰੋਪ ਚ ਹੀ ਗੱਲ ਕਰਦੇ ਸੀ ਤੇ ਗੁਰੂ ਜੀ ਸਾਰਾ ਕੁਛ ਦੱਸੀ ਜਾ ਤੇ ਮੇਰੇ ਦਿਮਾਗ ਚ ਆਇਆ ਮੇਰੀ ਕਜ਼ਨ ਨੇ ਦੱਸਿਆ ਉਹ ਪਰ ਮੈਂ ਹੁਣ ਸੋਚਦੀ ਹਾਂ ਕਿ ਇਹ ਗੱਲਾਂ ਤਾਂ ਜੀ ਅਸੀਂ ਕਿਸੇ ਨਾਲ ਕਈ ਗੱਲਾਂ ਏਦਾਂ ਦੀਆਂ ਗੁਰੂ ਜੀ ਨੇ ਕੀਤੀਆਂ ਉਹ ਤੁਸੀਂ ਆਪ ਹੀ ਭੁੱਲ ਜਾਂਦੇ ਹੋ ਘਰ ਦੇ ਵਿੱਚ ਕੀ ਕਰਦੇ ਨੇ ਮੰਮੀ ਡੈਡੀ ਆਪਸ ਚ ਗੱਲਾਂ ਤੇ ਉਹ ਤੁਸੀਂ ਕਿਸੇ ਨਾਲ ਤਾਂ ਕਰਨ ਦਾ ਉਹ ਹੁੰਦਾ ਹੀ ਨਹੀਂ ਆ ਪਰ ਫਿਰ ਵੀ ਗੁਰੂ ਜੀ ਨੂੰ ਸਭ ਕੁਛ ਪਤਾ ਸੀ ਮੈਂ ਹੱਸੀ ਗਈ ਤੇ ਗੁਰੂ ਜੀ ਵੀ ਹੱਸੀ ਗਏ ਤੇ ਕਾਫੀ ਏਦਾਂ ਬੋਲਿਆ ਕਿ ਤੇਰਾ ਸਹੁਰਾ ਡਰਦਾ ਹੈ ਤੇਰੀ ਸੱਸ ਤੋਂ ਏਦਾਂ ਗੱਲਾਂ ਕੀਤੀਆਂ ਘਰ ਦੀਆਂ ਤੇ ਫਿਰ ਮੈਂ ਬਾਅਦ ਚ ਕਿਹਾ ਮੈਂ ਕਿਹਾ ਗੁਰੂ ਜੀ ਦਿਲ ਦੇ ਤਾਂ ਚੰਗੇ ਨੇ ਮੰਮੀ ਫਿਰ ਹੱਸ ਪਏ ਗੁਰੂ ਜੀ ਮੈਨੂੰ ਕਹਿੰਦੇ ਜਾ ਕੇ ਪਿੱਛੇ ਜਾ ਬੈਠ ਜਾ ਉੱਥੇ ਚਲੇ ਜਾਓ ਤੇ ਮੈਂ ਪਿੱਛੇ ਆ ਕੇ ਬੈਠ ਗਈ ਜੀ ਤੇ ਮੈਨੂੰ ਬੜਾ ਅੱਛਾ ਲੱਗਿਆ ਗੁਰੂ ਜੀ ਨਾਲ ਗੱਲਾਂ ਕਰਕੇ ਗੁਰੂ ਜੀ ਨਾਲ ਗੁਰੂ ਜੀ ਹੱਸੇ ਤੇ ਮੈਂ ਵੀ ਹੱਸੀ ਗਈ ਬੜਾ ਲਾਈਟ ਜਿਹਾ ਗੁਰੂ ਜੀ ਨੇ ਫੀਲਿੰਗ ਦਿੱਤੀ ਫਸਟ ਡੇ ਹੀ ਤੇ ਉਸ ਤੋਂ ਬਾਅਦ ਜਦੋਂ ਅਸੀਂ ਘਰ ਆਏ ਤੇ ਸਾਨੂੰ ਫਿਰ ਇਕਦਮ ਨਾ ਖਿੱਚ ਜੀ ਪਈ ਕਿ ਦੁਬਾਰਾ ਚੱਲੀਏ ਤੇ ਇੱਕ ਗੁਰੂ ਜੀ ਕੋਲੇ ਇੱਕ ਨਾ ਜੀ ਇੱਕ ਗੁਰੂ ਜੀ ਦਾ ਔਰਾ ਸੀ ਏਦਾਂ ਦਾ ਕਿ ਤੁਸੀਂ ਇੱਕ ਵਾਰ ਦੇਖ ਕੇ ਗੁਰੂ ਜੀ ਦੇ ਹੀ ਹੋ ਜਾਂਦੇ ਸੀ ਮੈਂ ਤਾਂ ਏਦਾਂ ਹੀ ਹੋ ਗਈ ਸੀ ਕਿ ਭੁੱਲ ਨੀ ਤੁਸੀਂ ਸਕਦੇ ਸੀਗੇ ਸੱਚੇ ਪਾਤਸ਼ਾਹ ਦਾ ਇੰਨਾ ਨੂਰ ਸੀ ਇੰਨੀ ਉੱਥੇ ਥੋੜੀ ਰੂਹ ਦੀ ਇੱਕ ਭੁੱਖ ਕਹਿ ਲਓ ਲੈਂਦੀ ਸੀ ਇੱਕ ਮੈਗਨੈਟਿਕ ਫੀਲਡ ਸੀ ਗੁਰੂ ਜੀ ਦੇ ਆਲੇ ਦੁਆਲੇ ਕੋਈ ਇੱਕ ਸ਼ਕਤੀ ਦਾ ਇੱਕ ਐਨਰਜੀ ਦਾ ਕਿ ਘਰ ਆ ਕੇ ਵੀ ਤੁਹਾਨੂੰ ਏਦਾਂ ਖਿੱਚ ਪੈਣ ਲੱਗ ਜਾਂਦੀ ਸੀ ਕਿ ਚੱਲੀਏ ਤੇ ਅਸੀਂ ਫੇਰ ਦੁਬਾਰਾ ਆਈ ਥਿੰਕ ਤਿੰਨ ਚਾਰ ਦਿਨਾਂ ਬਾਅਦ ਗੁਰੂ ਜੀ ਦੇ ਦਰਬਾਰ ਵਿੱਚ ਦੋਨੋਂ ਫੇਰ ਪਹੁੰਚ ਕੇ ਤੇ ਗੁਰੂ ਜੀ ਨੇ ਫੇਰ ਮੈਨੂੰ ਸੈਕਿੰਡ ਟਾਈਮ ਫੇਰ ਬੁਲਾ ਲਿਆ ਤੇ ਮੈਂ ਉੱਥੇ ਜਾ ਕੇ ਬੈਠ ਗਈ ਗੁਰੂ ਜੀ ਬੋਲੇ ਕੁਛ ਨੀ ਤੇ ਉੱਥੇ ਅੱਗੇ ਨਾ ਜੀ ਮਿਡਲ ਏਜਡ ਲੇਡੀਜ਼ ਬੈਠੀਆਂ ਹੁੰਦੀਆਂ ਸੀ ਗੁਰੂ ਜੀ ਦੇ ਚਰਨਾਂ ਦੇ ਵਿੱਚ ਉਦੋਂ ਹੁਣ ਤਾਂ ਮੈਂ ਵੀ ਮਿਡਲ ਏਜ ਹੀ ਹਾਂ ਪਰ ਉਸ ਟਾਈਮ ਇਹ 97 ਦੀ ਗੱਲ ਹੈ ਜੀ ਤੇ ਉਸ ਟਾਈਮ ਉਹਨਾਂ ਵੱਲ ਗੁਰੂ ਜੀ ਗੱਲ ਕਰਕੇ ਮੂੰਹ ਕਰਕੇ ਕਹਿੰਦੇ ਮੇਰੇ ਵੱਲ ਹੱਥ ਕਰਕੇ ਕਹਿੰਦੇ ਕੁੜੀ ਬਹੁਤ ਚੰਗੀ ਆ ਤੇ ਮੈਨੂੰ ਬੜਾ ਗੁਰੂ ਜੀ ਦੇ ਤੋਂ ਸੁਣਨਾ ਬੜਾ ਅੱਛਾ ਲੱਗਿਆ ਤੇ ਫਿਰ ਮੈਨੂੰ ਕਹਿੰਦੇ ਜਾ ਕੇ ਪਿੱਛੇ ਬੈਠ ਜਾ ਫਿਰ ਬਸ ਫਿਰ ਅਸੀਂ ਜੀ ਥੋੜੇ ਥੋੜੇ ਦਿਨਾਂ ਬਾਅਦ ਏਦਾਂ ਵਿੱਚ ਵਿੱਚ ਗੈਪ ਪਾ ਕੇ ਜਾਣਾ ਸ਼ੁਰੂ ਕਰਤਾ ਗੁਰੂ ਜੀ ਕੋਲ ਤੇ ਮੈਂ ਇੱਕ ਦਿਨ ਆਪਣੇ ਮਦਰ ਇਨ ਲਾਅ ਨੂੰ ਕਿਹਾ ਮੈਂ ਕਿਹਾ ਮੰਮੀ ਏਦਾਂ ਗੁਰੂ ਜੀ ਆਏ ਹੋਏ ਨੇ ਅਸੀਂ ਨਾ ਜੀ ਚੰਡੀਗੜ੍ਹ ਸਾਡੀ ਜਿਹੜੀ ਘਰ ਸੀਗਾ ਅਸੀਂ ਫਸਟ ਫਲੋਰ ਤੇ ਰਹਿੰਦੇ ਸੀ ਤੇ ਮੰਮੀ ਡੈਡੀ ਨੀਚੇ ਰਹਿੰਦੇ ਸੀ ਸੋ ਫਿਰ ਮੈਂ ਉਹਨਾਂ ਨੂੰ ਦੱਸਿਆ ਮੈਂ ਕਿਹਾ ਅਸੀਂ ਏਦਾਂ ਸ਼ਾਮ ਨੂੰ ਜਾਈਦਾ ਤੇ ਤੁਸੀਂ ਦੇਖ ਲਿਓ ਜੇ ਜਾਣਾ ਹੋਇਆ ਤੇ ਮੈਂ ਏਦਾਂ ਕਹਿ ਕੇ ਬਸ ਚਲੀ ਗਈ ਮੈਂ ਕਿਹਾ ਇੰਨਾ ਵੀ ਮੈਂ ਕਿਹਾ ਮੰਮਾ ਉਹ ਠੀਕ ਵੀ ਕਰ ਦਿੰਦੇ ਨੇ ਠੀਕ ਵੀ ਹੁੰਦੇ ਨੇ ਉੱਥੇ ਕਾਫੀ ਸੰਗਤ ਠੀਕ ਹੁੰਦੀ ਆ ਬਸ ਇੰਨਾ ਹੀ ਮੈਂ ਕਿਹਾ ਜੀ ਉਸ ਤੋਂ ਜ਼ਿਆਦਾ ਨਹੀਂ ਤੇ ਮੈਂ ਕਿਹਾ ਤੁਸੀਂ ਦੇਖ ਲਿਓ ਤੇ ਅਸੀਂ ਜਦੋਂ ਸ਼ਾਮ ਨੂੰ ਮੈਂ ਤੇ ਮੇਰੇ ਹਸਬੈਂਡ ਰੈਡੀ ਹੋ ਕੇ ਨੀਚੇ ਆਏ ਤਾਂ ਮੰਮੀ ਰੈਡੀ ਬੈਠੇ ਮੈਂ ਇੱਕਦਮ ਨਾ ਘਬਰਾ ਜੇ ਵੀ ਗਈ ਕਿ ਮੈਂ ਕਿਹਾ ਮੰਮੀ ਰੈਡੀ ਹੋ ਗਏ ਤੇ ਇਹ ਜਾ ਕੇ ਪਤਾ ਨੀ ਗੁਰੂ ਜੀ ਨੂੰ ਕੀ ਕਹਿਣਗੇ ਕਿਉਂਕਿ ਉਹਨਾਂ ਦੇ ਮਨ ਚ ਜੋ ਆਉਂਦਾ ਸੀ ਉਹ ਕਹਿ ਦਿੰਦੇ ਸੀ ਹਰ ਕਿਸੇ ਨੂੰ ਕੋਈ ਉਹਨਾਂ ਨੂੰ ਕਿਸੇ ਤੋਂ ਕੋਈ ਡਰ ਵੱਲ ਡਰ ਕੋਈ ਏਦਾਂ ਨੀ ਸੀ ਹੁੰਦਾ ਕਿ ਮੈਂ ਕੀ ਕਿਸੇ ਨੂੰ ਕੀ ਕਹਿਣਾ ਜਾਂ ਤੇ ਮੈਂ ਥੋੜਾ ਜਿਹਾ ਘਬਰਾ ਵੀ ਗਈ ਕਿ ਗੁਰੂ ਜੀ ਨੂੰ ਕੀ ਕਹਿਣਗੇ ਪਰ ਉਹ ਸਾਡੇ ਨਾਲ ਜੀ ਬੈਠ ਗਏ ਤੇ ਅਸੀਂ ਪਹੁੰਚੇ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਜਦੋਂ ਮੰਮੀ ਦੀ ਵਾਰੀ ਆਈ ਮੇਰੇ ਨਾਲ ਹੀ ਸੀ ਮੇਰੇ ਮਦਰ ਇਨ ਲਾਅ ਤਾਂ ਮੰਮੀ ਜਾਂਦੀ ਗੁਰੂ ਜੀ ਨੂੰ ਕਹਿੰਦੇ ਮੇਰੇ ਗੋਡੇ ਦੁਖਦੇ ਆ ਬਹੁਤ ਰੋਂਦੇ ਨਾਲ ਤੇ ਗੁਰੂ ਜੀ ਨੇ ਫਿਰ ਮੇਰੇ ਫਾਦਰ ਇਨ ਲਾਅ ਬਾਰੇ ਕੁਛ ਕਿਹਾ ਤੇ ਮੰਮੀ ਏਦਾਂ ਹੋ ਗਏ ਚੁੱਪ ਹੋ ਗਏ ਕੁਆਇਟ ਹੋ ਗਏ ਤੇ ਆਰਾਮ ਨਾਲ ਬੈਠ ਗਏ ਜੀ ਫਿਰ ਨੀ ਦੁਬਾਰਾ ਬੋਲੇ ਗੁਰੂ ਜੀ ਦੇ ਅੱਗੇ ਤੇ ਫਿਰ ਉਹ ਸਾਡੇ ਨਾਲ ਜਾਂਦੇ ਰਹੇ ਕਾਫੀ ਵਾਰ ਜਾਂਦੇ ਰਹੇ ਤੇ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਕਲਿਆਣ ਕਰਤਾ ਤੁਹਾਡਾ ਤੇ ਉਸ ਤੋਂ ਬਾਅਦ ਇੱਕ ਵਾਰ ਮੇਰੇ ਮੰਮੀ ਵੀ ਪਟਿਆਲੇ ਤੋਂ ਆਏ ਹੋਏ ਸੀਗੇ ਤੇ ਮੈਂ ਉਹਨਾਂ ਨੂੰ ਵੀ ਗੁਰੂ ਜੀ ਦੇ ਦਰਬਾਰ ਦੇ ਵਿੱਚ ਲੈ ਗਈ ਉਹ ਗੁਰੂ ਨਾਨਕ ਦੇਵ ਜੀ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਸੀਗੇ ਜਿੱਦਾਂ ਗੁਰੂ ਨਾਨਕ ਦੇਵ ਜੀ ਦੇ ਆਪਾਂ ਜਿਵੇਂ ਸ਼ਿਵ ਭਗਤ ਹੁੰਦੇ ਹਾਂ ਉਹ ਗੁਰੂ ਨਾਨਕ ਦੇਵ ਜੀ ਦੇ ਬਹੁਤ ਭਗਤ ਕਹਿ ਲਓ ਹੈਗੇ ਸੀਗੇ ਤੇ ਉਹ ਪਾਠ ਕਰਨਾ ਜਪਜੀ ਸਾਹਿਬ ਏਦਾਂ ਘਰ ਦੇ ਵਿੱਚ ਹੀ ਬਹੁਤ ਕਰਦੇ ਸੀਗੇ ਤੇ
पर मैनू नहीं उन्होंने इन्ना लाया सी, मैं मेरा ध्यान इधर नहीं सीगा, मैं थोनू सच्ची दसा ज्यादा, पर ओ, गुरु जी ने खिंचिया है सानू तां अपने नाल, तां गुरु जी ने ही लाया हैगा जी। ते ओ मैं मम्मी नू भी लै गई, ते मम्मी मेरे उथे जांदी उन्हां दे दिल ओदा विराग जा उस एनर्जी जो उथे जड़ी गुरु जी दी उथे इन्नी पॉजिटिविटी सी, इन्नी उथे गुरु जी दे जिथे गुरु जी रहिंदे सीगे चंडीगढ़, उथे फीलिंग ऐदा सी। मम्मी ने उथे रोना ही स्टार्ट करता, हाले गुरु जी है भी नहीं सीगे, देखा भी नहीं सी उदो, साडे कोल कोई गुरु जी दा स्वरूप भी नहीं सी हुंदा। मैनू बहुत अंबेरसमेंट फील हुई जी उदो, क्योंकि असी सानू इन्नी अकल भी नहीं सीगी, ते मेरे हसबेंड भी मेरे नाल सी, ते मैनू बड़ा फील होया मेरी मम्मी ऐदा क्यों रोना स्टार्ट करता। ते उथे गुरु जी दे सोंग्स भी लगे हुए सी जिहड़े सुखी आंटी गाउंदे ने, अज साडे गुरु आवना जी, ते उहना मम्मी ने बहुत उथे रोना स्टार्ट करता। ते मैनू बड़ी ऐदा होया कि ये क्यों रोई जांदे ने, क्योंकि वह आउट ऑफ कंट्रोल जे सीगे। ते इन्ने नू गुरु जी आ गए, तो सारे लाइन लग गई, तो मम्मी भी लाइन च ला गई, मैं पिछे हो गई। मैं क्या मैं ना दसना नहीं कि ये कौन ने, मैनू बड़ी अंबेरसमेंट, क्योंकि संगत उथे आंदी सी जी, वो मिलते होंगे सी, तो मैनू ऐदा थोड़ा फील होया कि क्यों मेरे मम्मी ऐदा कर होए हुए ने। ते जो गुरु जी दे कोल मम्मी दी टर्न आई, तो मैं दो संगत मेरे विच सी, ते मैं पिछे सीगी। ते गुरु जी ओ रोई जा रहे सीगे, उन्हां दा रोना नहीं सी रुक रहा। ते गुरु जी दे सामने जो आए, तो गुरु जी कहिंदे अमरजीत आंटी आ गई, कल्याण करता। ते मैं भी देखा, मैं क्या गुरु जी, ये तो मैं किसी नूं दस्या भी नहीं, मेरे मम्मी ने ते गुरु जी नूं किस तरह पता लग गया। पर उदो गुरु जी ना एक थोड़े ते एक ऐदा परदा जिहा पा दिंदे सी, तुसीं सोच ज्यादा सोच नहीं सी सकदे कि ये की हो रहा है थोड़े आस पास, गुरु जी की कर रहे ने, तुसीं बस जाई जांदे सी उहनां दे, गुरु जी दी एक प्रेजेंस विच खो जांदे सी, कि गुरु जी दी खिच विच कि चलो चलो चलिए। पर गुरु जी जो जिस तरह बोलदे सी करदे सी, ज्यादा सोचण दा मौका नहीं सी दिंदे, जां साडा दिमाग एकदम शट डाउन हो जांदा सी कि इहनां नूं नाम किस तरह पता लग्गिया, जां इह किस तरह मेरे इन-लॉज दीआं गल्लां जाणदे ने। असीं सोचण लग जांदे सी किसे ने दस्सिया होएगा, पर फिर सोचीदा सी, हुण मैं अज सोचदी हां वी इदां गुरु जी नूं तां कोई इदां दीआं फजूल गल्लां कोई करदा ही नहीं सीगा किसे दीआं। ते इह तां सच्चे पातशाह आप ही जानी जान सीगे। ते फिर मेरे मम्मी उत्थे बैठे रहे, ते कहंदे आ गई, ते मम्मी दे मुंह चो भी निकलिया हांजी सच्चे पातशाह आ गई मैं। ते बस गुरु जी देखदे रहे मम्मी वल, ते फिर मम्मी सैटल हो गए उत्थे ठीक सारा। बहुत सोहना दरबार साडे कोल, दो तीन दिन रहे तां असीं जांदे रहे उदों गुरु जी दे कोले मम्मी नूं लैके। ते ऐदा ही मेरी प्रैगनेंसी भी चलदी पई सी जी। ते ਏਦਾਂ ਹੀ ਕੁਛ ਮਹੀਨੇ ਬੀਤੇ ਤਾਂ ਸਾਨੂੰ ਪਤਾ ਲੱਗਿਆ ਗੁਰੂ ਜੀ ਚੰਡੀਗੜ੍ਹੋਂ ਚਲੇ ਗਏ ਨੇ। ਤੇ ਚੰਡੀਗੜ੍ਹ ਮਤਲਬ ਉਦੋਂ ਗੁਰੂ ਜੀ ਦੀ ਇੱਕ ਫਰੈਗਰੈਂਸ ਦੀ ਗੱਲ ਕਰੇ ਬਗੈਰ ਸਾਡੇ ਸਤਸੰਗ ਨਹੀਂ, ਸੰਗਤ ਦੇ ਓਲਡ ਸੰਗਤ ਦੇ ਪੂਰੇ ਹੁੰਦੇ ਜੀ, ਕਿਉਂਕਿ ਗੁਰੂ ਜੀ ਦੀ ਜਿਹੜੀ ਫਰੈਗਰੈਂਸ ਸੀ ਉਹ ਇੱਕ ਖੁਸ਼ੀ ਦੀ ਖੁਸ਼ਬੂ ਸੀ, ਜਿੱਦਾਂ ਖੁਸ਼ੀ ਆ ਜਾਂਦੀ ਸੀ ਉਹਦੇ ਵਿੱਚ। ਤੇ ਉਹ ਪਰਫਿਊਮਸ ਵਾਲੀ ਖੁਸ਼ਬੂ ਵੀ ਨਹੀਂ ਸੀਗੀ, ਫਲਾਵਰਸ ਦੀ ਇੱਕ ਕਹਿ ਲਓ ਸੱਚਖੰਡ ਦੀ ਖੁਸ਼ਬੂ ਸੀ। ਇਹ ਫਰੈਗਰੈਂਸ ਤੁਹਾਡੇ ਘਰ ਵਿੱਚ, ਤੁਹਾਡੀ ਕਾਰ ਵਿੱਚ, ਜਦੋਂ ਤੁਸੀਂ ਗੁਰੂ ਜੀ ਨੂੰ ਯਾਦ ਕਰਦੇ ਸੀ, ਜਦੋਂ ਤੁਸੀਂ ਨਵੇਂ ਨਵੇਂ ਜੁੜਦੇ ਹੋ ਗੁਰੂ ਜੀ ਨਾਲ, ਉਦੋਂ ਗੁਰੂ ਜੀ ਜ਼ਰੂਰ ਬਹੁਤ ਤੁਹਾਨੂੰ ਫਰੈਗਰੈਂਸ ਉਹ ਵਾਲੀ ਤੁਹਾਡੇ ਨਾਲ ਤੁਹਾਨੂੰ ਹੁੰਦੀਆਂ। ਹੁਣ ਅੱਜ ਕੱਲ੍ਹ ਤਾਂ ਮੈਨੂੰ ਇੰਨੀ ਕਦੀ ਨਹੀਂ ਆਈ ਹੈਗੀ, ਪਰ ਉਸ ਟਾਈਮ ਦੇ ਵਿੱਚ ਜਦੋਂ ਅਸੀਂ ਨਵੇਂ ਨਵੇਂ ਸੀ ਗੁਰੂ ਜੀ ਦੇ ਨਾਲ, ਉਦੋਂ ਤਾਂ ਸਾਡੀ ਕਾਰ ਵਿੱਚ ਸਾਡੇ ਨਾਲ ਨਾਲ ਸਾਨੂੰ ਏਦਾਂ ਚੌਂਕੇ ਆਉਂਦੇ ਹੁੰਦੇ ਸੀ ਗੁਰੂ ਜੀ ਦੇ ਫਰੈਗਰੈਂਸ ਦੇ। ਹੁਣ ਤਾਂ ਕਿਤੇ ਕਿਤੇ ਸਾਲ ਦੋ ਸਾਲ ਬਾਅਦ ਥੋੜੀ ਜਿਹੀ ਆ ਜਾਂਦੀ ਹੈ, ਕਦੀ ਗੁਰਦੁਆਰੇ ਜਾਈਦਾ, ਉੱਥੇ ਜਾ ਕੇ ਗੁਰੂ ਜੀ ਨੂੰ ਯਾਦ ਕਰੀਦਾ ਤਾਂ ਇੱਕਦਮ ਆ ਜਾਂਦੀ ਹੈ। ਤਾਂ ਫਿਰ ਮੈਂ ਤੇ ਮੇਰੇ ਹਸਬੈਂਡ ਅਸੀਂ ਕਰ ਦਿੰਦੇ ਕਿ ਮੈਨੂੰ ਕਹਿੰਦੇ ਤੈਨੂੰ ਆਈ। ਹਮੇਸ਼ਾ ਸਾਨੂੰ ਗੁਰਦੁਆਰੇ ਜਾ ਕੇ ਅਸੀਂ ਗੁਰੂ ਜੀ ਨੂੰ, ਜਦੋਂ ਵੀ ਅਸੀਂ ਤਾਂ ਗੁਰਦੁਆਰੇ ਚ ਵੀ ਗੁਰੂ ਜੀ ਨੂੰ ਯਾਦ ਕਰੀਦਾ, ਗੁਰੂ ਜੀ ਦੇ ਦਰਸ਼ਨ ਕਰੀਦੇ ਨੇ, ਤੇ ਉਦੋਂ ਸਾਨੂੰ ਜ਼ਰੂਰ ਫਰੈਗਰੈਂਸ ਆਉਂਦੀ ਹੈਗੀ ਆ ਹਮੇਸ਼ਾ।
ਜਦੋਂ ਵੀ ਗੁਰੂ ਜੀ ਦੀ ਮਿਹਰ ਹੁੰਦੀ ਹੈ ਕਹਿ ਲਓ ਦਿਲੋਂ ਯਾਦ ਕਰਦੇ ਹੋ ਤੁਸੀਂ ਗੁਰੂ ਜੀ ਨਾਲ ਜੁੜਦੇ ਹੋ ਤੇ ਉਹ ਪਰ ਉਦੋਂ ਸਾਡੇ ਘਰ ਵੀ ਸਾਡੀ ਕਾਰਾਂ ਵਿੱਚ ਵੀ ਹਰ ਜਗ੍ਹਾ ਆਉਂਦੀ ਹੁੰਦੀ ਸੀਗੀ ਤੇ ਅਸੀਂ ਗੇਟ ਤੇ ਵੀ ਖੜੇ ਹੋ ਕੇ ਕਈ ਵਾਰ ਸੰਗਤ ਨਾਲ ਗੱਲ ਕਰਨੀ ਅਸੀਂ ਆਪਣੇ ਡੀਪ ਬ੍ਰੀਥ ਕਰਨਾ ਏਦਾਂ ਜ਼ੋਰ ਜ਼ੋਰ ਦੀ ਤਾਂ ਗੁਰੂ ਜੀ ਦੀ ਖੁਸ਼ਬੂ ਸਾਨੂੰ ਇੰਨੀ ਆਉਣੀ ਤੇ ਇੱਕ ਉਹ ਖੁਸ਼ੀ ਦੀ ਖੁਸ਼ਬੂ ਸੀ ਜੀ ਮੈਂ ਤਾਂ ਇਹੀ ਕਹੂੰਗੀ ਤੁਹਾਨੂੰ ਖੁਸ਼ੀ ਨਾਲ ਤੁਸੀਂ ਭਰ ਜਾਂਦੇ ਸੀਗੇ ਤੇ ਇੰਨੀ ਖੁਸ਼ੀ ਹੁੰਦੀ ਸੀ ਉਸ ਫ੍ਰੈਗਰੈਂਸ ਦੇ ਨਾਲ ਕਿ ਹੁਣ ਵੀ ਜਦੋਂ ਕਿਤੇ ਸਾਨੂੰ ਗੁਰਦੁਆਰਿਆਂ ਚ ਆਉਂਦੀ ਹੈ ਖੁਸ਼ਬੂ ਤਾਂ ਅਸੀਂ ਇੱਕਦਮ ਸਾਨੂੰ ਗੁਰੂ ਜੀ ਦੀ ਯਾਦ ਆ ਜਾਂਦੀ ਆ ਤਾਂ ਫਿਰ ਸਾਨੂੰ ਲੱਗਦਾ ਕਿ ਇਹ ਕੋਈ ਪਰਫਿਊਮ ਨਹੀਂ ਹੈ ਕਿਉਂਕਿ ਗੁਰੂ ਜੀ ਦੀ ਇੱਕਦਮ ਜਦੋਂ ਤੁਹਾਡੀ ਥੋਟ ਆਉਂਦੀ ਹੈ ਉਸ ਖੁਸ਼ਬੂ ਦੇ ਨਾਲ ਉਹ ਇੱਕ ਉਹ ਗੁਰੂ ਜੀ ਦੀ ਹੁੰਦੀ ਆ ਆਪਾਂ ਸੋਚਣ ਲੱਗ ਜਾਂਦੇ ਕਿਸੇ ਨੇ ਹੱਥ ਤਾਂ ਨਹੀਂ ਕੋਈ ਧੋਤੇ ਜਾਂ ਕੋਈ ਪਰਫਿਊਮ ਤਾਂ ਨਹੀਂ ਲਗਾਇਆ ਉਹ ਡਿਫਰੈਂਟ ਹੁੰਦੀ ਆ ਪਰ ਇੱਕਦਮ ਤੁਹਾਨੂੰ ਗੁਰੂ ਜੀ ਉਸ ਫ੍ਰੈਗਰੈਂਸ ਦੇ ਨਾਲ ਆਪਣੀ ਥੋਟ ਵੀ ਲੈ ਕੇ ਆਉਂਦੇ ਆ ਕਿ ਹਾਂ ਮੈਂ ਹੈ ਪਰ ਆਪਾਂ ਫਿਰ ਵੀ ਕਨਫਿਊਜ਼ ਹੋ ਜਾਂਦੇ ਆ ਕਈ ਵਾਰ ਤੇ ਫਿਰ ਏਦਾਂ ਹੀ ਜੀ ਸਾਨੂੰ ਅਸੀਂ ਜਾਂਦੇ ਰਹੇ ਸੱਚੇ ਪਾਤਸ਼ਾਹ ਦੇ ਕੋਲੇ ਤੇ ਗੁਰੂ ਜੀ ਫਿਰ ਚਲੇ ਗਏ ਦਿੱਲੀ ਤੇ ਸਾਨੂੰ ਨਹੀਂ ਸੀ ਪਤਾ ਗੁਰੂ ਜੀ ਗਏ ਕਿੱਥੇ ਨੇ ਤੇ ਗੁਰੂ ਜੀ ਅਸੀਂ ਬੜੇ ਏਦਾਂ ਹੋ ਗਏ ਕਿ ਹਾਏ ਹੁਣ ਗੁਰੂ ਜੀ ਨੂੰ ਕਦੀ ਮਿਲਾਂਗੇ ਨੀ ਗੁਰੂ ਜੀ ਚਲੇ ਗਏ ਅਸੀਂ ਤਾਂ ਏਦਾਂ ਹੀ ਸੋਚਿਆ ਸੀ ਕਿ ਚੰਡੀਗੜ੍ਹ ਬਸ ਏਦਾਂ ਹੀ ਜਾਈ ਜਾਵਾਂਗੇ ਤੇ ਏਦਾਂ ਹੀ ਇੰਨੇ ਸਾਡੇ ਕਲੋਜ਼ ਨੇ ਘਰ ਦੇ ਤੇ ਜਦੋਂ ਦਿਲ ਕੀਤਾ ਦਰਸ਼ਨ ਕਰਿਆ ਆ ਕਰਾਂਗੇ ਨਾ ਉਦੋਂ ਮੋਬਾਈਲ ਹੁੰਦੇ ਸੀ ਜੀ 97 ਦੇ ਵਿੱਚ ਤੇ ਨਾ ਕੋਈ ਸਾਨੂੰ ਐਡਰੈਸ ਪਤਾ ਲੱਗਿਆ ਕਿਸੇ ਤੋਂ ਵੀ ਗੁਰੂ ਜੀ ਗਏ ਕਿੱਥੇ ਤੇ ਫਿਰ ਚਲੋ ਅਸੀਂ ਸੰਗਤ ਨਾਲ ਥੋੜਾ ਜਿਹਾ ਟੱਚ ਵਿੱਚ ਉਦੋਂ ਹੋ ਗਏ ਸੀਗੇ ਤੇ ਡਿਸੰਬਰ ਚ ਮੇਰਾ ਬੇਬੀ ਬੋਏ ਬੋਰਨ ਹੋਇਆ ਜੀ 9 December 97 ਦੇ ਵਿੱਚ ਮੇਰੇ ਪਹਿਲਾਂ ਡੋਟਰ ਸੀਗੀ 5 ਸਾਲ ਦੀ ਤੇ ਮੇਰਾ ਮੇਰੀ ਬੇਟੀ ਸਜ਼ੇਰੀਅਨ ਹੋਈ ਸੀ ਤੇ ਮੇਰਾ ਬੇਟਾ ਨੋਰਮਲ ਡਿਲੀਵਰੀ ਹੋਈ ਤੇ ਉੱਥੇ ਕੋਈ ਮੈਨੂੰ ਦੁੱਖ ਤਕਲੀਫ ਨਹੀਂ ਹੋਇਆ ਬੜੇ ਆਰਾਮ ਨਾਲ ਮੈਂ ਗੁਰੂ ਜੀ ਦਾ ਸਵਰੂਪ ਉਦੋਂ ਗੁਰੂ ਜੀ ਨੇ ਸਾਨੂੰ ਚੰਡੀਗੜ੍ਹ ਨਾ ਜੀ ਕਾਫੀ ਸਵਰੂਪ ਆਪਣੇ ਵੱਡੇ ਛੋਟੇ ਪੋਕਟ ਸਾਈਜ਼ ਕਾਫੀ ਦਿੱਤੇ ਸੀਗੇ ਖੁੱਲ੍ਹ ਕੇ ਸਾਨੂੰ ਸਾਰਿਆਂ ਨੂੰ ਮੇਰੇ ਮੰਮੀ ਨੂੰ ਵੀ ਮਦਰ ਇਨ ਲੋ ਨੂੰ ਵੀ ਸਾਨੂੰ ਵੀ ਉੱਥੇ ਦੀ ਸੰਗਤ ਨੂੰ ਵੀ ਕਾਫੀ ਗੁਰੂ ਜੀ ਨੇ ਸਭ ਨੂੰ ਸਵਰੂਪ ਦਿੱਤੇ ਸੀ ਤੇ ਗੁਰੂ ਜੀ ਨੇ ਇੰਨਾ ਸਾਨੂੰ ਸਾਰਿਆਂ ਨੂੰ ਦੱਸਤਾ ਸੀਗਾ ਕਿ ਮੇਰੇ ਸਵਰੂਪ ਨੂੰ ਤੁਸੀਂ ਕਾਰ ਵਿੱਚ ਲਗਾਓ ਆਪ ਬੋਲ ਕੇ ਗੁਰੂ ਜੀ ਨੇ ਦੱਸਿਆ ਸੀ ਕਿ ਕਾਰ ਵਿੱਚ ਲਗਾਓ ਤੇ ਆਪਣੇ ਕੋਲੇ ਰੱਖੋ ਤੇ ਉਸ ਟਾਈਮ ਸਾਨੂੰ ਇੰਨਾ ਪਤਾ ਲੱਗ ਗਿਆ ਸੀ ਕਿ ਗੁਰੂ ਜੀ ਦੇ ਸਵਰੂਪ ਦੇ ਵਿੱਚ ਨਾ ਕਾਫੀ ਪਾਵਰ ਹੈ ਬਹੁਤ ਸ਼ਕਤੀ ਹੈ ਤੇ ਕਿਉਂਕਿ ਗੁਰੂ ਜੀ ਨੇ ਆਪਣੇ ਮੂੰਹ ਨਾਲ ਕਿਹਾ ਸੀਗਾ ਕਿ ਕਾਰਾਂ ਵਿੱਚ ਲਗਾਓ ਤੇ ਉਦੋਂ ਸਾਰੀ ਸੰਗਤ ਆਪਣੀ ਕਾਰ ਵਿੱਚ ਵੀ ਲਗਾਉਂਦੇ ਹੁੰਦੇ ਸੀ ਗੁਰੂ ਜੀ ਦੇ ਕਹੇ ਤੇ ਹੀ ਮਤਲਬ ਇਹ ਸਵਰੂਪ ਚੱਲੇ ਨੇ ਜੀ ਜਿਹੜੇ ਕਿ ਆਪਾਂ ਨੂੰ ਅਸੀਂ ਗੁਰੂ ਜੀ ਦੇ ਸਵਰੂਪ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੁਰੂ ਜੀ ਨੂੰ ਸਮਝੀਏ ਬਿਕੋਜ਼ ਇਹ ਗੁਰੂ ਜੀ ਦੇ ਮੂੰਹ ਤੋਂ ਬੋਲੇ ਗਏ ਵਰਡ ਨੇ ਕਿ ਮੇਰੇ ਸਵਰੂਪ ਨੂੰ ਤੁਸੀਂ ਆਪਣੇ ਕੋਲ ਰੱਖੋ ਸੋ ਕਈ ਆਪਣੀ ਵਾਲਟ ਚ ਰੱਖਦੇ ਸੀ ਕਈ ਕਾਰ ਵਿੱਚ ਲਗਾਉਂਦੇ ਸੀ ਕਈ ਪੋਕਿਟ ਵਿੱਚ ਰੱਖਦੇ ਸੀਗੇ ਸੋ ਉਸ ਟਾਈਮ ਇਹ ਗੁਰੂ ਜੀ ਦੇ ਹੀ ਕਹੇ ਹੋਏ ਵਰਡ ਨੇ ਕਿ ਮੇਰੇ ਸਵਰੂਪ ਨੂੰ ਆਪਣੇ ਨਾਲ ਰੱਖੋ ਤੇ ਉਦੋਂ ਅਸੀਂ ਫਿਰ ਏਦਾਂ ਗੁਰੂ ਜੀ ਦੇ ਸਵਰੂਪ ਆਪਣੇ ਨਾਲ ਹਰ ਜਗ੍ਹਾ ਲਗਾ ਲਏ ਸੀਗੇ ਕਾਰਾਂ ਵਿੱਚ ਵਾਲਟ ਚ ਆਪਣੇ ਨਾਲ ਜਿੱਥੇ ਵੀ ਅਸੀਂ ਆਪਣੇ ਕੋਲੇ ਰੱਖ ਸਕਦੇ ਸੀਗੇ ਤੇ ਗੁਰੂ ਜੀ ਵੱਡੀਆਂ ਥੋੜੀਆਂ ਜਿਹੀਆਂ ਆਪਣੇ ਸਵਰੂਪ ਵੀ ਦਿੱਤੇ ਸੀ ਗੁਰੂ ਜੀ ਨੇ ਗੁਰੂ ਜੀ ਲਿਖ ਕੇ ਉੱਪਰ ਤੇ ਫਿਰ ਜੀ ਬੜੇ ਆਰਾਮ ਨਾਲ ਇਹ ਮੇਰਾ ਬੇਟਾ ਹੋਇਆ ਤੇ ਕੋਈ ਮੈਨੂੰ ਦੁੱਖ ਤਕਲੀਫ ਨਹੀਂ ਹੋਈ ਤੇ ਉਸ ਟਾਈਮ ਗੁਰੂ ਜੀ ਨੇ ਨਾ ਅਸੀਂ ਫਿਰ ਗੁਰੂ ਸਾਨੂੰ ਪਤਾ ਲੱਗ ਗਿਆ ਗੁਰੂ ਜੀ ਦਿੱਲੀ ਨੇ ਪਰ ਮੇਰਾ ਬੇਟਾ ਹੋਇਆ ਸੀ ਸੋ ਮੈਂ ਇੱਕਦਮ ਤਾਂ ਏਦਾਂ ਨਹੀਂ ਸੀ ਜਾ ਸਕਦੀ ਸੋ ਗੁਰੂ ਜੀ ਦਾ ਬਰਥਡੇ ਆਇਆ ਜੀ 97-98 ਦੇ ਵਿੱਚ ਉਹ ਕਿਸੇ ਰੈਂਚ ਤੇ ਉੱਥੇ ਫਾਰਮ ਹਾਊਸ ਤੇ ਡੈਲੀ ਦੇ ਵਿੱਚ ਸੈਲੀਬ੍ਰੇਟ ਹੋਇਆ ਤਾਂ ਸਾਰੀ ਸੰਗਤ ਨੂੰ ਕਿਹਾ ਕਿ ਉੱਥੇ ਪਹੁੰਚੋ ਤੇ ਮੇਰੇ ਹਸਬੈਂਡ ਚੰਡੀਗੜ੍ਹ ਦੀ ਸੰਗਤ ਦੇ ਨਾਲ ਬੱਸ ਦੇ ਵਿੱਚ ਗੁਰੂ ਜੀ ਦੇ ਦਰਸ਼ਨ ਕਰਨ ਇਹਨਾਂ ਦੇ ਬਰਥਡੇ ਤੇ ਗਏ ਤੇ ਸ਼ਾਮ ਨੂੰ ਜਦੋਂ ਵਾਪਸ ਆਏ ਤਾਂ ਮੈਂ ਪੁੱਛਿਆ ਮੈਂ ਕਿਹਾ ਕਿਵੇਂ ਗੁਰੂ ਜੀ ਦਾ ਕਹਿੰਦੇ ਮੈਂ ਮੱਥਾ ਟੇਕਿਆ ਤਾਂ ਗੁਰੂ ਜੀ ਨੇ ਸਮਾਈਲ ਦਿੱਤੀ
ਤੇ ਸੰਗਤ ਜੀ ਅਸੀਂ ਤਾਂ ਗੁਰੂ ਜੀ ਦੀ ਸਮਾਇਲ ਤੇ ਹੀ ਨਾ ਬਹੁਤ ਖੁਸ਼ ਹੋ ਜਾਂਦੇ ਸੀਗੇ ਕਿ ਗੁਰੂ ਜੀ ਨੇ ਬਸ ਸਮਾਇਲ ਦਿੱਤੀ, ਸਾਨੂੰ ਪਹਿਚਾਣ ਲਿਆ, ਇੰਨਾ ਹੀ ਬਹੁਤ ਹੁੰਦਾ ਸੀ। ਅਸੀਂ ਖੁਸ਼ੀ ਨਾਲ ਭਰ ਜਾਈਦਾ ਸੀਗਾ, ਇਹ ਵੀ ਬਹੁਤ ਖੁਸ਼ ਕਿ ਗੁਰੂ ਜੀ ਨੇ ਸਮਾਇਲ ਦਿੱਤੀ। ਤੇ ਇਸ ਤਰ੍ਹਾਂ ਹੀ ਸਾਡਾ ਤੇ ਮੇਰੇ ਬੇਟੇ ਦਾ ਨਾਮ ਅਸੀਂ ਸੋਚਦੇ ਸੀ, ਕੁਛ ਮਹੀਨੇ ਬੀਤ ਗਏ, ਸਾਨੂੰ ਕੋਈ ਨਾਮ ਹੀ ਨਹੀਂ ਪਸੰਦ ਆ ਰਿਹਾ ਸੀਗਾ। ਤੇ ਸਾਨੂੰ ਕੁਛ ਮਹੀਨਿਆਂ ਬਾਅਦ ਪਤਾ ਲੱਗਿਆ ਕਿ ਗੁਰੂ ਜੀ ਉਦੈਪੁਰ ਗਏ ਨੇ ਕਿਸੇ ਸੰਗਤ ਦੇ ਕੋਈ ਸਤਸੰਗ ਤੇ ਸੰਗਤ ਸਤ ਮਤਲਬ ਆਈ ਮੀਨ ਕਿਸੇ ਨੇ ਕੁਛ ਕੋਈ ਪ੍ਰੋਗਰਾਮ ਸੀਗਾ ਕਿਸੇ ਸੰਗਤ ਦਾ। ਤੇ ਮੇਰੇ ਹਸਬੈਂਡ ਕਹਿੰਦੇ ਆਪਾਂ ਆਪਣੇ ਬੇਟੇ ਦਾ ਨਾਮ ਉਦੇ ਹੀ ਰੱਖ ਦਿੰਦੇ ਹਾਂ, ਇਹ ਰਾਜਵੀਰ ਹੈ ਇਹਨਾਂ ਦਾ ਨਾਮ, ਤੇ ਉਦੇ ਵੀਰ ਅਸੀਂ ਫਿਰ ਗੁਰੂ ਜੀ ਕਰਕੇ, ਕਿਉਂਕਿ ਗੁਰੂ ਜੀ ਉਦੈਪੁਰ ਸੀਗੇ ਤੇ ਅਸੀਂ ਉਦੇ ਵੀਰ ਰੱਖਤਾ। ਤੇ ਬਾਅਦ ਵਿੱਚ ਸਾਨੂੰ ਪਤਾ ਲੱਗਿਆ ਗੁਰੂ ਜੀ ਨੇ ਕਾਫੀ ਬੱਚਿਆਂ ਦੇ ਨਾਮ ਉਦੇ ਵੀਰ ਰੱਖੇ ਨੇ। ਤੇ ਫਿਰ ਜਦੋਂ ਮੇਰਾ ਬੇਟਾ ਸਾਲ ਦਾ ਹੋਇਆ ਜੀ, ਤੇ 99 ਦੇ ਸ਼ੁਰੂ ਵਿੱਚ ਜਦੋਂ ਫੈਬ ਦੇ ਐਂਡ ਤੇ ਮੌਸਮ ਦਿੱਲੀ ਦਾ ਸੋਹਣਾ ਹੋ ਜਾਂਦਾ, ਤੇ ਮੈਂ ਫਸਟ ਟਾਈਮ ਚੰਡੀਗੜ੍ਹ ਤੋਂ ਬਾਅਦ ਜਦੋਂ ਗੁਰੂ ਜੀ ਚਲੇ ਗਏ ਸੀ 97 ਦੇ ਐਂਡ ਤੇ, ਤੇ ਮੈਂ ਗੁਰੂ ਜੀ ਦੇ ਅਸੀਂ ਦਰਸ਼ਨ ਕਰਨ ਪਹੁੰਚੇ ਤੇ ਅਸੀਂ 7 ਡੇਜ਼ ਦਾ ਟੂਰ ਬਣਾ ਕੇ ਗਏ ਕਿ ਗੁਰੂ ਜੀ ਦੇ ਦਰਸ਼ਨ ਕਰਨੇ ਨੇ। ਤੇ ਉਦੋਂ ਥੋੜੀਆਂ ਪਬਲਿਕ ਹੋਲੀਡੇ ਇੱਕ ਦੋ ਆ ਗਈਆਂ, ਵੀਕਐਂਡ ਆ ਗਿਆ, ਦੋ ਤਿੰਨ ਇਹਨਾਂ ਨੇ ਛੁੱਟੀਆਂ ਲੈ ਲਈਆਂ ਸੀ, ਫਿਰ 7 ਡੇਜ਼ ਦਾ ਕਰਕੇ ਤੇ ਗੁਰੂ ਜੀ ਉੱਥੇ ਬੁਕਿੰਗ ਕਰਾ ਕੇ ਦਿੱਲੀ ਦੀ। ਤੇ ਮੈਂ ਦੇਸੀ ਘਿਓ ਦੇ ਲੱਡੂ ਬਣਵਾ ਕੇ ਨਾ ਜੀ ਡਿੱਗੀ ਭਰ ਕੇ ਤੇ ਅਸੀਂ ਗੁਰੂ ਜੀ ਦੇ ਦਰਬਾਰ ਵਿੱਚ ਅੰਪਾਇਰ ਸਟੇਟ ਪਹੁੰਚੇ। ਤੇ ਉਦੋਂ ਸਾਨੂੰ ਇੰਨਾ ਪਤਾ ਵੀ ਨਹੀਂ ਸੀ ਅੰਪਾਇਰ ਸਟੇਟ ਕਿੱਥੇ, ਪਰ ਲੇਟ ਹੋ ਗਏ ਰਾਤ ਨੂੰ ਅਸੀਂ, ਤੇ ਉੱਥੇ ਸੱਚੇ ਪਾਤਸ਼ਾਹ ਦੇ ਦਰਬਾਰ 'ਚ ਜਦੋਂ ਪਹੁੰਚੇ ਗੁਰੂ ਜੀ ਬੈਠੇ ਹੋਏ ਸੀਗੇ। ਤੇ ਜਦੋਂ ਅਸੀਂ ਗਏ ਤਾਂ ਮੈਂ ਅਸੀਂ ਮੱਥਾ ਟੇਕਿਆ ਤਾਂ ਗੁਰੂ ਜੀ ਨੇ ਮੈਨੂੰ ਕੋਲ ਹੀ ਬਿਠਾ ਲਿਆ। ਤੇ ਮੈਂ ਕਿਹਾ ਗੁਰੂ ਜੀ ਤੁਸੀਂ ਬੇਟਾ ਦਿੱਤਾ, ਤੁਹਾਡਾ ਥੈਂਕ ਯੂ ਕਰਨ ਆਏ ਹਾਂ। ਤੇ ਗੁਰੂ ਜੀ ਬਹੁਤ ਖੁਸ਼ ਹੋਏ, ਬਹੁਤ ਗੁਰੂ ਜੀ ਇੰਨੇ ਪਿਆਰ ਨਾਲ ਮਿਲਦੇ ਹੁੰਦੇ ਸੀਗੇ ਕਿ ਤੁਹਾਡੇ ਆਪਣੇ ਵੀ ਏਦਾਂ ਉਹ ਇੱਕ ਪਿਆਰ ਕਰਦੇ, ਤੁਹਾਡੇ ਪੇਰੈਂਟਸ ਤੁਹਾਨੂੰ ਪਿਆਰ ਕਰਦੇ ਨੇ, ਪਰ ਇੱਕ ਜਿਹੜਾ ਗੁਰੂ ਜੀ ਦਾ ਪਿਆਰ ਹੈ ਨਾ ਜੀ, ਉਹ ਡਿਸਕ੍ਰਾਈਬ ਕਰਨਾ ਹੀ ਬੜਾ ਉਹ ਹੈ ਕਿ ਇੱਕ ਏਦਾਂ ਦੀ ਐਨਰਜੀ, ਏਦਾਂ ਦੀ ਸ਼ਕਤੀ, ਰੱਬੀ ਸ਼ਕਤੀ ਜਦੋਂ ਤੁਹਾਨੂੰ ਪਿਆਰ ਕਰਦੀ ਹੈ ਨਾ, ਉਹ ਪਿਆਰ ਦਾ ਇੱਕ ਪਿਆਰ ਦਾ ਉਹ ਉਹ ਇੱਕ ਆਨੰਦ ਹੀ ਹੋਰ ਹੈ। ਮੈਂ ਤਾਂ ਹੁਣ ਗੁਰੂ ਜੀ ਨੂੰ ਕਹਿੰਦੀ ਹੁੰਦੀ ਹਾਂ, ਗੁਰੂ ਜੀ ਜਦੋਂ ਵੀ ਇਸ ਦੁਨੀਆਂ ਤੇ ਮੇਰਾ ਸਾਰਾ ਪੂਰਾ ਹੋ ਗਿਆ, ਜੋ ਵੀ ਤੁਸੀਂ ਲਿਖਿਆ, ਜੋ ਅਸੀਂ ਇਸ ਦੁਨੀਆਂ ਤੇ ਕਰਨ ਆਏ ਹਾਂ, ਕਰਮ ਸਾਰੇ ਸਾਡੇ ਇੱਥੇ ਪੂਰੇ ਕਰਕੇ ਹਮੇਸ਼ਾ ਲਈ ਸੱਚੇ ਪਾਤਸ਼ਾਹ ਉਸ ਆਨੰਦ ਵਿੱਚ ਰੱਖਿਓ ਜਿਹੜਾ ਅਸੀਂ ਤੁਹਾਡੇ ਕੋਲ ਪਾਇਆ, ਕਿ ਉਹ ਜਨਮਾਂ 'ਚ ਨਾ ਹੁਣ ਇੱਧਰ ਉੱਧਰ ਸਾਨੂੰ ਭਟਕਾਇਓ, ਸਾਰਾ ਇੱਥੇ ਪੂਰਾ ਕਰਕੇ ਇਸ ਧਰਤੀ ਤੋਂ ਲੈ ਕੇ ਜਾਇਓ, ਸਾਰੇ ਸਾਡੇ ਅਗਲੇ ਪਿਛਲੇ ਅਸੀਂ ਜੋ ਵੀ ਕੀਤੇ ਆ, ਜਾਂ ਜੋ ਤੁਸੀਂ ਇਸ ਧਰਤੀ ਤੇ ਸਾਡਾ ਲੇਖਾ ਜੋਖਾ ਲਿਖਿਆ ਉਹ ਕਰਕੇ, ਤੇ ਉਸ ਆਨੰਦ ਵਿੱਚ ਰੱਖਿਓ ਜਿਹੜਾ ਤੁਹਾਨੂੰ ਦੇਖ ਕੇ ਆਉਂਦਾ ਸੀਗਾ, ਤੁਹਾਡੀ ਪ੍ਰੈਜੈਂਸ 'ਚ ਹੁੰਦਾ ਸੀ, ਤੁਹਾਨੂੰ ਦੇਖ ਕੇ ਨਾ ਆਰਾਮ ਮਿਲਦਾ ਸੀ ਸਾਡੀ ਰੂਹ ਨੂੰ, ਸਾਡੀ ਬੋਡੀ ਨੂੰ, ਸਾਡੇ ਮਨ ਨੂੰ, ਤਨ ਨੂੰ, ਉਹ ਇੱਕ ਜਿਹੜਾ ਪਿਆਰ ਤੁਹਾਨੂੰ ਨਾ ਉਹ ਤੁਹਾਡੇ ਪੇਰੈਂਟਸ, ਨਾ ਤੁਹਾਡਾ ਫਾਦਰ ਦੇ ਸਕਦਾ, ਨਾ ਮਦਰ, ਨਾ ਹਸਬੈਂਡ, ਨਾ ਬੋਏਫ੍ਰੈਂਡ, ਨਾ ਬੱਚੇ, ਉਹ ਜਿਹੜਾ ਪਿਆਰ ਗੁਰੂ ਜੀ ਦੀ ਪ੍ਰੈਜੈਂਸ ਦੇ ਵਿੱਚ ਤੁਹਾਨੂੰ ਇੱਕ ਇੰਨਾ ਰੱਬੀ ਪਿਆਰ ਉਹਨੂੰ ਡਿਸਕ੍ਰਾਈਬ ਕਰਨਾ ਹੀ ਬੜਾ ਉਹ ਹੈਗਾ ਜੀ, ਕਿ ਉਹਦੇ ਵਿੱਚ ਰੱਖਿਓ ਗੁਰੂ ਜੀ ਹਮੇਸ਼ਾ, ਕਿ ਅਸੀਂ ਕਦੀ ਵੀ ਇਸ ਧਰਤੀ ਤੇ ਦੁਬਾਰਾ ਨਾ ਆਈਏ, ਉਸ ਪਿਆਰ 'ਚ, ਉਸ ਆਨੰਦ ਵਿੱਚ ਤੁਹਾਡੇ ਦਰਸ਼ਨ ਕਰੀ ਜਾਵੇ, ਰੂਹ ਬਸ ਚਾਹੇ ਤੁਹਾਡੇ ਚਰਨਾਂ ਨਾਲ ਹੀ ਜੋ ਕੋਲੇ ਬੈਠੀ ਰਵੇ। ਤੇ ਉਹ ਇੱਕ ਪਿਆਰ ਹੀ ਡਿਫਰੈਂਟ ਹੈ ਜੀ, ਇਹ ਗੁਰੂ ਜੀ ਦਾ ਜਿਹੜਾ ਤੁਹਾਡੇ ਨਾਲ, ਉਹ ਗੁਰੂ ਜੀ ਦਾ 1-to-1 ਕਨੈਕਸ਼ਨ ਹੈ। ਜਦੋਂ ਮੈਂ ਤਾਂ ਉਹਨਾਂ ਯਾਦਾਂ ਵਿੱਚ ਜਦੋਂ ਖੋ ਜਾਂਦੀ ਹਾਂ, ਉੱਥੇ ਉਹਨਾਂ ਵਿੱਚ ਜੀ ਕੇ ਉਸ ਫਿਜ਼ੀਕਲ ਫਾਰਮ 'ਚ ਸੀ ਜਦੋਂ ਗੁਰੂ ਜੀ, ਬੜਾ ਹੀ ਆਰਾਮ ਮਿਲਦਾ ਕਿ ਗੁਰੂ ਜੀ ਅਸੀਂ ਉਹ ਫੀਲਿੰਗ ਲਿੱਤੀ ਹੋਈ ਆ, ਕਿ ਜਿਹੜੀ ਉਹ ਫੀਲਿੰਗ ਸੀਗੀ ਗੁਰੂ ਜੀ ਦੀ ਪ੍ਰੈਜੈਂਸ ਦੇ ਵਿੱਚ ਫਿਜ਼ੀਕਲ ਫਾਰਮ ਦੇ ਵਿੱਚ, ਉਹ ਫੀਲਿੰਗ ਹੀ ਇੱਕ ਡਿਫਰੈਂਟ ਸੀ ਜੀ, ਉਸ ਪਿਆਰ ਦੀ, ਉਸ ਪਿਆਰ, ਉਹ ਰੱਬੀ ਪਿਆਰ ਦੀ ਇੱਕ ਡਿਫਰੈਂਟ ਫੀਲਿੰਗ ਸੀਗੀ। ਤੇ ਉਹ ਇੱਕ ਤੁਹਾਡੀ ਜਿੱਦਾਂ ਲੋਕਾਂ ਨੂੰ ਕਿਸੇ ਚੀਜ਼ ਦੀ ਹੁੰਦਾ, ਕਿਸੇ ਨੂੰ ਕੋਈ ਪਾਰਟੀ, ਕਿਸੇ ਨੂੰ ਭੱਜਣ ਨੱਠਣ ਦਾ ਹੁੰਦਾ, ਸੋਸ਼ਲਾਈਜ਼ਿੰਗ ਦਾ, ਇੱਕ ਗੁਰੂ ਜੀ ਦੀ ਉਹ ਪ੍ਰੈਜੈਂਸ ਦੇ ਵਿੱਚ ਜਿਹੜੀ ਉਹ ਫੀਲਿੰਗ ਸੀ ਨਾ ਜੀ, ਉਹ ਤੁਸੀਂ ਸਾਰਾ ਕੁਛ ਭੁੱਲ ਜਾਂਦੇ ਸੀ।
ਤੁਸੀਂ ਆਪਣੀ ਬੋਡੀ ਵੀ ਭੁੱਲ ਜਾਂਦੇ ਸੀ, ਤੁਹਾਡੇ ਇੱਕ ਰੂਹ ਦਾ ਕਨੈਕਸ਼ਨ, ਰੂਹ ਕਹਿੰਦੀ ਸੀ ਕਿ ਇੰਨਾ ਆਰਾਮ ਹੈ ਗੁਰੂ ਜੀ ਦੇ ਕੋਲੇ ਕਿ ਬਾਹਰ ਲਈ ਤੁਹਾਡੀਆਂ ਥੋਟਸ ਇੱਕਦਮ ਸ਼ਟ ਡਾਊਨ ਹੋ ਜਾਂਦੀਆਂ ਸੀ, ਬਲੈਂਕ ਹੋ ਜਾਂਦੇ ਸੀ ਤੁਸੀਂ, ਤੇ ਖੁਸ਼ੀ ਚ ਭਰ ਜਾਂਦੇ ਸੀ, ਇੱਕ ਫ੍ਰੈਗਰੈਂਸ ਦੀ ਖੁਸ਼ੀ, ਇੱਕ ਗੁਰੂ ਜੀ ਦੀ ਖੁਸ਼ੀ, ਤੇ ਇੱਕ ਉੱਥੇ ਜਿਹੜਾ ਐਟਮੋਸਫੇਅਰ ਬਾਣੀ ਚੱਲਣੀ, ਤੇ ਇੰਨਾ ਸੋਹਣਾ ਮਾਹੌਲ ਗੁਰੂ ਜੀ ਦੇ ਪ੍ਰੈਜੈਂਸ ਚ ਹੁੰਦਾ ਸੀਗਾ, ਤੇ ਉਹ ਇੱਕ ਬਿਯੋਂਡ ਹੈ ਜੀ, ਦੱਸਣਾ ਵੀ ਉਹਨੂੰ ਡਿਸਕ੍ਰਾਈਬ ਕਰਨਾ ਕਿ ਇਸ ਦੁਨੀਆਂ ਦੇ ਵਿੱਚ ਤੁਸੀਂ ਇੱਕ ਹੈਵਨ ਦੇਖ ਲਿਆ। ਤੇ ਏਦਾਂ ਅਸੀਂ ਉੱਥੇ ਜਦੋਂ ਗੁਰੂ ਜੀ ਦੇ ਦਰਬਾਰ ਚ ਪਹੁੰਚੇ, ਗੁਰੂ ਜੀ ਨੇ ਕੋਲ ਬਿਠਾਇਆ, ਗੁਰੂ ਜੀ ਨਾਲ ਗੱਲ ਕੀਤੀ, ਤੇ ਮੈਂ ਕਿਹਾ ਗੁਰੂ ਜੀ ਦਾ ਨਾਮ ਦੱਸੋ ਤੁਸੀਂ। ਗੁਰੂ ਜੀ ਕਹਿੰਦੇ ਤੁਸੀਂ ਕੀ ਰੱਖਿਆ? ਮੈਂ ਕਿਹਾ ਗੁਰੂ ਜੀ ਏਦਾਂ ਤੁਸੀਂ ਉਦੈਪੁਰ ਸੀਗੇ ਤਾਂ ਅਸੀਂ ਏਦਾਂ ਰਾਜਵੀਰ ਦਾ ਤੇ ਉਹਦੇ ਵੀਰ ਲਗਾਤਾ। ਤੇ ਗੁਰੂ ਜੀ ਕਹਿੰਦੇ ਠੀਕ ਹੈ, ਉਹਦੇ ਵੀਰ ਠੀਕ ਹੈ ਨਾਮ। ਤੇ ਮੈਂ ਫਿਰ ਬੈਠੀ ਥੋੜੀ ਦੇਰ, ਤੇ ਮੈਂ ਕਿਹਾ ਗੁਰੂ ਜੀ ਲੱਡੂ ਲੈ ਕੇ ਆਏ ਸੀਗੇ। ਗੁਰੂ ਜੀ ਬਹੁਤ ਖੁਸ਼ ਹੋਏ, ਗੁਰੂ ਜੀ ਦੀ ਜਿਹੜੀ ਖੁਸ਼ੀ ਸੀ, ਫਿਰ ਮੈਂ ਵਾਰ ਵਾਰ ਹੀ ਡਿਸਕ੍ਰਾਈਬ ਉਹੀ ਵਰਡਸ ਬੋਲੀ ਜਾ ਰਹੀ ਹਾਂ ਜੀ। ਤੁਹਾਡਾ ਵੀ ਸਾਰਿਆਂ ਦਾ ਬਹੁਤ ਸ਼ੁਕਰਾਨਾ ਜਿਹੜਾ ਤੁਸੀਂ ਮੇਰੇ ਤੋਂ ਗੁਰੂ ਜੀ ਦੇ ਉਹ ਪਲ ਫਿਰ ਯਾਦ ਕਰਕੇ ਮੇਰੇ ਤੋਂ ਦੁਹਰਾਉਂਦੇ ਆ। ਮੈਨੂੰ ਇੰਨਾ ਅੱਛਾ ਲੱਗਦਾ ਉਹਨਾਂ ਨੂੰ ਯਾਦ ਕਰਨਾ ਕਿ ਗੁਰੂ ਜੀ ਦੀ ਜਿਹੜੀ ਖੁਸ਼ੀ ਹੁੰਦੀ ਸੀਗੀ ਉਹ ਬਹੁਤ ਹੀ ਪਿਆਰੀ ਖੁਸ਼ੀ ਹੁੰਦੀ ਸੀ, ਤੁਹਾਨੂੰ ਇੰਨਾ ਅੱਛਾ ਲੱਗਦਾ ਸੀਗਾ। ਮੈਂ ਉਸ ਪਲਾਂ ਵਿੱਚ ਚਲੀ ਜਾਂਦੀ ਹਾਂ, ਤੇ ਗੁਰੂ ਜੀ ਦੇ ਨਾਲ ਤੇ ਗੁਰੂ ਜੀ ਮੈਨੂੰ ਕਹਿੰਦੇ, ਜਦੋਂ ਮੈਂ ਕਿਹਾ ਜੀ ਗੁਰੂ ਜੀ ਲੱਡੂ ਲੈ ਕੇ, ਗੁਰੂ ਜੀ ਕਹਿੰਦੇ ਜਾ ਉਸ ਸਾਹਮਣੇ ਸਭ ਉੱਥੇ ਮੇਰੀ ਫੋਟੋ ਤੇ ਉੱਥੇ ਅੰਮ੍ਰਿਤ ਆ ਗਿਆ। ਮੈਨੂੰ ਨਾ ਜੀ ਉਦੋਂ ਅੰਮ੍ਰਿਤ ਦਾ ਵੀ ਨਹੀਂ ਸੀ ਪਤਾ ਹੁੰਦਾ ਅੰਮ੍ਰਿਤ ਕੀ ਹੁੰਦਾ, ਤੇ ਮੈਂ ਚਲੀ ਗਈ ਉੱਠ ਕੇ, ਤੇ ਉੱਥੇ ਸਾਰਾ ਏਦਾਂ ਡਰੋਪ ਆ ਰਹੇ ਸੀਗੇ, ਇੱਕ ਏਦਾਂ ਹੌਲੀ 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 ਡਰੋਪ ਚੱਲ ਰਿਹਾ ਸੀਗਾ, ਤੇ ਕਾਫੀ ਮਤਲਬ ਉੱਥੇ ਤਾਂ ਏਦਾਂ ਚੱਲ ਰਹੇ ਸੀਗੇ ਪਰ ਬਹੁਤ ਸਲੋਲੀ, ਤੇ ਉਹ ਅੱਗੇ ਵੀ ਵੈਟ ਹੋਈ ਹੋਈ ਸੀ ਪਿਕਚਰ, ਜਿੱਦਾਂ ਪਹਿਲਾਂ ਵੀ ਗੁਰੂ ਜੀ ਦੇ ਉੱਥੇ ਕਾਫੀ ਅੰਮ੍ਰਿਤ ਆਇਆ ਹੁੰਦਾ ਸਾਈਡ ਤੇ ਲੱਗੀ, ਤਾਂ ਉਹ ਫਿਰ ਸੰਗਤ ਵੀ ਮੇਰੇ ਪਿੱਛੇ ਪਿੱਛੇ ਆ ਗਈ, ਤੇ ਉੱਥੇ ਜਿੰਨੇ ਵੀ ਸਵਰੂਪ ਸੀ ਸਾਰਿਆਂ ਚ ਹੀ ਅੰਮ੍ਰਿਤ ਆ ਗਿਆ, ਤੇ ਜਿੱਥੇ ਜਿੱਥੇ ਸੰਗਤ ਬੈਠੀ ਸੀ ਉਹ ਸਾਰੀ ਖੜੀ ਹੋ ਕੇ ਉਹਨਾਂ ਸਵਰੂਪਸ ਨੂੰ ਆਪਣੇ ਸਵਰੂਪਸ ਦੇ ਕੋਲ ਚਲੇ ਗਏ। ਤੇ ਮੈਨੂੰ ਤਾਂ ਗੁਰੂ ਜੀ ਦੀ ਖੁਸ਼ੀ ਸੀ ਕਿਉਂਕਿ ਮੈਂ ਇੰਨੇ ਟਾਈਮ ਬਾਅਦ ਗੁਰੂ ਜੀ ਨੂੰ ਦੇਖਿਆ ਸੀ, ਮੈਂ ਤਾਂ ਅੰਮ੍ਰਿਤ ਦੇਖ ਕੇ ਭੱਜ ਕੇ ਆ ਕੇ ਗੁਰੂ ਜੀ ਦੇ ਕੋਲ ਬੈਠ ਗਈ, ਤੇ ਮੈਨੂੰ ਤਾਂ ਕੋਈ ਮੈਂ ਤਾਂ ਬਸ ਮੈਨੂੰ ਸੀ ਬਸ ਮੈਂ ਗੁਰੂ ਜੀ ਨੂੰ ਦੇਖਣਾ, ਮੈਨੂੰ ਤਾਂ ਗੁਰੂ ਜੀ ਨਾਲ ਹੁੰਦਾ ਸੀਗਾ ਜੀ। ਮੈਂ ਤਾਂ ਕਦੀ ਸੰਗਤ ਵੱਲ ਵੀ ਨਹੀਂ ਸੀ, ਅਸੀਂ ਦੋਨਾਂ ਨੇ ਕਦੀ ਦੇਖਿਆ ਕਿਸੇ ਵੱਲ ਵੀ, ਸਾਨੂੰ ਦੋਨਾਂ ਨੂੰ ਬਸ ਇਹ ਹੁੰਦਾ ਸੀ ਫਟਾਫਟ ਗੁਰੂ ਜੀ ਕੋਲ ਚੱਲੀਏ ਤੇ ਗੁਰੂ ਜੀ ਨੂੰ ਦੇਖੀਏ ਜਾ ਕੇ, ਤੇ ਮੈਂ ਫਿਰ ਆ ਕੇ ਗੁਰੂ ਜੀ ਕੋਲ ਬੈਠ ਗਈ। ਗੁਰੂ ਜੀ ਏਦਾਂ ਬੜੇ ਪਿਆਰ ਨਾਲ ਮਿਲੇ ਮੈਨੂੰ, ਫਿਰ ਥੋੜੀ ਦੇਰ ਏਦਾਂ ਬਿਠਾ ਕੇ ਫਿਰ ਮੈਨੂੰ ਪਿੱਛੇ ਭੇਜਤਾ, ਤੇ ਮੈਂ ਜਦੋਂ ਮੈਂ ਹੈਲਪਰ ਆਪਣਾ ਲੈ ਕੇ ਜਾਂਦੀ ਹੁੰਦੀ ਸੀ, ਉਹ ਬਾਹਰ ਉਹਦੇ ਮੇਰੇ ਬੇਟੇ ਨੂੰ ਘੁਮਾਉਂਦਾ ਫਿਰਾਂਦਾ ਰਹਿੰਦਾ ਹੁੰਦਾ ਸੀ, ਫਿਰ ਮੈਂ ਉਹਨੂੰ ਦੁੱਧ ਪਿਲਾ ਕੇ ਆਪਣਾ ਬੋਟਲ ਸਾਰਾ ਕੁਛ ਕਰਕੇ ਉਹਦਾ ਫਿਰ ਮੈਂ ਅੰਦਰ ਆ ਕੇ ਬੈਠ ਜਾਂਦੀ ਹੁੰਦੀ ਸੀ, ਉਹ ਬਰਾਂਡੇ ਵਿੱਚ ਉਹਨੂੰ ਖਿਲਾਉਂਦਾ ਉਹ ਜਿਸ ਤਰ੍ਹਾਂ ਉਹਦੇ ਨਾਲ ਰਹਿੰਦਾ ਸੀਗਾ। ਤੇ ਅਸੀਂ ਫਿਰ ਏਦਾਂ ਜੀ 3-4 ਦਿਨ ਜਦੋਂ ਰੋਜ਼ ਗੁਰੂ ਜੀ ਕੋਲ ਜਾਣ ਲੱਗ ਗਏ ਸ਼ਾਮ ਨੂੰ, ਤੇ 4th ਜਾਂ 5th ਡੇ ਆਇਆ, ਗੁਰੂ ਜੀ ਕਹਿੰਦੇ ਕੋਈ ਕੰਮ ਆਏ ਸੀਗੇ? ਮੈਂ ਕਿਹਾ ਨਹੀਂ ਗੁਰੂ ਜੀ, ਤੁਹਾਨੂੰ ਮਿਲਣ ਆਏ ਸੀ। ਗੁਰੂ ਜੀ ਫਿਰ ਬਹੁਤ ਖੁਸ਼ ਹੋਏ ਕਿ ਫਿਰ ਜਦੋਂ ਮੈਨੂੰ ਕਹਿੰਦੇ ਕਦੋਂ ਜਾਣਾ ਵਾਪਸ? ਮੈਂ ਕਿਹਾ ਗੁਰੂ ਜੀ ਸੰਡੇ ਚਲੇ ਜਾਣਾ। ਤੇ ਫਿਰ ਅਸੀਂ ਜਦੋਂ ਸੈਟਰਡੇ ਆਇਆ ਤਾਂ ਗੁਰੂ ਜੀ ਕਹਿੰਦੇ, ਗੁਰੂ ਜੀ ਵੈਸੇ ਕੋਈ ਗੱਲ ਨਹੀਂ ਸੀ ਕਰਦੇ ਹੁੰਦੇ, ਅਸੀਂ ਵੀ ਕੋਈ ਸਾਡੇ ਕੋਲ ਵੀ ਉਦੋਂ ਨਾ ਜੀ ਕੋਈ ਗੱਲ ਨਹੀਂ ਸੀ ਹੁੰਦੀ, ਸਾਨੂੰ ਤਾਂ ਬਸ ਗੁਰੂ ਜੀ ਦੇ ਦਰਸ਼ਨ ਨਾਲ ਹੀ ਇੰਨਾ ਅੱਛਾ ਲੱਗਦਾ ਸੀ, ਬਹੁਤ ਜ਼ਿਆਦਾ ਚੰਗਾ ਲੱਗਦਾ ਹੁੰਦਾ ਸੀ ਗੁਰੂ ਜੀ ਨੂੰ ਦੇਖਣਾ, ਗੁਰੂ ਜੀ ਕੋਲ ਬੈਠਣਾ। ਹੁਣ ਵੀ ਦੇਖੋ ਆਪਾਂ ਜਦੋਂ ਸਤਸੰਗ ਕਰਦੇ ਹਾਂ ਕਿੰਨਾ ਅੱਛਾ ਲੱਗਦਾ, ਜਦੋਂ ਸੰਗਤ ਦੇ ਵਿੱਚ ਗੁਰੂ ਜੀ ਦੀ ਬਾਣੀ ਚੱਲਦੀ ਹੈ, ਗੁਰੂ ਜੀ ਨੂੰ ਦੇਖਦੇ ਹਾਂ, ਏਦਾਂ ਹੀ ਜਦੋਂ ਗੁਰੂ ਜੀ ਫਿਜ਼ੀਕਲ ਫਾਰਮ 'ਚ ਇੰਨਾ ਸੋਹਣੇ ਸੱਚੇ ਪਾਤਸ਼ਾਹ ਗੋਰੇ ਚਿੱਟੇ ਇੰਨੇ ਸੋਹਣੇ ਚੋਲੇ 'ਚ ਆ ਕੇ ਜਦੋਂ ਬੈਠਦੇ ਹੁੰਦੇ ਸੀ, ਸੰਗਤ ਬੈਠੀ ਹੁੰਦੀ ਸੀ ਤੇ ਬਾਣੀ ਚੱਲਦੀ ਹੁੰਦੀ ਸੀ, ਤੇ ਬੜਾ ਹੀ ਅੱਛਾ ਲੱਗਦਾ ਹੁੰਦਾ ਸੀਗਾ ਕਿ ਉਹ ਐਟਮੋਸਫੇਅਰ, ਉਹ ਮਾਹੌਲ, ਉਹ ਗੁਰੂ ਜੀ ਦਾ ਸੱਚਖੰਡ ਕਿ ਅਸੀਂ ਬੈਠ ਗਏ ਤੇ ਸਵਰਗ ਵਿੱਚ ਜਿਸ ਤਰ੍ਹਾਂ ਫੀਲਿੰਗ ਇੱਕ ਆ ਜਾਂਦੀ ਸੀ ਕਿ ਇਸ ਤਰ੍ਹਾਂ ਲੱਗਦਾ ਸੀ ਤੁਸੀਂ ਦੁਨੀਆਂ ਦੇ ਕਿਸੇ ਵੀ ਹਿੱਸੇ 'ਚ ਚਲੇ ਜਾਓ, ਇਹ ਤੁਹਾਨੂੰ ਆਨੰਦ ਨਹੀਂ ਆ ਸਕਦਾ ਜਿਹੜਾ ਗੁਰੂ ਜੀ ਦੀ ਪ੍ਰੈਜੈਂਸ ਵਿੱਚ ਹੁੰਦਾ ਸੀਗਾ। ਤੇ
सोचिए भी 7 दिन हो गए सी सानू दिल्ली आए ते इना दी ऑफिस दी जॉब सी मंडे नू ते गुरु जी ने सानू उत्थे बुला लिया ते इह कहिंदे चलो ठीक है फिर आपां आ जांगे शाम नू ते असी ना जी गुरु जी दे कोले संडे शाम नू पहुंच गए ते जो सारा दरबार गुरु जी दा हो गया लंगर सारे संगत चली गई थोड़े रह गए सीगे 15-20 संगत रह बैठी सीगी ते 11 बजे होंगे गुरु जी कहंदे चलो बड़े मंदिर सारे ते असी सारे गुरु जी दे पिछे पिछे गुरु जी की कार अगे अगे असी अपनी कार गुरु जी की कार दे पिछे लगा ली सारी संगत ने पिछे लगा ली ते गुरु जी सानू बड़े मंदिर रात नू लै गए ते उस टाइम जदो बड़े मंदिर पहुंचे ते गुरु जी ने सारा अपना तीर्थ स्थान कह लो शिवपुरी कह लो मैं तो कैलाश पर्वत ही कहूंगी गुरु जी का बड़े मंदिर ते सारा आप शिव जी जी ने सानू गुरु जी ने दिखाया उपर नीचे अपनी कुटिया सारा बड़े प्यार नाल गुरु जी ने एक एक अपना कमरा सारा कुछ दिखाया पर मैं तो गुरु जी दे ही फैन सी मैं तो गुरु जी ने देखी जावा गुरु जी उपर जा रहे नीचे जा रहे अपने चोले दे पीछे गुरु जी दे अगे पिछे मैं पिछे पिछे गुरु जी दे क्योंकि इन्ने टाइम बाद गुरु जी ने देखा सीगा उदो आके ते गुरु जी भी देखते सी जो तो दिखा रहे सी अदा देखते सी ते मैं तो हसी जाए गुरु जी वाल गुरु जी भी हस पैंदे सी बीच बीच ते ओ मैं अज याद कर दी कि बड़े ही अच्छे मोमेंट सी गुरु जी दे नाल ते फिर गुरु जी अंदर बड़े हॉल च लैके आ गए गुरु जी नीचे बैठे दीवार नाल लग के ते असी भी सारे नीचे संगत बैठ गई ते गुरु जी भी नीचे बैठे सी ते सानू थोड़ी देर बाद फिर बैठ के फिर बाहर बरांडे विच आ गए जिथे आपां पौड़ियां चढ़दे आ सानू फिर गुरु जी कहंदे हुण तुसी 1:30 वजिया होएगा गुरु जी कहंदे हुण तुसी जाओ चंडीगढ़ वापस ते असी जी फिर अपना गुरु जी दे 7 दिन दर्शन करके अपना रात नूं उत्थे दिल्ली सवेर हो गई सी कह लो मंडे दी ते सवेरे चंडीगढ़ पहुंच गए ते इस तरह साडा बड़ा ही अच्छा वो 7 डेज दा गुरु जी नाल बहुत सोहना रहा ते जदों असीं वापस आए ते सानू फिर हुंदा हुंदा सीगा कि जदों भी राज नूं कोई वीकेंड आना ते एक अद्धी कोई पब्लिक हॉलीडे आनी सानू 3 दिन दी असीं बुकिंग करके फटाफट दिल्ली भज जाईदा सीगा कि फटाफट गुरु जी दे दर्शन करे आईए ते मेन टाइम ना जी साडे मन विच आ गया कि कुछ बाहरली किसी फॉरेन कंट्री दा हो जे सानू थोड़ा जा बाहर घूमन दा शौक सी पर उस टाइम ना 90s विच वीजे नहीं सी लगदे हुंदे बहुत औखे सीगे ते कि कुछ अपलाई गुरु जी ने थॉट पाई सी जी उदों भी मन दे विच ते नहीं तां सब बड़े आराम नाल बैठे सी कोई एदां दी गल भी नहीं सी पर गुरु जी ने एकदम एदां कुछ ਕੀਤਾ ਤੇ ਇਹਨਾਂ ਨੇ ਅਪਲਾਈ ਕਰਤਾ ਆਸਟ੍ਰੇਲੀਆ ਦਾ ਤੇ ਕੈਨੇਡਾ ਦਾ ਤੇ ਸਾਡਾ ਆਸਟ੍ਰੇਲੀਆ ਦਾ ਪ੍ਰੋਸੈਸ ਸਟਾਰਟ ਹੋ ਗਿਆ ਸਾਰਾ ਮੈਡੀਕਲ ਹੋਇਆ ਸਾਰਾ ਚੱਲਦਾ ਰਿਹਾ ਸਾਡਾ ਤੇ ਮੇਨ ਟਾਈਮ ਮੇਰਾ ਸਾਡਾ ਇੰਗਲਿਸ਼ ਦਾ ਟੈਸਟ ਵੀ ਆ ਗਿਆ ਤੇ ਆਇਲਸ ਦਾ ਟੈਸਟ ਤੇ ਉਸ ਟਾਈਮ ਕੋਈ ਟ੍ਰੇਨਿੰਗ ਸੈਂਟਰ ਨਹੀਂ ਸੀ ਹੁੰਦੇ ਕੁਛ ਨਹੀਂ ਮੈਂ ਤਾਂ ਹੁਣ ਮੈਂ ਸਤਸੰਗਾਂ ਚ ਕਹਿੰਦੀ ਹੁੰਦੀ ਹਾਂ ਮੇਰੀ ਇੰਗਲਿਸ਼ ਗੁੱਡ ਨਹੀਂ ਤਾਂ ਮੇਰੀ ਇੱਥੇ ਦੀ ਬ੍ਰਿਸਬੇਨ ਦੀ ਸੰਗਤ ਕਈ ਵਾਰ ਕਹਿੰਦੀ ਹੈ ਆਂਟੀ ਤੁਸੀਂ ਇੰਨੇ ਵਧੀਆ ਠੀਕ ਤਾਂ ਹੈ ਤੁਸੀਂ ਏਦਾਂ ਕਿਉਂ ਬੋਲਦੇ ਹੈਗੇ ਹੋ ਮੈਂ ਕਿਹਾ ਨਹੀਂ ਮੇਰਾ ਉਹ ਲੈਵਲ ਇੰਨਾ ਨਹੀਂ ਹੈਗਾ ਪਰ ਨੋਰਮਲ ਹੈ ਜਿਸ ਤਰ੍ਹਾਂ ਆਮ ਹੁੰਦਾ ਮੈਂ ਕੋਈ ਜ਼ਿਆਦਾ ਸਟੂਡੀਓ ਏਦਾਂ ਕੋਈ ਸਟੱਡੀ ਵਿੱਚ ਏਦਾਂ ਨਹੀਂ ਸੀ ਹੈਗੀ ਪਰ ਨੋਰਮਲ ਜੀ ਰਹੀ ਹਾਂ ਏਦਾਂ ਤੇ ਜਿਸ ਤਰ੍ਹਾਂ ਮੈਂ 100 ਦੇ ਵਿੱਚੋਂ 40-50 ਵਾਲੀ ਹੁੰਦੀ ਸੀ ਕੋਈ 80-90 ਵਾਲੀ ਨਹੀਂ ਹੁੰਦੀ ਸੀ ਮੈਂ ਸਤਸੰਗ ਸੁਣਦੀ ਹਾਂ ਸਾਰਿਆਂ ਦੇ ਸਭ ਇਹ ਇੰਡੀਆ 'ਚ ਬੱਚੇ ਅੱਜ ਕੱਲ੍ਹ ਤਾਂ 90-80 ਵਾਲੇ ਪਰਸੈਂਟੇਜ ਲੈਂਦੇ ਨੇ ਸੋ ਆਈ ਵਾਜ਼ ਲਾਈਕ 40-50 ਟਾਈਪਸ ਤੇ ਤਾਂ ਹੀ ਮੈਂ ਜਲਦੀ ਮੈਂ ਕਿਹਾ ਵਿਆਹ ਕਰੋ ਮੇਰੇ ਤੋਂ ਨਹੀਂ ਪੜ੍ਹ ਹੁੰਦਾ ਸੋ ਗੁਰੂ ਜੀ ਦੀ ਤੇ ਉਹ ਆਇਲਸ ਦਾ ਟੈਸਟ ਆ ਗਿਆ ਜੀ
ਤੇ ਸੱਚੇ ਪਾਤਸ਼ਾਹ ਦੀ ਤੇ ਮੈਨੂੰ ਮੇਰੇ ਇੰਨਾ ਉਸ ਟਾਈਮ ਮੈਨੂੰ ਹੋ ਗਿਆ ਸੀ ਆਪਣੇ ਤੇ ਕੋਨਫੀਡੈਂਸ ਕਿ ਗੁਰੂ ਜੀ ਦੀ ਜਿਹੜਾ ਸਰੂਪ ਹੈ ਨਾ ਜੀ ਗੁਰੂ ਜੀ ਦੀ ਉਦੋਂ ਫੋਟੋ ਅਸੀਂ ਕਹਿੰਦੇ ਹੁੰਦੇ ਸੀ ਪੋਕਿਟ ਪਿਕਚਰ ਤੇ ਉਹ ਮੈਂ ਹਮੇਸ਼ਾ ਨਾਲ ਰੱਖਦੀ ਹੁੰਦੀ ਸੀ ਕਿਤੇ ਵੀ ਜਾਣਾ ਆਉਣਾ ਮੇਰੇ ਨਾਲ ਹੀ ਹੁੰਦੀ ਸੀਗੀ ਉਦੋਂ ਗੁਰੂ ਜੀ ਦੀ ਬੜਾ ਉਹਦੇ ਨਾਲ ਸਾਨੂੰ ਬੜਾ ਪਿਆਰ ਹੋ ਗਿਆ ਸੀਗਾ ਉਹਦੇ ਬਗੈਰ ਨਹੀਂ ਸੀ ਮੈਂ ਰਹਿੰਦੀ ਤੇ ਮੈਂ ਜਦੋਂ ਮੇਰਾ ਸਾਡਾ ਟੈਸਟ ਵੀ ਹੋਇਆ ਦਿੱਲੀ ਸੀਗਾ ਟੈਸਟ ਤੇ 9 to 5 ਤੇ ਅਸੀਂ ਕੋਈ ਤਿਆਰੀ ਨਹੀਂ ਸੀ ਜੀ ਕੁਛ ਨਹੀਂ ਮੈਨੂੰ ਕੋਈ ਆਈਡੀਆ ਨਹੀਂ ਸੀ ਰਾਈਟਿੰਗ ਦਾ ਲਿਸਨਿੰਗ ਦਾ ਤੇ ਸਪੀਕਿੰਗ ਦਾ ਟੈਸਟ ਸੀਗਾ ਤੇ ਮੇਰੇ ਤੇ ਮੇਰੇ ਹਸਬੈਂਡ ਦਾ ਤੇ ਅਸੀਂ ਸਾਨੂੰ ਉੱਥੇ ਅੰਦਰ ਚਲੇ ਗਏ ਤੇ ਮੈਂ ਤੁਹਾਨੂੰ ਸੱਚੀ ਦੱਸਾਂ ਮੈਂ ਤਾਂ ਏਦਾਂ ਲਿਖਣਾ ਸ਼ੁਰੂ ਕੀਤਾ ਮੈਨੂੰ ਤਾਂ ਪਤਾ ਵੀ ਨੀ ਮੈਂ ਲਿਖਿਆ ਕਿ ਉਦੋਂ ਮੇਰੇ ਹੱਥ ਇੰਨੀ ਤੇਜ਼ੀ ਨਾਲ ਚੱਲੇ ਇੰਨੀ ਫਾਸਟ ਚੱਲੇ ਪੈਰਾਗ੍ਰਾਫਸ ਮੈਂ ਫਟਾਫਟ ਏਦਾਂ ਸ਼ੀਟਸ ਤੇ ਫਿਨਿਸ਼ ਕਰਕੇ ਏਦਾਂ ਕਰਾਂ ਕਿ ਮੇਰੇ ਕੰਟਰੋਲ ਚ ਕੁਛ ਨੀ ਹੈਗਾ ਤੇ ਮੈਂ ਆਪ ਆਪਣੇ ਤੇ ਹੈਰਾਨ ਮੈਂ ਕਰੀ ਕੀ ਜਾ ਰਹੀ ਹਾਂ ਮੈਨੂੰ ਸੋਚਣ ਦਾ ਵੀ ਨੀ ਮੌਕਾ ਮਿਲ ਰਿਹਾ ਮੈਂ ਲਿਖ ਕੀ ਰਹੀ ਹਾਂ ਤੇ ਬਿਲਕੁਲ ਐਂਡ ਤੱਕ ਮੈਂ ਪੇਜ ਭਰੇ ਜਿੱਥੇ ਕਿ ਜਗ੍ਹਾ ਵੀ ਖਤਮ ਹੋ ਜਾਂਦੀ ਸੀ ਪਰ ਮੇਰੇ ਹੱਥ ਨਹੀਂ ਸੀ ਰੁਕਦੇ ਇਹ ਮੈਂ ਐਵੇਂ ਨਹੀਂ ਕਹਿ ਰਹੀ ਸੱਚੀ ਵਿੱਚ ਕਹਿ ਰਹੀ ਹਾਂ ਸੰਗਤ ਜੀ ਗੁਰੂ ਜੀ ਦੇ ਮੇਰੇ ਨਾਲ ਹਾਜ਼ਰ ਨਾਜ਼ਰ ਮੈਂ ਤਾਂ ਸਮਝਦੀ ਹਾਂ ਸੱਚੇ ਪਾਤਸ਼ਾਹ ਨੂੰ ਆਪਣੇ ਨਾਲ ਤੇ ਫਿਰ ਲਿਸਨਿੰਗ ਦਾ ਹੋਇਆ ਸਪੀਕਿੰਗ ਦਾ ਹੋਇਆ ਟੋਟਲੀ ਪਰਫੈਕਟ ਕੋਈ ਪ੍ਰੋਬਲਮ ਨਹੀਂ ਮੈਨੂੰ ਆਈ ਬਿਲਕੁਲ ਵੀ ਕੋਈ ਡਰ ਨਹੀਂ ਕੋਈ ਝਿਜਕ ਨਹੀਂ ਕੁਛ ਨਹੀਂ ਤੇ ਬੜਾ ਸਮੂਥਲੀ ਮੇਰਾ ਸਾਰਾ ਦਿਨ ਨਿਕਲਿਆ ਸ਼ਾਮ ਨੂੰ ਜਦੋਂ ਅਸੀਂ 5 ਵਜੇ ਮੈਂ ਤੇ ਮੇਰੇ ਹਸਬੈਂਡ ਮਿਲੇ ਮੈਨੂੰ ਕਹਿੰਦੇ ਕਿਵੇਂ ਹੋਇਆ ਮੈਂ ਕਿਹਾ ਰਾਜ ਬਹੁਤ ਸੋਹਣਾ ਹੋਇਆ ਮੈਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਆਈ ਕੋਈ ਕਿਤੇ ਵੀ ਸੋਚਣ ਦਾ ਵੀ ਨਹੀਂ ਟਾਈਮ ਮਿਲਿਆ ਮੈਂ ਕੀ ਕਰਨਾ ਸੀਗਾ ਤੇ ਕੀ ਨਹੀਂ ਤੇ ਵੈਰੀ ਸਮੂਥ ਹੋਇਆ ਤੇ ਉਹ ਆਪਣਾ ਤੇ ਅਸੀਂ ਸ਼ਾਮ ਨੂੰ ਗੁਰੂ ਜੀ ਦੇ ਕੋਲ ਪਹੁੰਚ ਕੇ ਤੇ ਉਦੋਂ ਨਾ ਜੀ ਅਸੀਂ ਗੁਰੂ ਜੀ ਕੋਲ ਜਦੋਂ ਜਾਂਦੇ ਸੀ ਤਾਂ ਮੈਂ ਗੁਰੂ ਜੀ ਨੂੰ ਨਾ ਕਦੀ ਵੀ ਹੱਥ ਨਹੀਂ ਸੀ ਲਗਾਇਆ ਜਿਵੇਂ ਸੰਗਤ ਸਾਰੇ ਗੁਰੂ ਜੀ ਦੀ ਸੇਵਾ ਕਰਦੇ ਹੁੰਦੇ ਸੀ ਗੁਰੂ ਜੀ ਦੇ ਜਿਸ ਤਰ੍ਹਾਂ ਗੁਰੂ ਜੀ ਚੰਡੀਗੜ੍ਹ ਤਾਂ ਗੁਰੂ ਜੀ ਦੇ ਬਹੁਤ ਜਿਹੜੇ ਸਰਦਾਰ ਅੰਕਲ ਵੱਡੇ ਵੱਡੇ ਜਿਹੜੇ ਅੰਕਲਸ ਹੁੰਦੇ ਉਹ ਤਾਂ ਗੁਰੂ ਜੀ ਦੇ ਮੋਢੇ ਇੰਨੀ ਜ਼ੋਰ ਜ਼ੋਰ ਦੀ ਘੁੱਟਦੇ ਹੁੰਦੇ ਸੀ ਮੈਨੂੰ ਏਦਾਂ ਲੱਗਦਾ ਸੀ ਕਿ ਸਾਡੇ ਇੰਨੇ ਪਿਆਰੇ ਜੀ ਪਤਲੇ ਜੇ ਗੁਰੂ ਜੀ ਤੋਂ ਚੰਡੀਗੜ੍ਹ ਗੁਰੂ ਜੀ ਬਹੁਤ ਪਤਲੇ ਹੁੰਦੇ ਸੀਗੇ ਤੇ ਅੰਕਲਸ ਨੂੰ ਕਹਿਣਾ ਗੁਰੂ ਜੀ ਨੇ ਜ਼ੋਰ ਦੀ ਕਰੋ ਜ਼ੋਰ ਦੀ ਉਹਨਾਂ ਦੇ ਮੋਢਿਆਂ ਦੇ ਉੱਤੇ ਉਹਨਾਂ ਦੇ ਹੈਡ ਨੂੰ ਫੜ ਕੇ ਇੰਨੀ ਜ਼ੋਰ ਜ਼ੋਰ ਦੀ ਦਬਾ ਰਹੇ ਹੁੰਦੇ ਸੀ ਗੁਰੂ ਜੀ ਦੇ ਤੇ ਲੇਡੀਜ਼ ਨੀਚੇ ਪੈਰਾਂ ਦੀ ਜਾਂ ਪੈਰਾਂ ਦੀ ਸੇਵਾ ਕਰਦੀਆਂ ਹੁੰਦੀਆਂ ਸੀ ਪਰ ਅੰਕਲਾਂ ਨੂੰ ਗੁਰੂ ਜੀ ਜ਼ੋਰ ਜ਼ੋਰ ਦੀ ਆਪਣੇ ਮੋਢਿਆਂ ਤੇ ਮੁੱਕੀਆਂ ਮਰਵਾਉਂਦੇ ਹੁੰਦੇ ਸੀ ਆਪਣੇ ਹੈਡ ਨੂੰ ਹਰ ਜਗ੍ਹਾ ਬਹੁਤ ਜ਼ਿਆਦਾ ਜ਼ੋਰ ਲਵਾਉਂਦੇ ਹੁੰਦੇ ਸੀਗੇ ਸਾਰੇ ਚੰਡੀਗੜ੍ਹ ਅੰਕਲਸ ਤਾਂ ਮੈਂ ਦੇਖਿਆ ਸੋ ਮੈਂ ਕਦੀ ਨਹੀਂ ਸੀ ਏਦਾਂ ਜੀ ਕਦੀ ਗੁਰੂ ਜੀ ਨੂੰ ਹੱਥ ਲਗਾਇਆ ਮੱਥਾ ਟੇਕਣਾ ਬਸ ਚਲੇ ਜਾਣਾ ਮੱਥਾ ਟੇਕਣਾ ਸਮਾਈਲ ਲੈਣੀ ਗੁਰੂ ਜੀ ਦੀ ਚਲੇ ਜਾਣਾ ਤੇ ਉਸ ਦਿਨ ਮੈਂ ਟੈਸਟ ਕਰਕੇ ਜਦੋਂ ਗੁਰੂ ਜੀ ਦੇ ਦਰਬਾਰ ਚ ਪਹੁੰਚੀ ਤੇ ਗੁਰੂ ਜੀ ਆਪਣੇ ਬੈਠੇ ਸੀਗੇ ਤਾਂ ਸੀਟ ਤੇ ਉਦੋਂ ਬਿਰਾਜਮਾਨ ਸੀਗੇ ਤੇ ਮੈਂ ਸੱਚੇ ਪਾਤਸ਼ਾਹ ਦੇ ਕੋਲੇ ਮੱਥਾ ਟੇਕਿਆ ਤਾਂ ਗੁਰੂ ਜੀ ਮੈਂ ਜਦੋਂ ਵੀ ਵੈਸੇ ਜਾਂਦੀ ਹੁੰਦੀ ਸੀ ਗੁਰੂ ਜੀ ਕੋਲ ਤਾਂ ਗੁਰੂ ਜੀ ਮੈਨੂੰ 5-10 ਮਿੰਟ ਬਿਠਾਉਂਦੇ ਹੁੰਦੇ ਸੀਗੇ ਅੱਗੇ ਫਿਰ ਮੈਨੂੰ ਪਿੱਛੇ ਭੇਜ ਦਿੰਦੇ ਹੁੰਦੇ ਸੀਗੇ ਫਿਰ ਨਹੀਂ ਸੀ ਦੁਬਾਰਾ ਬੁਲਾਉਂਦੇ ਫਿਰ ਅਸੀਂ ਲੰਗਰ ਕਰਕੇ ਬਸ ਆਪਣਾ ਚਲੇ ਜਾਈਦਾ ਹੁੰਦਾ ਸੀ ਗੁਰੂ ਜੀ ਤੋਂ ਆਗਿਆ ਲੈ ਕੇ ਤੇ ਉਸ ਦਿਨ ਜਦੋਂ ਮੈਂ ਕੋਲੇ ਬੈਠੀ ਤਾਂ ਗੁਰੂ ਜੀ ਨੇ ਨਾ ਰਾਈਟ ਹੈਂਡ ਮੇਰੇ ਅੱਗੇ ਕਰਤਾ ਨਾਲੇ ਕਹਿੰਦੇ ਉਂਗਲੀਆਂ ਘੁੱਟ ਤੇ ਮੈਂ ਕਿਹਾ ਗੁਰੂ ਜੀ ਮੈਂ ਹੱਥ ਧੋਇਆ ਹਾਂ ਮੈਂ ਫਟਾਫਟ ਹੱਥ ਧੋ ਕੇ ਕਹਿੰਦੇ ਜਾ ਧੋਇਆ ਤੇ ਮੈਂ ਧੋ ਕੇ ਫਟਾਫਟ ਗੁਰੂ ਜੀ ਦੀਆਂ ਫਿਰ ਉਂਗਲੀਆਂ ਬੜੀਆਂ ਹੀ ਸੋਫਟ ਬਹੁਤ ਹੀ ਪਿਆਰੇ ਸਾਡੇ ਗੁਰੂ ਜੀ ਤੇ ਉਂਗਲੀਆਂ ਮੈਂ ਘੁੱਟੀਆਂ 10-15-20 ਮਿੰਟ ਘਟਾਉਂਦੇ ਰਹੇ ਸੱਚੇ ਪਾਤਸ਼ਾਹ ਤੇ ਗੁਰੂ ਜੀ ਕੁਛ ਨੀ ਬੋਲੇ ਹੋਰਾਂ ਨਾਲ ਹੀ ਗੱਲਾਂ ਕਰਦੇ ਪਏ ਸੀ ਜੋ ਵੀ ਉਹਨਾਂ ਦੇ ਆਸ ਪਾਸ ਸੰਗਤ ਬੈਠੀ ਸੀਗੀ ਤੇ ਮੈਂ ਘੁੱਟਦੀ ਰਹੀ ਤੇ ਫਿਰ ਮੈਨੂੰ ਕਹਿੰਦੇ ਜਾ ਪਿੱਛੇ ਜਾ ਕੇ ਬੈਠ ਜਾ ਤੇ ਫਿਰ ਮੈਨੂੰ ਆਪ ਹੀ ਸੰਗਤ ਜੀ ਸਟ੍ਰਾਈਕ ਹੋਇਆ ਕਿ ਜੋ ਮੇਰਾ ਅੱਜ ਟੈਸਟ ਹੋਇਆ ਜੋ ਮੈਂ ਏਦਾਂ ਹਵਾ ਦੇ ਵਿੱਚ ਮੈਨੂੰ ਪਤਾ ਹੀ ਨਹੀਂ ਮੈਂ ਕਰਕੇ ਕੀ ਆਈ ਹਾਂ ਸਾਰਾ ਦਿਨ ਤੇ ਇਹ ਗੁਰੂ ਜੀ ਨੇ ਹੀ ਕੀਤਾ ਉਹ ਮੇਰੇ ਥੋਟ ਵੀ ਗੁਰੂ ਜੀ ਨੇ ਇਕਦਮ ਏਦਾਂ ਸਟ੍ਰਾਈਕ ਕੀਤੀ ਕਿ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਕੀਤਾ ਕੀ ਆ ਸੱਚੀ ਏਦਾਂ ਹਵਾ ਜੀ ਚ ਹੀ ਅੱਜ ਮੇਰਾ ਸਾਰਾ ਦਿਨ 9 to 5 ਏਦਾਂ ਗਿਆ ਮੈਨੂੰ ਪਤਾ ਹੀ ਨਹੀਂ ਲੱਗਿਆ ਉਹ ਟਾਈਮ ਕਿੱਥੇ ਪਾਸ ਹੋਇਆ
ਤੇ ਫਿਰ ਮੇਰੇ ਆਇਆ ਕਿ ਓ ਮਾਈ ਗੋਡ, ਇਹ ਤਾਂ ਸਾਰਾ ਕੁਛ ਹੀ ਗੁਰੂ ਜੀ ਨੇ ਕੀਤਾ। ਤੇ ਅਸੀਂ ਤੇ ਮੇਰਾ ਜਿਹੜਾ ਟੈਸਟ ਵੀ ਆਇਆ ਜੀ, ਮੈਂ ਟੋਪ ਸਕੋਰ ਲੈ ਕੇ ਉਹਨੂੰ ਕਲੀਅਰ ਕੀਤਾ। ਤੇ ਅੱਜ ਮੈਂ ਸੋਚਦੀ ਹਾਂ ਕਿ ਸੱਚੇ ਪਾਤਸ਼ਾਹ ਨੇ ਉਂਗਲੀਆਂ ਜਿਹੜੀਆਂ ਰਾਈਟ ਹੈਂਡ ਦੀਆਂ ਆਪਣੀਆਂ ਕਟਵਾਈਆਂ, ਗੁਰੂ ਜੀ ਦਾ ਹੀ ਹੱਥ ਚੱਲਿਆ ਸੀ। ਅਸੀਂ ਤਾਂ ਆਪਣੇ ਤੇ ਲੈ ਲੈਂਦੇ ਹਾਂ ਕਿ ਦੇਖੋ ਮੈਂ ਟੋਪ ਸਕੋਰ ਦਿੱਤਾ, ਮੇਰਾ ਆਏ। ਸੋ ਮੈਂ ਅਸੀਂ ਤਾਂ ਕੁਛ ਨਹੀਂ ਹੈਗੇ, ਇਹ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ, ਪਰ ਕਈ ਮੈਨੂੰ ਲੱਗਦਾ ਕਿ ਸਾਨੂੰ ਕਈ ਵਾਰ ਚੀਜ਼ਾਂ ਦਾ ਪਤਾ ਹੀ ਨਹੀਂ ਲੱਗਦਾ। ਗੁਰੂ ਜੀ ਦੀ ਮਿਹਰ ਸਾਡੇ ਨਾਲ ਕਿੱਥੇ ਕਿੱਥੇ ਚੱਲ ਰਹੀ ਹੈ, ਅਸੀਂ ਸੋਚਦੇ ਰਹਿੰਦੇ ਹਾਂ ਇਹ ਕੰਮ ਹੋ ਰਹੇ ਨੇ ਸਾਡੇ ਕਿਵੇਂ ਹੋ ਰਹੇ ਨੇ, ਜਾਂ ਕਿੱਥੇ ਅੜਚਨ ਵੀ ਆਉਂਦੀ ਹੈ, ਜਿੱਥੇ ਰੁਕਾਵਟ ਵੀ ਆਉਂਦੀ ਹੈ, ਸਾਰਾ ਕੁਛ ਗੁਰੂ ਜੀ ਦੇ ਹੀ ਹੁਕਮ ਵਿੱਚ ਚੱਲ ਰਿਹਾ। ਤੇ ਅਸੀਂ ਸੋਚ ਹੀ ਨਹੀਂ ਸਕਦੇ ਕਿੱਥੇ ਕਿੱਥੇ, ਉਦੋਂ ਅਸੀਂ ਨਵੇਂ ਨਵੇਂ ਸੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਗੁਰੂ ਜੀ ਕਿੱਥੇ ਕਿੱਥੇ ਸਾਡੇ ਤੇ ਮਿਹਰ ਕਰ ਰਹੇ ਨੇ। ਉਦੋਂ ਇੰਨੀ ਸਾਡੀ ਸੋਚ ਵੀ ਇੰਨੀ ਹੈ ਨਹੀਂ ਸੀ ਕਿ ਇਹ ਗੁਰੂ ਜੀ ਨੇ ਕੀਤਾ, ਪਰ ਜੇ ਮੈਂ ਅੱਜ ਸੋਚਦੀ ਹਾਂ ਤਾਂ ਸਾਨੂੰ ਹੁਣ ਲੱਗ ਰਿਹਾ ਕਿ ਇਹ ਸਾਰਾ ਕੁਛ ਹੀ ਗੁਰੂ ਜੀ ਦੀ ਪਲੈਨਿੰਗ ਦੇ ਵਿੱਚ ਚੱਲਿਆ ਹੈਗਾ। ਤੇ ਉਸ ਤੋਂ ਬਾਅਦ ਜੀ ਫਿਰ ਅਸੀਂ ਏਦਾਂ ਜਦੋਂ ਜਾਂਦੇ ਹੁੰਦੇ ਸੀ, ਉੱਥੇ ਨਵਰਾਜ ਭਾਜੀ ਹੁੰਦੇ ਸੀ ਚੰਡੀਗੜ੍ਹ ਦੀ, ਉਹ ਸੰਗਤ ਹੈ, ਤੇ ਗੁਰੂ ਜੀ ਉਹਨਾਂ ਨੂੰ ਕਿੰਨੇ ਕਿੰਨੇ ਮਹੀਨੇ, ਚਾਰ ਚਾਰ ਮਹੀਨੇ ਆਪਣੇ ਕੋਲ ਰੱਖਦੇ ਸੀ। ਉਹ ਵੀ ਗਵਰਨਮੈਂਟ ਜੋਬ 'ਚ ਹੁੰਦੇ ਸੀ, ਪਰ ਬੜੇ ਸਵੀਟ ਸੀ, ਸਵੀਟ ਨੇ ਉਹ ਨਵਰਾਜ ਭਾਜੀ। ਤੇ ਉਹ ਗੁਰੂ ਜੀ ਦੀ ਸੇਵਾ ਵਿੱਚ ਹੁੰਦੇ ਸੀ, ਉਹਨਾਂ ਦੇ ਡੀਜੇ ਸਾਰੇ ਸ਼ਬਦਾਂ ਦੀਆਂ ਕਸੈਟਸ ਉਹੀ ਚੂਜ਼ ਕਰਕੇ ਗੁਰੂ ਜੀ ਨੂੰ ਲੈ ਕੇ ਆਉਂਦੇ ਹੁੰਦੇ ਸੀ। ਗੁਰੂ ਜੀ ਉਹਨਾਂ 'ਚੋਂ ਚੂਜ਼ ਕਰਦੇ ਸੀ ਕਿ ਆਹ ਲਗਾਉਣੀ ਹੈ, ਉਹ ਸਾਰੇ ਸ਼ਬਦ ਗੁਰੂ ਜੀ ਨੂੰ ਸੁਣਾਉਂਦੇ ਹੁੰਦੇ ਸੀਗੇ। ਤੇ ਉਹਨਾਂ ਨੇ ਫਿਰ ਸਾਨੂੰ ਵੀ ਕਸੈਟਸ ਦੇਣੀਆਂ ਕਿ ਇਹ ਗੁਰੂ ਜੀ ਨੇ ਨੂੰ ਇਹ ਸ਼ਬਦ ਪਸੰਦ ਆਇਆ, ਇਹ ਸ਼ਬਦ ਪਸੰਦ ਆਇਆ। ਤੇ ਜਦੋਂ ਅਸੀਂ ਜਾਣਾ ਤੇ ਉੱਥੇ ਦਰਬਾਰ ਵਿੱਚ ਹੁੰਦੇ ਸੀਗੇ, ਤਾਂ ਸਾਡਾ ਨਾ ਉਹਨਾਂ ਨਾਲ ਥੋੜੀ ਜਾਣ ਪਛਾਣ ਵੀ ਹੋ ਗਈ ਚੰਡੀਗੜ੍ਹ ਦੇ ਹੋਣ ਕਰਕੇ। ਤੇ ਉਹਨਾਂ ਨੇ ਉਹਨਾਂ ਕੋਲ ਜਾ ਕੇ ਅਸੀਂ ਜਦੋਂ ਗੁਰੂ ਜੀ ਅਸੀਂ ਨਾ ਜੀ ਜਦੋਂ ਵੀ ਦਿੱਲੀ ਹੁੰਦੇ ਸੀ, ਕਿਤੇ ਸਾਡੀ ਬੁਕਿੰਗ ਕਦੀ ਕਿਤੇ ਹੁੰਦੀ ਸੀ, ਕਦੀ ਕਿਸੇ ਹਿੱਸੇ ਵਿੱਚ ਹੁੰਦੀ ਸੀ, ਤੇ ਸਾਨੂੰ ਸਾਰਾ ਦਿਨ ਅਸੀਂ ਕਿਤੇ ਨਹੀਂ ਸੀ ਘੁੰਮਦੇ ਹੁੰਦੇ। ਸਾਨੂੰ ਹੁੰਦਾ ਸੀ ਸ਼ਾਮ ਨੂੰ ਨਾ ਗੁਰੂ ਜੀ ਦੇ ਦਰਬਾਰ 'ਚ ਟਾਈਮ ਸਿਰ ਪਹੁੰਚ ਜਾਈਏ। ਤੇ ਅਸੀਂ 3 ਕੁ ਵਜੇ 2-3 ਵਜੇ ਬਸ ਆਪਣਾ ਲੰਚ ਕਰਕੇ ਨਾ ਤਿਆਰ ਹੋਣ ਲੱਗ ਜਾਂਦੇ ਸੀ, ਨਹਾਉਣ ਧੋਣ ਲੱਗ ਜਾਈਦਾ ਹੁੰਦਾ ਸੀ ਕਿ ਘੰਟਾ ਡੇਢ ਘੰਟਾ ਸਾਨੂੰ ਪਹੁੰਚਣ 'ਚ ਵੀ ਲੱਗ ਜਾਣਾ। ਸੋ ਬੇਟਾ ਵੀ ਛੋਟਾ ਹੁੰਦਾ ਸੀ, ਉਹਨੂੰ ਵੀ ਉਹਦਾ ਵੀ ਸਮਾਨ ਲੈਣਾ ਨਾਲ, ਤੇ ਅਸੀਂ ਸਾਰੇ ਜਣੇ ਨਾ ਰੈਡੀ ਰੁਡੀ ਹੋਣ ਲੱਗ ਜਾਂਦੇ ਹੁੰਦੇ ਸੀਗੇ। ਤੇ ਅਸੀਂ 4-4.5 ਵਜੇ ਗੁਰੂ ਜੀ ਦੇ ਦਰਬਾਰ 'ਚ ਪਹੁੰਚ ਜਾਈਦਾ ਸੀਗਾ ਵੀ ਟਾਈਮ ਸਿਰ ਪਹੁੰਚ ਜਾਈਏ, ਟ੍ਰੈਫਿਕ ਟ੍ਰੂਫਿਕ ਹੁੰਦੀ ਸੀ ਦਿੱਲੀ ਦੇ ਵਿੱਚ। ਤੇ ਅਸੀਂ ਤੇ ਉੱਥੇ ਨਵਰਾਜ ਭਾਜੀ ਹੁੰਦੇ ਸੀ ਉਹਨਾਂ ਨਾਲ, ਫਿਰ ਉੱਥੇ ਜਾ ਕੇ ਅਸੀਂ ਹਾਲ 'ਚ ਬੈਠ ਜਾਣਾ ਤੇ ਗੱਲਾਂ, ਗੁਰੂ ਜੀ ਨੂੰ ਪਤਾ ਹੁੰਦਾ ਸੀ ਆਏ ਆ, ਕਈ ਵਾਰ ਗੁਰੂ ਜੀ ਵਾਕ ਕਰਕੇ ਆਉਣਾ, ਏਦਾਂ ਹੀ ਅਸੀਂ ਮੱਥਾ ਟੇਕ ਦੇਣਾ ਬੈਠੇ ਬੈਠੇ ਕਾਰਪੇਟ ਤੇ ਗੁਰੂ ਜੀ ਨੇ ਨਮਸਤੇ ਕਹਿ ਦੇਣੀ ਤੇ ਆਪਣੇ ਰੂਮ 'ਚ ਚਲੇ ਜਾਂਦੇ ਹੁੰਦੇ ਸੀਗੇ ਹੱਸ ਕੇ। ਤੇ ਗੱਲ ਨਹੀਂ ਸੀ ਕਦੀ ਕਰਦੇ ਹੁੰਦੇ ਏਦਾਂ ਗੁਰੂ ਜੀ, ਪਰ ਏਦਾਂ ਹੱਸ ਕੇ ਚਲੇ ਜਾਣਾ ਸੱਚੇ ਪਾਤਸ਼ਾਹ ਨੇ, ਬਸ ਅਸੀਂ ਬੈਠੇ ਏਦਾਂ ਹੀ ਕਾਰਪੇਟ ਤੇ ਬੈਠਿਆਂ ਨੀ ਮੱਥਾ ਟੇਕ ਦੇਣਾ ਤੇ ਖੜ ਜਾਣਾ, ਮਤਲਬ ਜਦੋਂ ਗੁਰੂ ਜੀ ਨੇ ਆਉਣਾ ਇੱਕਦਮ ਤੇ ਫਿਰ ਮੱਥਾ ਟੇਕ ਦੇਣਾ। ਤੇ ਉਸ ਤੋਂ ਬਾਅਦ ਏਦਾਂ ਹੀ ਫਿਰ ਨਵਰਾਜ ਭਾਜੀ ਉੱਥੇ ਹੁੰਦੇ ਸੀ, ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ। ਤੇ ਏਦਾਂ ਹੀ ਅਸੀਂ ਇੱਕ ਵਾਰ ਜਦੋਂ ਫਿਰ 1-2 ਮਹੀਨਿਆਂ ਬਾਅਦ ਫਿਰ ਚਲੇ ਜਾਣਾ ਗੁਰੂ ਜੀ ਦੇ ਕੋਲ। ਤੇ ਇੱਕ ਅਸੀਂ ਪਹੁੰਚੇ ਇੱਕ ਵਾਰ ਤਾਂ ਗੁਰੂ ਜੀ ਨਵਰਾਜ ਭਾਜੀ ਨੇ ਦਰਵਾਜ਼ਾ ਖੋਲਿਆ, 5:30 ਹੋਣਗੇ, ਕਹਿੰਦੇ ਪੰਗਲ ਸਾਹਿਬ ਤੁਸੀਂ ਹੁਣ ਆਏ ਹੋ, ਗੁਰੂ ਜੀ ਨੇ 15 ਮਿੰਟ ਪਹਿਲਾਂ ਮੈਨੂੰ ਕਿਹਾ ਸੀ ਜਾਓ ਐਕਸੀਅਨ। ਮੈਨੂੰ ਬੋਲਦੇ ਬੜਾ ਹੀ ਉਹ ਲੱਗਦਾ ਜੀ, ਗੁਰੂ ਜੀ ਨੇ ਇਹਨਾਂ ਨੂੰ ਐਕਸੀਅਨ ਸਾਹਿਬ ਕਹਿੰਦੇ, ਗੁਰੂ ਜੀ ਬਹੁਤ ਹੀ ਪਿਆਰ ਨਾਲ ਬੋਲਦੇ ਹੁੰਦੇ ਸੀਗੇ, ਬਹੁਤ ਜ਼ਿਆਦਾ ਰਿਸਪੈਕਟ ਤੇ ਪਿਆਰ ਦਿੰਦੇ ਸੀ ਸਾਨੂੰ। ਆਪਣੇ ਪੇਰੈਂਟਸ ਵੀ ਇੰਨੀ ਯਾਦ ਨਹੀਂ ਆਉਂਦੀ ਜਿੰਨੀ ਗੁਰੂ ਜੀ ਦੀ ਆਉਂਦੀ ਹੈ, ਮੈਂ ਤੁਹਾਨੂੰ ਸੱਚੀ ਦੱਸਾਂ, ਇੰਨਾ ਗੁਰੂ ਜੀ ਦਾ ਪਿਆਰ, ਇੰਨੀ ਇੱਜ਼ਤ, ਇੰਨੀ ਰਿਸਪੈਕਟ ਸੱਚੇ ਪਾਤਸ਼ਾਹ ਤੋਂ ਮਿਲਦੀ ਹੁੰਦੀ ਸੀ ਕਿ ਉਹ ਸਾਨੂੰ ਦੱਸਦੇ ਸੀ ਕਿ ਤੁਸੀਂ ਅਸੀਂ ਹੈ ਕੁਛ ਵੀ ਨਹੀਂ ਜੀ, ਪਰ ਗੁਰੂ ਜੀ ਸਾਨੂੰ ਏਦਾਂ ਕਰਦੇ ਸੀ ਜਿੱਦਾਂ ਕੋਈ ਕੁਛ ਮਤਲਬ ਮੇਰੇ ਪਿਆਰੇ, ਜਾਂ ਕਹਿ ਲਓ ਵੀ ਮੇਰੀ ਪਿਆਰੀ ਸੰਗਤ ਹੈਗੀ ਹੈ ਕੋਈ। ਤੇ ਗੁਰੂ ਜੀ ਨੇ ਉਹ ਕਹਿੰਦੇ ਗੁਰੂ ਜੀ ਨੇ ਕਿਹਾ ਕਿ ਆਏ ਨੇ ਸਭ ਦਰਵਾਜ਼ਾ ਖੋਲੋ। ਤੇ ਅਸੀਂ ਉਹ ਹੀ ਨਾ ਜੀ 15 ਮਿੰਟ ਪਹਿਲਾਂ ਜਿਹੜਾ ਉਹਨਾਂ ਨੂੰ ਕਿਹਾ ਸੀ, 15 ਮਿੰਟ ਪਹਿਲਾਂ ਅਸੀਂ ਕੁਤਬ ਮਿਨਾਰ ਤੋਂ ਰੋਂਗ ਟਰਨ ਕੱਟ ਕੇ ਜਿਹੜਾ ਘੁੰਮ ਕੇ ਆਏ, ਉਹ ਸਾਨੂੰ ਐਗਜੈਕਟਲੀ 15 ਮਿੰਟ ਲੱਗ ਗਏ ਸੀ ਗੁਰੂ ਜੀ ਦੇ ਦਰਬਾਰ 'ਚ ਪਹੁੰਚਦੇ। ਤੇ
ਉਦੋਂ ਉਹਦਾ ਏਦਾਂ ਫੀਲ ਹੁੰਦਾ ਕਿ ਗੁਰੂ ਜੀ ਨੂੰ ਸਭ ਕਿੱਦਾਂ ਯਾਦ ਕਰਦੇ ਸੀਗੇ। ਤੇ ਅੱਜ ਵੀ ਮੇਰੀ ਨਵਰਾਜ ਭਾਜੀ ਨਾਲ ਗੱਲ ਹੁੰਦੀ ਹੈ ਤੇ ਉਹ ਚੰਡੀਗੜ੍ਹ ਸਾਡੇ ਕੋਲ ਆਉਂਦੇ ਹੁੰਦੇ ਸੀ ਤੇ ਕਾਫੀ ਆਉਂਦੇ ਹੁੰਦੇ ਸੀ ਘਰ। ਤੇ ਉਹਨਾਂ ਨੇ ਜਦੋਂ ਵੀ ਆਫਿਸ ਤੋਂ ਛੁੱਟੀ ਹੋਣੀ ਕਈ ਵਾਰ ਸਾਡੇ ਘਰ ਆ ਜਾਣਾ, ਅਸੀਂ ਪਕੌੜੇ ਬਣਾ ਲੈਣੇ, ਕਦੀ ਪੀਜ਼ਾ ਮੰਗਾ ਲੈਣਾ, ਚਾਹ। ਤੇ ਅੱਜ ਉਹ ਕਹਿੰਦੇ ਹੁੰਦੇ, ਕਹਿੰਦੇ ਮੈਨੂੰ ਗੁਰੂ ਜੀ ਕਹਿੰਦੇ ਹੁੰਦੇ ਸੀਗੇ ਕਿ ਇਹਨਾਂ ਦੇ ਘਰ ਜਾਇਆ ਕਰੋ, ਚੰਗੇ ਬੰਦੇ ਆ। ਤਾਂ ਉਹ ਤਾਂ ਅੱਜ ਮੈਨੂੰ, ਅੱਜ ਜਿਹੜੀ ਸਾਡੀ ਅੱਜ ਦੀ ਕਨਵਰਸੇਸ਼ਨ ਹੁੰਦੀ ਹੈ ਤਾਂ ਉਹ ਅੱਜ ਮੈਨੂੰ ਹੁਣ ਦੱਸਦੇ ਨੇ ਕਿ ਗੁਰੂ ਜੀ ਵੀ ਭੇਜਦੇ ਹੁੰਦੇ ਸੀਗੇ ਕਿ ਤੁਹਾਡੇ ਕੋਲੇ ਮਿਲ ਕੇ ਆਓ ਇਹਨਾਂ ਨੂੰ ਘਰ ਜਾ ਕੇ। ਤੇ ਅਸੀਂ ਉਸ ਟਾਈਮ ਗੱਲਾਂ ਕਰੀ ਜਾਣੀਆਂ ਨੋਰਮਲ, ਉਹਨਾਂ ਨੇ ਸਾਨੂੰ ਕਸੈਟਸ ਦੇ ਦੇਣੀਆਂ ਸ਼ਬਦਾਂ ਦੀਆਂ, ਤੇ ਗੁਰੂ ਜੀ ਦੀਆਂ ਅਸੀਂ ਯਾਦ ਕਰਨਾ ਗੁਰੂ ਜੀ ਨੂੰ। ਤਾਂ ਅੱਜ ਮੈਨੂੰ ਬੜਾ ਅੱਛਾ ਲੱਗਦਾ ਜਦੋਂ ਨਵਰਾਜ ਭਾਜੀ ਨੇ ਕਿਹਾ ਕਿ ਗੁਰੂ ਜੀ ਮੈਨੂੰ ਕਹਿੰਦੇ ਹੁੰਦੇ ਸੀ ਵੀ ਜਾਇਆ ਕਰੋ ਇਹਨਾਂ ਦੇ ਮਿਲ, ਇਹਨਾਂ ਕੋਲ ਬੈਠ ਮਿਲਿਆ ਕਰੋ। ਤੇ ਫਿਰ ਅਸੀਂ ਲੇਟ ਏਦਾਂ ਜੀ ਤਾਂ ਗੁਰੂ ਜੀ ਦੇ ਅਸੀਂ ਫਿਰ ਪਹੁੰਚੇ ਤਾਂ ਏਦਾਂ ਬਸ ਅਸੀਂ ਚਲੇ ਜਾਈਦਾ ਹੁੰਦਾ ਸੀ ਸੱਚੇ ਪਾਤਸ਼ਾਹ ਕੋਲ, ਪਹਿਲਾਂ ਹੀ ਹਮੇਸ਼ਾ ਪਹੁੰਚੀਦਾ ਸੀਗਾ। ਤੇ ਕਦੀ ਵੀ ਗੁਰੂ ਜੀ ਨਾਲ ਅਸੀਂ ਜਦੋਂ ਵੀ ਪਹਿਲਾਂ ਪਹੁੰਚੀਦਾ ਸੀ ਕਦੀ ਗੁਰੂ ਜੀ ਨਾਲ ਗੱਲ ਨਹੀਂ ਹੋਈ ਸਾਡੀ। ਇੱਕ ਦੋ ਵਾਰ ਗੁਰੂ ਜੀ ਸਾਨੂੰ ਜ਼ਰੂਰ ਲੈ ਕੇ ਬੈਠੇ ਕਮਰੇ ਦੇ ਵਿੱਚ, ਪਰ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਅਸੀਂ ਵੀ ਨਹੀਂ ਕੋਈ ਗੱਲ ਕੀਤੀ, ਮੇਰੇ ਹਸਬੈਂਡ ਨੇ ਵੀ ਨਹੀਂ ਕੋਈ ਗੱਲ ਕੀਤੀ। ਅਸੀਂ ਕਿੰਨੀ ਕਿੰਨੀ ਦੇਰ ਚੁੱਪ ਬੈਠੇ ਰਹਿਣਾ, ਦੋ ਕੁ ਵਾਰ ਹੋਇਆ ਜੀ ਇਸ ਤਰ੍ਹਾਂ। ਮੈਂ ਬਸ ਇੱਕ ਵਾਰ ਪੁੱਛ ਲਿਆ ਸੀ ਗੁਰੂ ਜੀ ਕੋਈ ਨਾਮ ਤਾਂ ਸੱਚੇ ਪਾਤਸ਼ਾਹ ਦਾ ਹੈ ਹੀ ਹੈ ਜੀ, ਓਮ ਨਮ ਸ਼ਿਵਾਏ ਸ਼ਿਵ ਜੀ ਸਦਾ ਸਹਾਏ। ਮੈਂ ਤਾਂ ਕਹੂੰਗੀ ਗੁਰੂ ਜੀ ਦਾ ਫੋਨ ਨੰਬਰ ਹੈ ਕਿ ਇਹਨੂੰ ਆਪਾਂ, ਇਸ ਤੋਂ ਉੱਤੇ ਕੋਈ ਮੰਤਰ ਨਹੀਂ ਹੈ, ਕੋਈ ਮੰਤਰ ਨਹੀਂ। ਇੱਕ ਦਾ ਲੜ ਫੜੋ, ਇੱਕ ਨੂੰ ਫੜੋ, ਇਹ ਸਭ ਤੋਂ ਪਾਵਰਫੁਲ ਮੰਤਰ ਹੈ। ਮੈਂ ਸ਼ਿਵ ਪੁਰਾਣ ਪੜ੍ਹਦੀ ਹਾਂ ਤਾਂ ਉਹਦੇ ਵਿੱਚ ਕਿਹਾ ਹੈ ਕਿ ਓਮ ਨਮ ਸ਼ਿਵਾਏ ਦੇ ਵਿੱਚ ਕਰੋੜਾਂ ਮੰਤਰ ਨੇ, ਕਿ ਆਪਾਂ ਇੰਨੇ ਦੇਵੀ ਦੇਵਤਿਆਂ ਨੂੰ ਪੂਜਦੇ ਹਾਂ, ਉਹਨਾਂ ਦੇ ਮੰਤਰਾਂ ਨੂੰ, ਉਹਨਾਂ ਦੇ ਸਾਰਾ ਕੁਛ, ਪਰ ਇਹ ਜਿਹੜਾ ਓਮ ਨਮ ਸ਼ਿਵਾਏ ਦੇ ਵਿੱਚ ਸਾਰੇ ਦੇਵੀ ਦੇਵਤਾ ਨੇ, ਸਾਰੇ ਮੰਤਰ ਨੇ, ਸੋ ਇਹਦੇ ਤੋਂ ਉੱਤੇ ਕੋਈ ਹੈ ਹੀ ਨਹੀਂ ਹੈ। ਤੇ ਆਪਾਂ ਜੇ ਇੱਕ ਨੂੰ ਹੀ ਫੜ ਕੇ ਰੱਖੀਏ ਤਾਂ ਸ਼ਾਇਦ ਅਸੀਂ ਕਿਸੇ ਪਾਸੇ ਲੱਗ ਜਾਂਗੇ। ਜਦੋਂ ਆਪਾਂ ਹਰ ਜਗ੍ਹਾ ਹੀ ਹੱਥ ਪਾ ਕੇ ਰੱਖਦੇ ਹਾਂ ਤਾਂ ਫਿਰ ਅਸੀਂ ਨਾ ਘਰ ਦੇ ਨਾ ਘਾਟ ਦੇ ਵਾਲਾ ਸਾਡਾ ਹਿਸਾਬ ਹੋ ਜਾਂਦਾ ਜੀ। ਤੇ ਜਦੋਂ ਹੁਣ ਸਾਨੂੰ ਸੱਚੇ ਪਾਤਸ਼ਾਹ ਮਿਲੀ ਗਏ ਨੇ ਇਸ ਦੁਨੀਆਂ ਦੇ ਵਿੱਚ, ਫਿਰ ਆਪਾਂ ਨੂੰ ਭਟਕਣਾ ਨਹੀਂ ਚਾਹੀਦਾ ਕਿਸੇ ਪਾਸੇ ਵੀ। ਤੇ ਓਮ ਨਮ ਸ਼ਿਵਾਏ ਤੋਂ ਉੱਤੇ ਮੈਂ ਕਹੂੰਗੀ ਕਿ ਕੋਈ ਮੰਤਰ ਨਹੀਂ ਹੈ। ਈਵਨ ਸ਼ਿਵ ਪੁਰਾਣ ਦੇ ਵਿੱਚ ਵੀ ਲਿਖਿਆ ਕਿ ਇਹਦੇ ਵਿੱਚ ਕਰੋੜਾਂ ਮੰਤਰ ਨੇ, ਇਹ ਤਿੰਨ ਵਰਡਸ ਦੇ ਵਿੱਚ ਹੀ। ਤੇ ਗੁਰੂ ਜੀ ਨੇ ਦਿੱਤਾ ਆਪਣਾ ਮੰਤਰ ਤੇ ਬਸ ਫਿਰ ਉਸ ਤੋਂ ਬਾਅਦ ਜੀ ਕੋਈ ਗੱਲ ਨਹੀਂ ਸੀ ਸਾਡੀ ਹੋਈ, ਅਸੀਂ ਅੱਧੇ ਚੁੱਪ ਕਰਕੇ ਬੈਠੇ ਰਹੇ, ਗੁਰੂ ਜੀ ਵੀ ਚੁੱਪ, ਮੇਰੇ ਹਸਬੈਂਡ ਵੀ ਚੁੱਪ। ਬਸ ਫਿਰ ਥੋੜੀ ਦੇਰ ਬਾਅਦ ਉਦੋਂ ਨਾ ਜੀ ਅਸੀਂ ਪਤਾ ਨੀ ਯੰਗ ਕਪਲ ਸੀ, ਪਤਾ ਨੀ ਉਦੋਂ ਕੋਈ ਸਾਨੂੰ ਅਕਲ ਨਹੀਂ ਸੀ, ਅਸੀਂ ਕੋਈ ਗੱਲ ਹੀ ਨਹੀਂ ਕਰ ਪਾਏ। ਅੱਜ ਅਸੀਂ ਆਪਸ ਚ ਗੱਲਾਂ ਕਰਦੇ ਹੁੰਦੇ ਹਾਂ, ਇਹ ਵੀ ਕਹਿੰਦੇ ਆਪਾਂ ਗੁਰੂ ਜੀ ਨਾਲ ਕੋਈ ਗੱਲ ਹੀ ਨਹੀਂ ਕੀਤੀ। ਉਦੋਂ ਸਾਨੂੰ ਮੌਕਾ ਵੀ ਮਿਲਿਆ ਪਰ ਪਤਾ ਨੀ ਗੁਰੂ ਜੀ ਨੇ ਨੀ ਬੋਲਣ ਦਿੱਤਾ ਜਾਂ ਸਾਡੇ ਮਨ ਚ ਕੋਈ ਥੋਟ ਹੀ ਨਹੀਂ ਆਈ ਕਿ ਸੱਚੇ। ਅੱਜ ਮੈਂ ਵੀ ਹੁਣ ਸਾਡੀ ਜਿਹੜੀ ਜੋ ਏਜ ਹੈਗੀ ਆ, ਅੱਜ ਤਾਂ ਸਾਡੇ ਕੋਲ ਇੰਨੀਆਂ ਗੱਲਾਂ ਨੇ, ਇੰਨੀਆਂ ਪ੍ਰੋਬਲਮਸ ਨੇ, ਮੈਂ ਕਹੂੰਗੀ ਇਹ ਤਾਂ ਸਾਡੀਆਂ ਰੋਜ਼ਮਰਾ ਦੀਆਂ ਸਾਡੀ ਲਾਈਫ ਦੀਆਂ ਚੀਜ਼ਾਂ ਨੇ, ਕਿ ਉਸ ਟਾਈਮ ਗੁਰੂ ਜੀ ਨੇ ਜਦੋਂ ਸਾਨੂੰ ਇੰਨਾ ਮੌਕਾ ਦਿੱਤਾ ਸਾਡੇ ਕੋਲ ਕੋਈ ਗੱਲ ਹੀ ਨਹੀਂ ਸੀ ਕੀ ਕਰਨ ਦੀ, ਸੱਚੇ ਪਾਤਸ਼ਾਹ ਦੀ ਪ੍ਰੈਜੈਂਸ ਹੀ ਇੰਨੀ ਖੁਸ਼ੀ ਸੀ ਸਾਨੂੰ ਮਿਲਦੀ ਕਿ ਗੁਰੂ ਜੀ ਕੋਲ ਬੈਠੇ ਆ ਤੇ ਅਸੀਂ ਕੋਲ ਬੈਠੇ ਹਾਂ ਗੁਰੂ ਜੀ ਦੇ, ਇਸੇ ਚ ਬਹੁਤ ਬਹੁਤ ਆਨੰਦ ਸੀਗਾ। ਤੇ ਅੱਜ ਸ਼ਾਇਦ ਹੁਣ ਮੈਨੂੰ ਪਤਾ ਲੱਗਦਾ ਜਿਹੜੀਆਂ ਮਿਡਲ ਏਜ ਲੇਡੀਜ਼ ਨੂੰ ਗੁਰੂ ਜੀ ਕਿਉਂ ਬਿਠਾਉਂਦੇ ਸੀ, ਉਹਨਾਂ ਕੋਲ ਸੱਚੀ ਘਰ ਬਾਰ ਦੀਆਂ, ਆਪਣੇ ਬੱਚਿਆਂ ਦੀਆਂ, ਆਪਣੀਆਂ ਹਸਬੈਂਡਸ ਦੀਆਂ, ਆਪਣੇ ਹਰ ਚੀਜ਼ ਦੀ ਗੱਲਾਂ ਹੁੰਦੀਆਂ ਨੇ, ਪ੍ਰੋਬਲਮਸ ਹੁੰਦੀਆਂ ਨੇ ਫੈਮਿਲੀ ਦੀਆਂ ਡਿਸਕਸ, ਤਾਂ ਗੁਰੂ ਜੀ ਉਹਨਾਂ ਨੂੰ ਜ਼ਿਆਦਾ ਆਪਣੇ ਕੋਲੇ ਬਿਠਾਉਂਦੇ ਸੀਗੇ। ਸੋ ਜਿਹੜੇ ਯੰਗ ਕਪਲਸ ਹੁੰਦੇ ਸੀ ਉਦੋਂ ਮੈਨੂੰ ਨੀ, ਉਦੋਂ ਇੰਨੇ 90s ਵਿੱਚ ਤਾਂ ਮੇਰੇ ਖਿਆਲ, ਅੱਜ ਤਾਂ ਮੇਰੇ ਖਿਆਲ ਹੋਣਗੀਆਂ ਯੰਗਸਟਰਸ ਨੂੰ, ਪਰ ਉਸ ਟਾਈਮ ਸਾਰੇ ਥੋੜੇ ਜੇ ਕਹਿ ਲਓ ਸੈਟਲ ਜੇ ਹੁੰਦੇ ਸੀਗੇ, ਇੰਨਾ ਨਹੀਂ ਸੀ ਕੋਈ ਗੱਲਾਂ ਬਾਤਾਂ ਗੁਰੂ ਜੀ ਨਾਲ ਕੀ ਕਰੀਏ ਸੱਚੇ ਪਾਤਸ਼ਾਹ ਦੇ ਨਾਲ। ਤੇ ਇਸ ਤਰ੍ਹਾਂ ਹੀ ਅਸੀਂ ਬੈਠੇ ਚੁੱਪ ਚਾਪ, ਗੁਰੂ ਜੀ ਵੀ ਚੁੱਪ ਚਾਪ, ਫਿਰ 15-20 ਮਿੰਟ ਬੈਠ ਕੇ ਅਸੀਂ ਫਿਰ ਬਾਹਰ ਆ ਗਏ। ਦੋ ਕੁ ਵਾਰ ਏਦਾਂ ਹੋਇਆ ਜੀ ਤੇ ਅਸੀਂ ਕੋਈ ਗੱਲ ਹੀ ਨਹੀਂ ਕਰ ਪਾਏ ਸੱਚੇ ਪਾਤਸ਼ਾਹ ਦੇ ਨਾਲ। ਤੇ
उस तो बाद साड़ा ऑस्ट्रेलिया दा जी हो गया आ गया कि तुसी साड़ी परमानेंट रेजिडेंसी असी तो ऐदा ही अप्लाई किया सी कि चलो देखते हैं हो गया नहीं होया तो ना सही पर पासपोर्ट्स ते वीजे लाके परमानेंट रेजिडेंसी दे पोस्टमैन मैनू घर साइन करवा के मेरे हाथ च दे गया पासपोर्ट ते मैं राज नू ऑफिस फोन किया उन्होंने खोल के मैं कहा राज ये तां वीजे लाके आ गए ते ए भी थोड़े जे ऐदा हो गए कि आपां बाहर किवें की करांगे जाके क्योंकि चल ही सारा कुछ गुरु जी का चक्कर रहा सी सानू आप नहीं सी पता साडे नाल हो की रहा है क्योंकि असीं खुशत उत्थे बहुत सी अपने घर च बैठे सी ते इन्हां कोल गवर्नमेंट जॉब गवर्नमेंट कार ड्राइवर सारा मेरी बेटी का भी उत्थे चंडीगढ़ सेक्रेट हार्ट च यूके जी जिहड़ी क्लास हुंदी है स्टार्टिंग च हो गया सीगा एडमिशन भी हो गई सी सो उत्थे सेक्रेट हार्ट च एडमिशन भी उस टाइम दे विच ना जी 90s च बड़ा औखी बहुत औखी सी ते ओह भी उहदी बड़े आराम नाल हो गई सी एडमिशन असी कोई इदां दी सानू ओह नहीं सी ते ਇਹ ਵੀ ਕਿ ਬੱਚਿਆਂ ਨੂੰ ਵੀ ਇਹਨੂੰ ਵੀ ਸਕੂਲ ਚੋਂ ਕੱਢਣਾ ਤੇ ਮੈਂ ਛੁੱਟੀ ਕੀ ਕਰੂੰਗਾ ਤੇ ਅਸੀਂ ਗੁਰੂ ਜੀ ਕੋਲ ਜਦੋਂ ਗਏ ਤਾਂ ਗੁਰੂ ਜੀ ਨੂੰ ਦੱਸਿਆ ਗੁਰੂ ਜੀ ਸਾਡਾ ਤਾਂ ਅਸੀਂ ਦੱਸਿਆ ਤਾਂ ਹੋਇਆ ਸੀ ਗੁਰੂ ਜੀ ਨੂੰ ਗੁਰੂ ਜੀ ਤਾਂ ਅਪਲਾਈ ਕੀਤਾ ਹੋਇਆ ਹੈ ਤੇ ਇੱਕ ਵਾਰ ਇਹਨਾਂ ਨਾਲ ਵੀ ਥੋੜੀਆਂ ਬਹੁਤ ਗੁਰੂ ਜੀ ਗੱਲਾਂ ਇੱਦਾਂ ਕਰਦੇ ਹੁੰਦੇ ਸੀ ਤੇ ਇੱਦਾਂ ਗੱਲਾਂ ਕਰ ਦਿੰਦੇ ਹੁੰਦੇ ਸੀ ਕਿ ਗੁਰੂ ਜੀ ਮੈਂ ਇੱਦਾਂ ਅਪਲਾਈ ਕੀਤਾ ਤੇ ਗੁਰੂ ਜੀ ਜਦੋਂ ਅਸੀਂ ਦੱਸਿਆ ਗੁਰੂ ਜੀ ਸਾਡੀ ਤਾਂ ਹੋ ਗਈ ਪਰਮਾਨੈਂਟ ਉਹ ਆ ਗਏ ਤੇ ਗੁਰੂ ਜੀ ਕਹਿੰਦੇ ਜਾਓ ਇੱਥੋਂ ਇਹਨਾਂ ਨੂੰ ਕਹਿੰਦੇ ਰਿਜ਼ਾਈਨ ਦੇ ਦਿਓ ਦੋ ਵਾਰ ਬੋਲੇ ਗੁਰੂ ਜੀ ਬਹੁਤ ਜ਼ੋਰ ਦੀ ਤੇ ਸੀਰੀਅਸ ਹੋ ਕੇ ਕਹਿੰਦੇ ਰਿਜ਼ਾਈਨ ਦੇ ਦੇ ਹੁਣ ਤੂੰ ਅਸੀਂ ਤਾਂ ਚੁੱਪ ਅਸੀਂ ਕਹੀਏ ਵੀ ਰਿਜ਼ਾਈਨ ਦੇ ਦਿਓ ਉੱਥੇ ਸਾਨੂੰ ਪਤਾ ਨਹੀਂ ਬਾਹਰ ਜਾ ਕੇ ਹੋਣਾ ਕੀ ਹੈ ਤੇ ਇੱਥੇ ਤਾਂ ਅਸੀਂ ਉੱਤੋਂ ਅਸੀਂ ਇਹ ਵੀ ਸੋਚ ਕੇ ਬੈਠੇ ਹੋਏ ਸੀ ਕਿ ਚਲੋ 2 ਸਾਲ ਦੀ ਸਾਡੀ ਉੱਥੇ ਸਟੇ ਉਦੋਂ 2 ਸਾਲਾਂ ਬਾਅਦ ਸਾਨੂੰ ਸਿਟੀਜ਼ਨਸ਼ਿਪ ਮਿਲ ਜਾਂਦੀ ਹੁੰਦੀ ਸੀਗੀ ਕਿ ਆਪਣਾ ਰਹਿ ਕੇ ਤੇ ਪਾਸਪੋਰਟ ਲੈ ਕੇ ਆ ਜਾਵਾਂਗੇ ਇੱਥੇ ਰਹਾਂਗੇ ਆਰਾਮ ਨਾਲ ਸੋ ਅਸੀਂ ਉਸੇ ਪਲੈਨਿੰਗ ਵਿੱਚ ਰਹੇ ਤੇ ਅਸੀਂ ਗੁਰੂ ਜੀ ਦਾ ਕਹਿਣਾ ਨਹੀਂ ਮੰਨਿਆ ਅਸੀਂ ਇਹਨਾਂ ਨੇ ਰਿਜ਼ਾਈਨ ਨਹੀਂ ਦਿੱਤਾ ਤੇ ਅਸੀਂ ਆਪਣਾ ਸੋਚਿਆ ਕਿ ਆਪਣਾ ਬਾਹਰ ਜਾਵਾਂਗੇ ਤੇ 2 ਸਾਲਾਂ ਬਾਅਦ ਆਪਣਾ ਵਾਪਸ ਆ ਜਾਵਾਂਗੇ ਤੇ ਗੁਰੂ ਜਦੋਂ ਗੁਰੂ ਜੀ ਨੂੰ ਪਤਾ ਲੱਗਿਆ ਕਿ ਇਹ ਹੋ ਗਿਆ ਤਾਂ ਗੁਰੂ ਜੀ ਨੇ ਸੁਖੀ ਆਂਟੀ ਨੂੰ ਚੰਡੀਗੜ੍ਹ ਕਿਹਾ ਤੇ ਨਵਰਾਜ ਭਾਜੀ ਨੂੰ ਤੇ ਮਿਸਿਜ਼ ਅਨੂ ਰਾਏ ਭੈਣ ਜੀ ਨੇ ਬਹੁਤ ਨਾਈਸ ਨੇ ਉਹ ਵੀ ਗੁਰੂ ਜੀ ਦੀ ਫੈਮਿਲੀ ਹੈ ਸੰਗਤ ਪੁਰਾਣੀ ਸੰਗਤ ਦੀ ਹੈਗੇ ਨੇ ਤੇ ਤੁਸੀਂ ਰਵੀ ਰਾਏ ਅੰਕਲ ਦਾ ਵੀ ਸੁਣਿਆ ਹੋਏਗਾ ਅਨੂ ਰਾਏ ਉਹਨਾਂ ਨਾਲ ਸਾਨੂੰ ਗੁਰੂ ਜੀ ਨੇ ਮਿਲਾਇਆ ਸੀਗਾ ਦਿੱਲੀ ਵਿੱਚ ਹੀ ਕਹਿੰਦੇ ਸੀਗੇ ਕਿ ਤੁਸੀਂ ਮਿਲੋ ਆਪਸ ਵਿੱਚ ਤੇ ਉਹਨਾਂ ਤਿੰਨਾਂ ਫੈਮਿਲੀਜ ਨੂੰ ਗੁਰੂ ਜੀ ਨੇ ਕਿਹਾ ਇਹਨਾਂ ਨੂੰ ਖਾਣਾ ਖਵਾਓ ਬਾਹਰ ਕਿਤੇ ਹੋਟਲ ਵਿੱਚ ਤੇ ਇਹ ਚੱਲੇ ਨੇ ਆਸਟ੍ਰੇਲੀਆ ਤਾਂ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਤਿੰਨੋਂ ਫੈਮਿਲੀਜ ਨੇ ਨਵਰਾਜ ਭਾਜੀ ਅਨੂ ਰਾਏ ਭੈਣ ਜੀ ਤੇ ਆਪਣੀ ਸੁਖੀ ਆਂਟੀ ਸਾਰਿਆਂ ਨੇ ਸਾਨੂੰ ਗੁਰੂ ਜੀ ਵੱਲੋਂ ਖਾਣਾ ਖਵਾਇਆ ਤੇ ਜਦੋਂ ਗੁਰੂ ਜੀ ਦੇ ਕੋਲ ਫਿਰ ਅਸੀਂ ਜਦੋਂ ਜਾਣਾ ਸੀਗਾ ਤਾਂ ਗੁਰੂ ਜੀ ਨੇ ਇਹਨਾਂ ਨੂੰ ਅਸੀਂ ਗੁਰੂ ਜੀ ਨੂੰ ਬਾਏ ਕਰਨ ਗੁਰੂ ਜੀ ਤੋਂ ਆਗਿਆ ਲੈਣ ਗਏ ਕਿ ਰਾਤ ਦੀ ਸਾਡੀ ਫਲਾਈਟ ਸੀ ਮੇਰੇ ਡੈਡੀ ਵੀ ਮੇਰੇ ਨਾਲ ਸੀਗੇ ਤੇ ਗੁਰੂ ਜੀ ਇਹਨਾਂ ਨੂੰ ਕਹਿੰਦੇ ਰਿਜ਼ਾਈਨ ਦੇਤਾ ਇਹ ਕਹਿੰਦੇ ਨਹੀਂ ਗੁਰੂ ਜੀ ਰਿਜ਼ਾਈਨ ਤਾਂ ਨਹੀਂ ਦਿੱਤਾ 2 ਸਾਲ ਦੀ ਛੁੱਟੀ ਲੈ ਲਈ ਆ ਤੇ ਚਲੋ ਗੁਰੂ ਜੀ ਨੇ ਏਦਾਂ ਗੱਲਾਂ ਕੀਤੀਆਂ ਕੁਛ ਸਾਡੇ ਨਾਲ ਤੇ ਰੂਮ ਵਿੱਚ ਅਸੀਂ ਗੁਰੂ ਜੀ ਦੇ ਕਮਰੇ ਦੇ ਵਿੱਚ ਸੀਗੇ ਤੇ ਮੰਡੇ ਦਾ ਦਿਨ ਸੀ ਜੀ ਤੇ ਗੁਰੂ ਜੀ ਆਪਣੀ ਸਿੰਗਲੈਟ ਤੇ ਸ਼ਾਰਟਸ ਵਿੱਚ ਹੀ ਬੈਠੇ ਹੋਏ ਸੀਗੇ ਤੇ ਮੈਨੂੰ ਕਹਿੰਦੇ ਉਹ ਸਾਹਮਣੇ ਗੁਰੂ ਜੀ ਦਾ ਕਬਰ ਚ ਚੋਲਾ ਟੰਗਿਆ ਹੋਇਆ ਸੀ ਮੈਨੂੰ ਕਹਿੰਦੇ ਉਹ ਮੇਰਾ ਚੋਲਾ ਮੇਰੇ ਪੁਆ ਮੈਂ ਚੋਲਾ ਚੱਕ ਕੇ ਲੈ ਕੇ ਆਈ ਮੈਂ ਏਦਾਂ ਕਰਕੇ ਗੁਰੂ ਜੀ ਨੇ ਆਪਣੀ ਲੂੰਗੀ ਜੋ ਹੁੰਦੀ ਸੀ ਉਹ ਫਟਾਫਟ 1 ਸੈਕਿੰਡ ਦੇ ਵਿੱਚ ਗੱਠ ਮਾਰ ਕੇ 1 ਸੈਕਿੰਡ ਚ ਬੰਨ ਲਈ ਤੇ ਮੈਂ ਏਦਾਂ ਕਰਕੇ ਗੁਰੂ ਜੀ ਦੇ ਪੁਆਇਆ ਜੁੱਤੀ ਵੀ ਪੁਆਈ ਸੱਚੇ ਪਾਤਸ਼ਾਹ ਦੇ ਤੇ ਏਦਾਂ ਸਕਾਫ ਉਹਨਾਂ ਦਾ ਗੁਰੂ ਜੀ ਦੇ ਗਲੇ ਦੇ ਵਿੱਚ ਏਦਾਂ ਪਾਇਆ ਤਾਂ ਮੇਰੇ ਨਾ ਗੁਰੂ ਜੀ ਦੇ ਏਦਾਂ ਕਰਦੇ ਮੇਰੇ ਹੱਥ ਜੁੜ ਗਏ ਗੁਰੂ ਜੀ ਦੇ ਅੱਗੇ ਇੰਨੇ ਪਿਆਰੇ ਜੇ ਗੁਰੂ ਜੀ ਜਿੱਦਾਂ ਇੰਨੇ ਸੋਹਣਾ ਰੱਬ ਸਾਡਾ ਤੇ ਮੇਰੇ ਹੱਥ ਜੁੜ ਗਏ ਪਿਆਰ ਵਿੱਚ ਮੈਂ ਕਿਹਾ ਗੁਰੂ ਜੀ ਜਨਮ ਮਰਨ ਦੇ ਚੱਕਰਾਂ ਚੋਂ ਕੱਢਦੇ ਹੋ ਗੁਰੂ ਜੀ ਮੇਰੇ ਵੱਲ ਦੇਖ ਕੇ ਕਹਿੰਦੇ ਇੱਥੇ ਕੋਈ ਨਹੀਂ ਮੰਗਦਾ ਇੱਥੇ ਨਹੀਂ ਆ ਕੇ ਕੋਈ ਮੰਗਦਾ ਇਹ ਤੇ ਪਰ ਮੈਂ ਅੱਜ ਸੋਚਦੀ ਹਾਂ ਕਿ ਤੁਹਾਡਾ ਸ਼ੁਕਰ ਹੈ ਸੱਚੇ ਪਾਤਸ਼ਾਹ ਤੁਸੀਂ ਮੇਰੇ ਤੋਂ ਇਹ ਬੋਰਡ ਆਪਣੇ ਅੱਗੇ ਬਣਵਾ ਲਏ ਤੇ ਫਿਰ ਅਸੀਂ ਜੀ ਗੁਰੂ ਜੀ ਦਾ
गुरु जी तैयार होके फिर आके अपनी सीट ते विराजमान हो गए ते असि फिर गुरु जी तो आग्ञा लैके अपना आस्ट्रेलिया आ गए। ते गुरु जी असि फिर इथे आ गए जी, इथे अपना 2 साल रहे। बीच के उत्ते असि घर लै लिया आके ते सानू तसीगा कि असि पहले इथे कोशिश कीती कि इथे रहन दी, पर साडी ना कोई गल जी नहीं बनी। सानू किसी भी चीज च साडा असि जो भी करन दी कोशिश कीती उत्थे गल नहीं बनी। ते असी फिर लग्या कि सानू कि नहीं, ये असी नहीं बाहर रह सकते, साडा इथे कुछ नहीं होना हैगा, ते असी वापस चले जाना 2 साल बाद। असी अपने इथे जी कार करके सारा 2 साल अपने कट के अपने पासपोर्ट लेते, सिटीजनशिप लैके ते असी वापस चले गए। मैं दसना सी गुरु जी दे मैं स्वरूप भी वड्डे वड्डे करवाए, उदो भी मैं नाल लैके आई इथे घर च लगाए जड़े वड्डे स्वरूप बनवा के ना जी, उथो मैं चंडीगढ़ो गुरु जी तो ब्लैस करवाया। जो असि उदो आस्ट्रेलिया तो पहला नवराज भाजी नू कह के चंडीगढ़ एक फोटोग्राफर हुंदा सी, उहदे कोल गुरु जी दे स्वरूप हुंदे सी, उह सारे गुरु जी दे पिक्चर्स नू हैंडल करदा सी। ते मैं जो गुरु जी दे कोल लैके गई स्वरूप वड्डा वाला, ते गुरु जी ना असि उदो दिल्ली आए सी 2-3 दिनां दे लई, ते जिस दिन असि रात शाम नू पहुंचे ते राज कहिंदे अज तो मैं लेट आपां मैं थक गया ड्राइव करके, अज नहीं मैं जाना, कल नू चलदे आपां 2-3 दिन हैगे आ। मैं कहा ठीक है। ते अगले दिन जदों असि शाम नू गुरु जी दे दरबार च पहुंचे, मैं वड्डा स्वरूप लैके कि गुरु जी उदो पेन दे नाल लिखदे हुंदे सीगे, ते मैं जदों गुरु जी दे कोल बैठी ते गुरु जी कहिंदे कदों आए सी, मैं कहा गुरु जी कल आ गए सी। गुरु जी कहते कल क्यों नहीं आए, कल गुरु पूर्णिमा सी, इत्थे बहुत पकवान बने सी। ते मैं चुप जी, मैनू तां गुरु पूर्णिमा दा भी नहीं सी पता हुंदा कि डे हुंदा इह। सो गुरु जी ने मैनू ते फिर गुरु जी ने ब्लैस किया स्वरूप, गुरु पूर्णिमा तो नैक्सट डे दा सी डेट पाई हुई है जी। ते इदा मतलब कि गुरु जी ने इदा कहा कि ਇਹ ਗੱਲਾਂ ਨੇ ਮੇਰੀਆਂ ਤਾਂ ਏਦਾਂ ਦੇ ਮੂਵਮੈਂਟ ਸੀ ਨੇ ਜੀ ਗੁਰੂ ਜੀ ਦੇ ਨਾਲ ਯਾਦਾਂ। ਏਦਾਂ ਹੀ ਫਿਰ ਮੈਂ ਇੱਕ ਵਾਰ ਹੋਰ ਗੁਰੂ ਜੀ ਦਾ ਸਵਰੂਪ ਲੈ ਕੇ ਇੱਕ ਹੋਰ ਬਣਵਾਇਆ, ਤੇ ਮੈਂ ਫਿਰ ਗੁਰੂ ਜੀ ਕੋਲ ਗਈ ਬਲੈਸ ਕਰਵਾਉਣ। ਤਾਂ ਉਸ ਦਿਨ ਗੁਰੂ ਜੀ ਨੇ, ਉਦੋਂ ਮੇਰੇ ਮੰਮੀ ਵੀ ਮੇਰੇ ਨਾਲ ਸੀਗੇ, ਤੇ ਗੁਰੂ ਜੀ ਨੇ ਉੱਥੇ ਬੈਠੇ ਸਾਰੀ ਸੰਗਤ ਦੇ ਵਿੱਚ ਚਿੱਟ ਬਣਤੀ ਕਿ ਚਲੋ ਸਾਰੀ ਸੰਗਤ ਬਿਰਲਾ ਹਾਊਸ ਵਿੱਚ ਸਤਸੰਗ ਹੈ ਤੇ ਸਾਰੇ ਉੱਥੇ ਪਹੁੰਚੋ। ਤੇ ਉਸ ਦਿਨ ਵੀ ਮੈਂ ਗੁਰੂ ਜੀ ਤੋਂ ਸਵਰੂਪ ਬਲੈਸ ਕਰਵਾਏ, ਉਦੋਂ ਗੁਰੂ ਜੀ ਦੇ ਸਾਡੀ ਆ ਫੈਮਿਲੀ ਦਾ ਨੇਮ ਲਿਖ ਕੇ ਆ ਮੇਰੇ ਸਾਹਮਣੇ ਪਿਆ ਸਵਰੂਪ, ਪੰਗਲਸ ਫੈਮਿਲੀ ਫੁੱਲ ਬਲੈਸਿੰਗਸ ਆਲਵੇਜ਼ ਔਨ ਦਾ ਹੋਲ ਲਾਈਫ ਗੁਰੂ ਜੀ 16-10-99। ਇਸ ਦਿਨ ਗੁਰੂ ਜੀ ਨੇ ਸਾਰਾ ਸਵਰੂਪ ਬੜੇ ਪਿਆਰ ਨਾਲ ਬਲੈਸ ਕੀਤਾ, ਤੇ ਉਸੇ ਦਿਨ ਹੀ ਬਿਰਲਾ ਹਾਊਸ ਸਾਰਿਆਂ ਨੂੰ, ਸਾਰੀ ਜਿੰਨੀ ਉੱਥੇ ਸੰਗਤ ਬੈਠੀ ਸੀ ਸਭ ਨੂੰ ਚਿੱਟਾ ਦੇਤੀਆਂ ਐਡਰੈਸ ਦੀਆਂ ਕਿ ਉੱਥੇ ਪਹੁੰਚੋ। ਤੇ ਉਦੋਂ ਤਾਂ GPS ਵੀ ਨਹੀਂ ਸੀ ਜੀ ਹੁੰਦੇ, ਸੋ ਅਸੀਂ ਗੁਰੂ ਜੀ ਦੀ ਕਾਰ ਚੱਲੀ ਸਾਰੀ ਸੰਗਤ ਪਿੱਛੇ, ਅਸੀਂ ਵੀ ਕਾਰਾਂ ਦੇ ਪਿੱਛੇ ਕਾਰ ਲਗਾ ਕੇ ਪ੍ਰਿਥਵੀ ਰਾਜ ਰੋਡ ਹੈ ਦਿੱਲੀ ਦੇ ਵਿੱਚ, ਉੱਥੇ ਉਹਨਾਂ ਦੇ ਘਰ ਗੁਰੂ ਜੀ ਦੇ ਪਿੱਛੇ ਪਿੱਛੇ ਅਸੀਂ ਵੀ ਐਂਟਰ ਹੋਏ। ਤੇ ਬੜਾ ਹੀ ਅੱਛਾ ਲੱਗਿਆ, ਇੰਨਾ ਸੋਹਣਾ ਉਹਨਾਂ ਨੇ ਸਵਾਗਤ ਕੀਤਾ ਗੁਰੂ ਜੀ ਦਾ, ਫਲਾਵਰਸ ਦੇ ਨਾਲ, ਉੱਪਰ ਵੀ ਫਲਾਵਰਸ ਦੀ ਛੱਤ ਸਾਰੀ ਦੂਰ ਤੱਕ, ਨੀਚੇ ਵੀ ਸਾਰੀ ਸੜਕ ਤੇ। ਸੋ ਇਟ ਵਾਸ ਅਮੇਜ਼ਿੰਗ, ਬਹੁਤ ਹੀ ਅੱਛਾ ਲੱਗਿਆ। ਉਹਨਾਂ ਦਾ ਲੰਗਰ ਵੀ ਬਹੁਤ ਹੀ ਵਧੀਆ, ਉਹਨਾਂ ਨੇ ਗੁਰੂ ਜੀ ਦਾ ਆਰਤੀ ਕੀਤੀ ਬੈਕ ਸਾਈਡ ਤੋਂ, ਗੁਰੂ ਜੀ ਦੀ ਲੋਨ ਵਿੱਚ ਉਹਨਾਂ ਨੇ ਐਂਟਰੀ ਕੀਤੀ ਉਹਨਾਂ ਦੇ ਘਰ ਦੇ ਵਿੱਚ, ਤੇ ਬੈਕ ਲੋਨ ਦੇ ਵਿੱਚ ਸਾਰੀ ਸੰਗਤ ਦਾ ਇੰਤਜ਼ਾਮ ਸੀ ਕਿ ਉੱਥੇ ਅਸੀਂ ਬੈਠ ਗਏ। ਤੇ ਉੱਥੇ ਫਿਰ ਗੁਰੂ ਜੀ ਦੇ ਨਾਲ ਸਾਰੀ ਰਾਤ ਅਸੀਂ ਉੱਥੇ ਸਾਰੀ ਸੰਗਤ ਨੇ ਸਪੈਂਡ ਕੀਤਾ। ਫਿਰ ਮੇਰੇ ਖਿਆਲ 11-12 ਵਜੇ ਤਾਂ ਗੁਰੂ ਜੀ ਛੁੱਟੀ ਕਰ ਦਿੰਦੇ ਹੁੰਦੇ ਸੀਗੇ, ਤੇ ਫਿਰ ਅਸੀਂ ਆਏ। ਤੇ ਉਹ ਵੀ ਬਹੁਤ ਅੱਛਾ ਲੱਗਿਆ ਐਕਸਪੀਰੀਅੰਸ, ਜਿਹੜਾ ਗੁਰੂ ਜੀ ਦੇ ਨਾਲ ਜਿਹੜਾ ਗੁਰੂ ਜੀ ਦਾ ਵੈਲਕਮ ਹੋਇਆ, ਇਟ ਵਾਸ ਅਮੇਜ਼ਿੰਗ। ਤੇ ਇਸ ਤਰ੍ਹਾਂ ਹੀ ਕਈ ਵਾਰ ਗੁਰੂ ਜੀ ਦੇ ਗੁਰੂ ਜੀ ਨੇ ਜੀ ਜਿਹੜੇ ਰਿੰਗਸ ਬਹੁਤ ਪਾਉਂਦੇ ਸੀਗੇ ਲੋਕੀ, ਉਹਨਾਂ ਦੇ ਰਿੰਗਸ ਨਹੀਂ ਸੀ ਗੁਰੂ ਜੀ ਨੂੰ ਪਸੰਦ ਹੁੰਦੀਆਂ, ਸਟੋਨ ਗੁਰੂ ਜੀ ਕਹਿੰਦੇ ਮੇਰੀਆਂ ਬਲੈਸਿੰਗਸ ਨੂੰ ਰੋਕਦਾ ਇਹ ਜਿਹੜੀਆਂ, ਕਿਉਂਕਿ ਆਪਾਂ
ਰਿੰਗਸ ਤਾਂ ਪਾਉਂਦੇ ਆ ਕਿ ਆਪਣਾ ਕੋਈ ਭਲਾ ਹੋਊਗਾ ਸ਼ਾਇਦ, ਪਤਾ ਨੀ ਮੈਨੂੰ ਤਾਂ, ਮੈਂ ਤਾਂ ਹੈ ਨੀ ਜੀ ਇਹਨਾਂ ਰਿੰਗਸ ਵਿੱਚ, ਪਰ ਗੁਰੂ ਜੀ ਨੂੰ ਨੀ ਸੀ ਇਹ ਪਸੰਦ ਹੁੰਦੀਆਂ, ਗੁਰੂ ਜੀ ਕਹਿੰਦੇ ਮੇਰੀਆਂ ਬਲੈਸਿੰਗਸ ਨੂੰ ਰੋਕਦੀਆਂ ਨੇ। ਸੋ ਆਪਾਂ ਜਿੰਨੇ ਫ੍ਰੀ ਹੋ ਕੇ ਰਹੀਏ, ਆਪਣਾ ਫ੍ਰੀ ਜਿਸ ਤਰ੍ਹਾਂ ਰੱਬ ਨੇ ਸਾਨੂੰ ਇਸ ਧਰਤੀ ਤੇ ਭੇਜਿਆ, ਸਾਡਾ ਕੋਈ ਲਿਖੀ ਸਾਡਾ ਜੋ ਵੀ ਸਾਡੇ ਨਾਲ ਹੋਣਾ, ਜਿਸ ਤਰ੍ਹਾਂ ਜਪਜੀ ਸਾਹਿਬ ਚਾਹੁੰਦਾ ਰੁਤਮਾਨ ਜੋਗੀ ਜਾਣ ਥਿੱਤ ਮਾਂ ਕੀ ਥਿੱਤੀ ਜਿਹੜੀ ਤਰੀਕ ਹੁੰਦੀ ਹੈ, ਰੁੱਤ ਹੈ ਮਾਂ, ਇਹ ਕੋਈ ਨੀ ਜਾਣ ਸਕਦਾ, ਇਹ ਰੱਬ ਹੀ ਜਾਣਦਾ। ਉਹਨੇ ਸਾਡਾ ਸਾਰੇ ਕਰਮ, ਸਾਡਾ ਸਾਰਾ ਚੱਕਰ, ਜੋ ਵੀ ਸਾਡੇ ਅਗਲੇ ਪਿਛਲੇ ਕਰਮਾਂ ਦਾ ਹੈਗਾ, ਜੋ ਅਸੀਂ ਇੱਥੇ ਭੁਗਤਦੇ ਹਾਂ, ਜੋ ਅਸੀਂ ਪਿੱਛੇ ਕਰਦੇ ਆਏ ਹਾਂ ਪਤਾ ਨੀ ਕਿੰਨੇ ਜਨਮਾਂ ਦੇ, ਉਹ ਸਾਨੂੰ ਉਸ ਚੱਕਰ ਦੇ ਵਿੱਚੋਂ ਨਿਕਲਣਾ ਪਏਗਾ। ਅਸੀਂ ਇਸ ਚੋਂ ਅਸੀਂ ਸੋਚਦੇ ਹਾਂ ਮੇ ਬੀ ਕਿ ਰਿੰਗਸ ਨਾਲ ਸ਼ਾਇਦ ਸਾਡਾ ਠੀਕ ਹੋ ਜਾਊਗਾ, ਪਰ ਮੈਨੂੰ ਲੱਗਦਾ ਕਿ ਉਹ ਰੱਬ ਦਾ ਜਿਹੜੇ ਚੱਕਰ ਨੂੰ ਉਹ ਰੱਬ ਦਾ ਚੱਕਰ ਹੋ ਰਿਹਾ ਜੀ, ਤੇ ਆਪਾਂ ਪਲੈਨਟਸ ਨੂੰ ਕੰਟਰੋਲ ਕਰਦੇ ਹਾਂ। ਆਈ ਥਿੰਕ ਮੈਨੂੰ ਨੀ ਲੱਗਦਾ ਕਿ ਰੱਬ, ਜੇ ਗੁਰੂ ਜੀ ਨੇ ਕਿਹਾ ਤਾਂ ਕੋਈ ਹੋਊਗੀ ਗੱਲ, ਕਿਉਂਕਿ ਇਹ ਤਾਂ ਕੋਈ ਸਾਡਾ ਜਨਮ ਜਮਾਂਤਰਾਂ ਦਾ ਕੁਛ ਹੈਗਾ, ਤਾਂ ਹੀ ਅਸੀਂ ਹੁਣ ਅੱਜ ਗੁਰੂ ਜੀ ਨੂੰ ਮਿਲ ਗਏ ਹਾਂ, ਤੇ ਮੈਨੂੰ ਨੀ ਲੱਗਦਾ ਸਾਨੂੰ ਕਿਸੇ ਵੀ ਚੱਕਰ ਵਿੱਚ ਫਸਣਾ ਚਾਹੀਦਾ। ਮੈਂ ਨੀ ਕਹਿੰਦੀ ਉਹ ਕੁਛ ਗਲਤ ਹੋਊਗਾ, ਪਰ ਉਹਦੇ ਵਿੱਚ ਉਹ ਵੀ ਕੋਈ ਸਾਇੰਸ ਹੈ ਜੀ, ਉਹ ਵੀ ਸਾਇੰਸ ਠੀਕ ਹੈ, ਪਰ ਜੋ ਗੁਰੂ ਜੀ ਨੇ ਕਿਹਾ ਹੈਗਾ ਸਾਨੂੰ ਫਿਰ ਗੁਰੂ ਜੀ ਦਾ ਹੀ ਮੰਨਣਾ ਚਾਹੀਦਾ, ਤੇ ਉਹਨਾਂ ਚੱਕਰਾਂ ਤੋਂ ਜੇ ਆਪਾਂ ਦੂਰ ਹੀ ਰਹੀਏ ਤਾਂ ਗੁਰੂ ਜੀ ਦੀ ਬਲੈਸਿੰਗਸ ਤੇ ਜ਼ਿਆਦਾ ਵਿਸ਼ਵਾਸ ਕਰੀਏ, ਸ਼ਿਵ ਜੀ ਜੀ ਦੇ ਤਾਂ ਜ਼ਿਆਦਾ, ਕਿਉਂਕਿ ਮੈਂ ਸ਼ਿਵ ਪੁਰਾਣ ਕਾਫੀ ਵਾਰ ਹੁਣ ਤਾਂ ਗੁਰੂ ਜੀ ਦੀ ਸ਼ਰਨ ਵਿੱਚ ਪੜ ਚੁੱਕੀ ਹਾਂ। ਉੱਥੇ ਕਦੀ ਏਦਾਂ ਵਹਿਮਾ ਭਰਮਾਂ ਚ ਤਾਂ ਸ਼ਿਵ ਜੀ ਜੀ ਨੇ ਪਾਇਆ ਹੀ ਨੀ ਬਿਲਕੁਲ ਵੀ ਸਾਨੂੰ ਕਿਸੇ ਨੂੰ ਵੀ ਕਿ ਆਹ ਕਰੋ ਉਹ ਕਰੋ, ਉਹਨਾਂ ਨੇ ਸਿਰਫ ਸਾਡਾ ਭਾਵ ਜਾਣਦੇ ਆ ਕਿ ਅਸੀਂ ਆਪਣੇ ਭਾਵ ਸਾਡੇ ਮਨ ਦੇ ਅੰਦਰੋਂ ਕੀ ਨਿਕਲਦੀਆਂ ਨੇ ਵਾਈਬ੍ਰੇਸ਼ਨਸ, ਕੀ ਸਾਡੀ ਸੋਚ ਨਿਕਲਦੀ ਆ, ਕੀ ਸਾਡੀ ਬੋਲ ਬਾਣੀ ਨਿਕਲਦੀ ਆ, ਕੀ ਅਸੀਂ ਕਰਮ ਕਰਦੇ ਹਾਂ, ਕਿਸੇ ਕੀੜੇ ਮਕੌੜੇ ਨੂੰ, ਕਿਸੇ ਮੱਕੜੀ ਨੂੰ, ਈਵਨ ਛਿਪਕਲੀ ਨੂੰ ਦੇਖ ਕੇ ਵੀ ਸਾਡੇ ਮਨ ਦੇ ਵਿੱਚ ਕੀ ਥੋਟ ਆਉਂਦੀ ਹੈ, ਇਹ ਸਾਡਾ ਰੱਬ ਹੀ ਜਾਣਦਾ, ਹਨਾ। ਏਦਾਂ ਹੀ ਅਸੀਂ ਕੁਛ ਵੀ ਕਿਸੇ ਲਈ ਵੀ ਕੋਈ ਥੋਟ ਲੈ ਕੇ ਆ ਰਹੇ ਹਾਂ, ਉਹ ਸਾਨੂੰ ਪਤਾ, ਪਰ ਉਹ ਚੱਕਰ ਦੇ ਵਿੱਚ ਅਸੀਂ ਸੋਚਦੇ ਹਾਂ ਕਿ ਜੇ ਅਸੀਂ ਕਿਸੇ ਲਈ ਕੁਛ ਗਲਤ ਜਾਂ ਕਿੱਦਾਂ ਵੀ ਸੋਚ ਲੈਂਦੇ ਹਾਂ, ਸਾਡੇ ਨਾਲ ਫਿਰ ਕੁਛ ਹੁੰਦਾ, ਫਿਰ ਆਪਾਂ ਕਹਿੰਦੇ ਹਾਂ ਕਿ ਕਿਉਂ ਸਾਡੇ ਨਾਲ ਹੋ ਰਿਹਾ, ਅਸੀਂ ਤਾਂ ਕਿਸੇ ਦਾ ਬੁਰਾ ਨਹੀਂ ਕੀਤਾ। ਪਰ ਆਪਾਂ ਆਪਣੀ ਥੋਟਸ ਨੂੰ ਕਦੀ ਜਾਣੋ, ਆਪਾਂ ਕਦੀ ਪਹਿਚਾਣੋ, ਬੈਠ ਕੇ ਆਪਣੇ ਆਪ ਨੂੰ ਸੋਚੋ ਸਾਡੇ ਮਨ ਵਿੱਚ ਕੀ ਚੱਲਦਾ ਪਿਆ, ਕਦੋਂ ਚੱਲਿਆ ਸੀ, ਤੇ ਉਹੀ ਵਾਈਬ੍ਰੇਸ਼ਨ ਸਾਡੀ ਯੂਨੀਵਰਸ ਚ ਜਾ ਕੇ ਉਹੀ ਸਾਡੇ ਆ ਕੇ ਵਾਪਸ ਵੱਜਦੀਆਂ ਨੇ, ਤੇ ਅਸੀਂ ਫਿਰ ਇੱਧਰ ਉੱਧਰ ਭੱਜਦੇ ਹਾਂ, ਭਟਕਦੇ ਹਾਂ, ਜਦਕਿ ਸਾਨੂੰ ਹੁਣ ਸੱਚੇ ਪਾਤਸ਼ਾਹ ਮਿਲੇ ਹੋਏ ਨੇ, ਉੱਥੇ ਸਾਨੂੰ ਸਾਰੇ ਆਪਣੇ ਦੁੱਖੜੇ ਰੋਣੇ ਚਾਹੀਦੇ ਗੁਰੂ ਜੀ ਦੇ ਚਰਨਾਂ ਵਿੱਚ ਹੀ, ਕਿ ਗੁਰੂ ਜੀ ਇਸ ਜਨਮ, ਇਹ ਜਨਮ ਤੁਹਾਰੇ ਲੇਖੇ, ਤੇ ਇਹ ਚੋ ਤੁਸੀਂ ਹੁਣ ਪਿਆਰ ਨਾਲ ਇਸ ਭਵਰ ਚੋ ਦੁਨੀਆਂ ਦੇ ਚ ਸਾਡੇ ਸਾਰੇ ਕੰਮ ਕਾਰ ਕਰਾ ਕੇ ਸਾਨੂੰ ਕੱਢ ਕੇ ਲੈ ਜਾਓ, ਤੇ ਸਾਡੇ ਅੰਦਰ ਹੀ ਤੁਸੀਂ ਸਮਾਏ ਰਹੋ, ਸਾਡੇ ਇੱਕ ਇੱਕ ਸੈੱਲ ਵਿੱਚ ਤੁਸੀਂ ਬੋਲੋ, ਤੁਸੀਂ ਉਹਨੂੰ ਚਲਾਓ, ਸਾਰਾ ਕੁਛ ਤੁਹਾਡੇ ਹੁਕਮ ਚ ਚੱਲ ਰਿਹਾ, ਤੁਹਾਡੇ ਹੁਕਮ ਚ ਹੋਵੇ, ਕਿਸੇ ਭਰਮਾਂ ਚ ਨਾ ਪਾਓ, ਗੁਰੂ ਜੀ ਦਾ ਹੀ ਲੜ ਫੜ ਕੇ ਰੱਖੋ। ਮੈਨੂੰ ਤਾਂ ਗੁਰੂ ਨਾਨਕ ਦੇਵ ਜੀ ਵੀ ਮੇਰੇ ਗੁਰੂ ਜੀ ਵਿੱਚ ਹੀ ਦਿਖਦੇ ਨੇ, ਸ਼ਿਵਜੀ ਜੀ ਵੀ ਮੇਰੇ ਗੁਰੂ ਵਿੱਚ ਨੇ, ਸਾਰਾ ਕੁਛ ਹੀ ਗੁਰਦੁਆਰੇ ਮੰਦਰ ਸਭ ਮੇਰੇ ਗੁਰੂ ਵਿੱਚ ਨੇ, ਤੇ ਕਿਤੇ ਸਾਨੂੰ ਭਟਕਣ ਦੀ ਲੋੜ ਨੀ। ਜਦੋਂ ਅਸੀਂ ਇੱਧਰ ਉੱਧਰ ਭਟਕਦੇ ਹਾਂ ਫਿਰ ਗੋਡ ਵੀ ਕਹਿੰਦਾ ਕਿ ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈ, ਕਦੀ ਤੂੰ ਉਸ ਗੋਡ ਦੇ ਅੱਗੇ ਮੱਥੇ ਟੇਕ ਰਿਹਾ, ਕਦੀ ਤੂੰ ਉਸ ਗੋਡ ਦੇ ਅੱਗੇ ਮੱਥੇ ਟੇਕ ਰਿਹਾ, ਇੱਕ ਨੂੰ ਫੜ ਲਓ, ਇਹ ਸੱਚੀ ਵਿੱਚ ਰੱਬ ਨੇ। ਤੇ ਮੈਂ ਤਾਂ ਅੱਜ ਸੋਚਦੀ ਹਾਂ ਕਿ ਗੁਰੂ ਜੀ ਇੰਨੇ ਅਸੀਂ ਕਿਹੜੇ ਕਰਮ ਕੀਤੇ ਸੀ ਕਿ ਤੁਸੀਂ ਸੱਚੀ ਫਿਜ਼ੀਕਲ ਫੋਰਮ ਚ ਸਾਨੂੰ ਦਰਸ਼ਨ ਦੇ ਤੇ ਆ, ਸਾਨੂੰ ਦੱਸ ਗਏ ਕਿ ਰੱਬ ਹੈਗਾ। ਅੱਜ ਜਦੋਂ ਮੈਂ ਕਈ ਵਾਰ ਦੇਖਦੀ ਹਾਂ ਦੁਨੀਆਂ ਚ ਕੀ ਹੋ ਰਿਹਾ, ਲੋਕਾਂ ਦਾ ਰੱਬ ਤੋਂ ਵਿਸ਼ਵਾਸ ਵੀ ਉੱਠਣ ਦੀ ਕੋਸ਼ਿਸ਼ ਵਿੱਚ ਹੈ, ਕਿਉਂਕਿ ਇੰਨਾ ਕੁਛ ਬੀਤ ਰਿਹਾ ਦੁਨੀਆਂ ਦੇ ਉੱਤੇ, ਹਲੇ ਪਤਾ ਨੀ ਅਸੀਂ ਕੀ ਦੇਖਣਾ। ਜਿਹੜਾ ਗੁਰੂ ਜੀ ਨੇ ਕਿਹਾ ਕਿ ਮਾੜੇ ਟਾਈਮ ਆਉਣੇ ਨੇ, ਲੋਕਾਂ ਦਾ ਵਿਸ਼ਵਾਸ ਬਹੁਤ ਡਗਮਗਾਏਗਾ, ਪਰ ਆਪਾਂ ਨਹੀਂ, ਕਿਉਂਕਿ ਇਹ ਪਰਮਾਨੈਂਟ ਜਗ੍ਹਾ ਨਹੀਂ ਹੈ ਸਾਡੀ, ਇੱਥੇ ਅਸੀਂ ਪਰਮਾਨੈਂਟ ਹੈ ਹੀ ਨਹੀਂ ਹੈ। ਇਹ ਜਿੰਨੇ ਵੀ ਸਾਡੇ ਮੋਹ ਮਾਇਆ ਦੇ ਰਿਸ਼ਤੇ ਨੇ, ਇਹ ਸਾਰੇ
परमानेंट नहीं है, इन्हां नूं सब नूं सानूं छड्डना पैना है, एक गुरु जी नाल ही रिश्ता साडा परमानेंट है। सो मैनूं तां रब ते इदां है कि मैं देख लिया रब, सो मैनूं पता है कि रब हुंदा है। कोई असीं एवें हवा च नहीं गल करदे कि हाँ भगवान है, वाहिगुरु है, गॉड है, बनो जी, पर मैं तां देख लिया। सो मैनू तां विश्वास हुण पूरा है कि रब हुंदा है, रब है, रब सी, रब नूं असीं देखिआ, रब साडे आले दुआले, उहनां दा ओरा गुरु जी दा चक्कर साडे आले दुआले है। सो कदी विश्वास ना अपने नूं डगमगान दिओ, क्योंकि जो भी साडे नाल हो रिहा, कोई भी वड्डी तों वड्डी भी प्रॉब्लम आ रही है फैमिली दी, मैंटली, फिजिकली, दुख तकलीफा, ये सारिया असी इस दुनिया च परमानेंट है ही नहीं है। आप सोची बैठे हैं कि इतनी यही सारा कुछ है, पर एक असी सपने, संसार दे सपने दे विच हैगे आ। जे आप ऐदा सोच लिए ता अद्धे दुख तो ना जी साडे वैसे ही घट जाणगे, अद्धे तो असी सोच सोच के ही अपने दुख लाए हुए ने अपनी लाइफ दे विच कि आ नहीं हो रहा, वह नहीं हो रहा। आप जे सोच गए कि गुरु जी एंड ते तां थोड़े कोल ही पहुंचना, ते इस रूट कदी ना फिर विछोड़ियो, हमेशा अपने नाल रखियो। ये बस दुनिया दा जिहड़ा चक्कर च तुसीं भेजिए, बस फटाफट पूरा करवा के ना साडे गुड लाइफ, सानूं जिहड़ा गुड लाइफ तां आपां कही दईए कि वधिया जी लाइफ इत्थे हुण भेजिआ तुसीं, तां इहदा वी कोई मकसद होएगा। ते हुण इह तां हुण जिहड़े वी दुख सुख है इह प्यार विच ही थोड़े लंघ जाण सारे। साढ़े जिन्हें भी साल ने 70-80 साल जो भी गुरु जी ने साढ़े लिखे ने, बस गुरु जी अपने कढ़ान ते सानू अपने कोले रखन। ते मैं तो लुक फॉरवर्ड कर दी है कि साढ़े एक डेस्टिनेशन हैगा, कि जिदा लोग हुण यूरोप की हॉलीडे करते ने, तो मैं तो एक मेरा हैगा कि मेरा गुरु जी का मेरे तो डेस्टिनेशन चाहिए कि एंड ते जाके मैं आनंद गुरु जी के कोले बस बैठ जावा, उस दुनिया के जिथे गुरु जी बस मैं 24/7 बस मैं गुरु जी नूं रूह देखी जावे सवेर तो शाम तक, होर कोई थॉट ही ना आवे दिमाग विच। ते इत्थे दा जो भी साडा मोह माया दा चक्कर है गुरु जी सांभन देखन, ते साडे कर्म फटाफट कटन, ते होर ना बनवान साडे तो। सो आपां मैं तां हुण सोशलाइजिंग भी बहुत घटाती, घटानी नहीं जीरो ही करती है, कि फिर ओहदे नाल की हुंदा जी, नवे नवे बंदे मिली जांदे, नवे नवे थोड़े फिर कर्म वधी जांदे, फिर कुछ किसे नूं कोई उहनां नूं करन लई फिर तुसीं इत्थे। सो जिन्ना घट आपां होईए मैं तां कहूंगी उहनां अच्छा। ते वैसे भी हुण तां गुरु जी ने दिखाता पिछले 2 सालां विच कि किन्नी किदां मैं दुनिया किदां बदल सकदी है, रातों रात चेंज हो सकदी है, ते होई भी है। ते अगे भी गुरु जी नूं पता है की होना है की नहीं होना। सो आपां बिल्कुल दिल ना छड्डीए, अगे जो भी होना है बस सच्चे पातशाह दे अगे यही, क्योंकि परमानेंट आपां इत्थे है नहीं है, कोई चीज परमानेंट नहीं। अज असीं जो कुछ भी देख रहे हैं, ये 100-200 ईयर्स नूं ये चीजां इत्थे होनियां नहीं है, पता नहीं की होना जी। सो नथिंग इज परमानेंट इन दिस वर्ल्ड। ते गुरु जी हमेशा है, हमेशा सी, हमेशा रहन के, ते ओ सानू हुण आपां दर्शन इक सच्चे रब दे इस दुनिया दे विच कर ले ने, इस युग दे विच शिवजी जी दे दर्शन सानू हो गए ने। ते बहुत ही आपां, मैं तां कहूंगी कि गुरु जी थोड़ा थैंक यू, शुक्र है, शुक्र है, बहुत शुक्र है, तुसी अपने दर्शन दिते सानू। ते फिर जी एदा ही असी जदों पर हैगे असी फिर भी कलयुग दे जीव, साडा मन कलयुगी मन है जी, इस युग दे विच पैदा होए हां। ते असी जदों 2 साल पूरे किते आस्ट्रेलिया दे विच, जदों असी वापस असीं सोचिया कि अपने पासपोर्ट हो गया, तां साढ़े मन दे विच आया कि आपां ना हुण गुरु जी नूं नहीं मिलना, क्योंकि गुरु जी ने तां फिर कहना कि वापस जाओ इत्थों, ते रिजाइन दिओ जॉब तों। ते असीं कहा आपां ना हुण चंडीगढ़ ही चलदे हाँ सिद्धा, वैसे भी रात दी काफ़ी रात दी फ्लाइट सी साडी, ते असीं चंडीगढ़ चले गए। ये भी कहिंदे मैं जॉब जूब स्टार्ट करदा जाके, इत्थे 2 साल ला के देख लिया, साडा नहीं कुछ होना हैगा। सो कहते जॉब तो जे करनी है मैं इंडिया च ही कर लूंगा, इतने मैं कितने लगता फिरूंगा, तो स्टार्ट करांगे।
ਤੇ ਉਸ ਤੋਂ ਬਾਅਦ ਜੀ ਅਸੀਂ ਚੰਡੀਗੜ੍ਹ ਚਲੇ ਗਏ। ਸਾਨੂੰ ਹਲੇ ਆਏ 5 ਡੇਜ਼ ਹੋਏ ਸੀ ਵਾਪਸ ਆਫਟਰ 2 ਇਅਰਸ। ਤੇ ਰਾਜ ਨੂੰ ਨਾ ਕਹਿ ਲਓ ਇੱਕ ਤਰ੍ਹਾਂ ਦਾ ਹਾਰਟ ਦੇ ਵਿੱਚ ਅਟੈਕ ਕਹਿ ਲਓ ਕੁਛ ਦਰਦ ਹੋਣੀ, ਪੇਨ ਸਟਾਰਟ ਹੋ ਗਈ ਤੇ ਇਹਨਾਂ ਨੂੰ ਕਾਫੀ ਤਕਲੀਫ ਹੋ ਗਈ, ਬਹੁਤ ਅਨਈਜ਼ੀ ਹੋ ਗਏ ਤੇ ਕਹਿੰਦੇ ਵੀ ਮੈਂ ਨਹੀਂ ਠੀਕ, ਬਿਲਕੁਲ ਏਦਾਂ ਹੋ ਰਿਹਾ ਤੇ ਹਾਰਟ ਦਾ ਹੋ ਗਈ ਪ੍ਰੋਬਲਮ, ਇਹਨਾਂ ਨੂੰ ਕਾਫੀ ਟਰਬਲ ਹੋ ਗਈ। ਤੇ ਸਾਡੇ ਨਾ ਜੀ ਘਰ ਦੇ ਬਿਲਕੁਲ ਓਪੋਜ਼ਿਟ ਜਿਹੜੀ ਕੋਠੀ ਹੈ ਚੰਡੀਗੜ੍ਹ ਤੇ ਉਹ ਡਾਕਟਰ ਜੇਪੀ ਸਿੰਘ ਦੀ ਆ, ਉਹ ਕਾਰਡੀਓਲੋਜਿਸਟ ਨੇ, ਉਹਨਾਂ ਦਾ ਕਲੀਨਿਕ ਵੀ ਘਰ ਦੇ ਵਿੱਚ ਹੀ ਆ। ਤੇ ਅਸੀਂ ਫਟਾਫਟ ਇਹਨੂੰ ਮੈਂ ਕਿਹਾ ਚਲੋ ਫਟਾਫਟ ਡਾਕਟਰ ਜੇਪੀ ਸਿੰਘ ਤੇ ਚੱਲੀਏ। ਤਾਂ ਅਸੀਂ ਉਹਨਾਂ ਦੇ ਗੇਟ ਦੇ ਵਿੱਚ ਸਿੱਧਾ ਹੀ ਅੰਦਰ ਆਪਣੇ ਗੇਟ ਚੋਂ ਨਿਕਲੇ, ਉਹਨਾਂ ਦੇ ਗੇਟ ਚ ਚਲੇ ਗਏ, ਸਾਹਮਣੇ ਬਿਲਕੁਲ ਸਾਡੇ ਗੇਟ ਆਮੋ ਸਾਹਮਣੇ ਨੇ। ਤੇ ਉਹ ਜਦੋਂ ਉਹਨਾਂ ਨੇ ਚੈੱਕ ਕੀਤੇ, ਇਹਨਾਂ ਦੀ ECG ਕੀਤੀ, ਫਟਾਫਟ ਸਾਰਾ ਦੇਖਿਆ, ਕਹਿੰਦੇ ਤੁਸੀਂ ਨਾ ਹੁਣ ਮੋਹਾਲੀ ਸਾਡੇ ਫੋਰਟਿਸ ਹੈ ਹਾਰਟ ਦਾ ਹੋਸਪਿਟਲ, ਕਿ ਉੱਥੇ ਜਾਓ, ਇਹ ਤੁਹਾਨੂੰ ਅਟੈਕ ਆਇਆ ਹੋਇਆ ਤੇ ਤੁਸੀਂ ਫਟਾਫਟ ਇੱਥੋਂ ਜਲਦੀ ਦੇ ਨੇ ਪਹੁੰਚੋ ਉੱਥੇ। ਤੇ ਮੇਰੇ ਨਾ ਜੀ ਪੈਰਾਂ ਦੇ ਥੱਲੇ ਇੱਕਦਮ ਜ਼ਮੀਨ ਏਦਾਂ ਹਿੱਲ ਗਈ ਕਿ ਇਹ ਕੀ ਹੋ ਗਿਆ ਆਪਰੇਸ਼ਨ। ਉਹ ਕਹਿੰਦਾ ਤਿਆਰੀ ਕਰੋ ਜਾ ਕੇ ਆਪਣੀ। ਤੇ ਅਸੀਂ ਤਾਂ ਇੱਕਦਮ, ਮੈਂ ਤਾਂ ਏਦਾਂ ਘਬਰਾ ਗਈ। ਤੇ ਮੇਰੇ ਬੇਟਾ ਉਦੋਂ 5 ਸਾਲ ਦਾ ਸੀ, ਉਹਦੀਆਂ ਵੀ ਅੱਖਾਂ ਚ ਪਾਣੀ, ਮੈਂ ਦੇਖਿਆ ਉਦੋਂ ਆਇਆ ਹੋਇਆ ਕਿ ਪਾਪਾ ਨੂੰ ਏਦਾਂ ਹੋ ਗਿਆ। ਤੇ ਮੈਂ ਮੰਮੀ ਡੈਡੀ ਕੋਲ ਨਾ, ਮੇਰੇ ਇਹਨਾਂ ਦੀ ਸਿਸਟਰ ਦਾ ਬੇਟਾ ਇੰਜੀਨੀਅਰਿੰਗ ਕਰਦਾ ਸੀ ਚੰਡੀਗੜ੍ਹ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਟਿੰਕੂ ਫਟਾਫਟ ਟੈਕਸੀ ਲੈ ਕੇ ਆ। ਉਹ ਟੈਕਸੀ ਲੈ ਕੇ ਆਇਆ, ਮੈਂ ਕਿਹਾ ਦਿੱਲੀ ਆਪਾਂ ਜਾਣਾ ਦਿੱਲੀ। ਅਸੀਂ ਫਟਾਫਟ, ਮੈਂ ਆਪਣੇ ਡਾਟਰ ਨੂੰ ਨੀਚੇ ਮੰਮੀ ਡੈਡੀ ਕੋਲ ਛੱਡਿਆ ਤੇ ਅਸੀਂ ਸਾਰੇ ਜਣੇ, ਇਹਨਾਂ ਦੇ ਸਿਸਟਰ ਦਾ ਬੇਟਾ, ਮੇਰਾ ਬੇਟਾ ਤੇ ਰਾਜ ਤੇ ਮੈਂ, ਅਸੀਂ ਸਵੇਰ ਸੀ ਉਦੋਂ ਚੰਡੀਗੜ੍ਹ, ਮੇਰੇ ਖਿਆਲ 11 ਵਜੇ ਸੀਗੇ। ਤੇ ਅਸੀਂ ਨਾ ਫਟਾਫਟ 4 ਵਜੇ ਅਸੀਂ ਦਿੱਲੀ ਪਹੁੰਚ ਗਏ। ਤੇ 4 ਵਜੇ ਜਾ ਕੇ ਅਸੀਂ ਤਾਂ ਅੰਪਾਇਰ ਸਟੇਟ ਗੁਰੂ ਜੀ ਦੇ ਦਰਬਾਰ ਦੇ ਦਰਵਾਜ਼ੇ ਨੌਕ ਕਰਤੇ, ਖੜਕਾਤਾ ਗੁਰੂ ਜੀ ਦਾ ਦਰਵਾਜ਼ਾ। ਤੇ ਮੈਨੂੰ ਅੱਜ ਯਾਦ ਨਹੀਂ ਸੀ ਕਿਹਨੇ ਦਰਵਾਜ਼ਾ ਖੋਲਿਆ ਸੀ। ਅਸੀਂ ਬਹੁਤ ਜ਼ਿਆਦਾ ਘਬਰਾਏ ਹੋਏ ਸੀਗੇ ਕਿਉਂਕਿ ਰਾਜ ਨੂੰ ਪੇਨ ਲਗਾਤਾਰ ਹੋ ਰਹੀ ਸੀਗੀ। ਤੇ ਅਸੀਂ ਕਿਹਾ ਇੱਦਾਂ ਆਏ ਆ ਤੇ ਗੁਰੂ ਜੀ ਨਹੀਂ ਹੈਗੇ ਨੇ, ਤੇ ਗੁਰੂ ਜੀ ਨੂੰ ਜਾ ਕੇ ਆਹ ਦੱਸੋ ਕਿ ਆਹ ਨਾਮ ਹੈ। ਤੇ ਉਹ ਅੰਦਰ ਗਏ ਤੇ ਉਹਨਾਂ ਨੇ ਕਿਹਾ ਕਿ ਆ ਜਾਓ, ਗੁਰੂ ਜੀ ਨੇ ਬੁਲਾਇਆ ਤੁਹਾਨੂੰ ਅੰਦਰ। ਤੇ ਅਸੀਂ ਸਿੱਧਾ ਹੀ ਅੰਦਰ ਗੁਰੂ ਜੀ ਦੇ ਰੂਮ ਦੇ ਵਿੱਚ ਚਲੇ ਗਏ। ਤੇ ਗੁਰੂ ਜੀ ਨੇ ਮੱਥਾ ਟੇਕਿਆ ਸੀ ਗੁਰੂ ਜੀ ਦੇ ਚਰਨਾਂ ਚ। ਤੇ ਮੈਂ, ਗੁਰੂ ਜੀ ਕਹਿੰਦੇ ਕਦੋਂ ਆਏ? ਇਹ ਕਹਿੰਦੇ ਗੁਰੂ ਜੀ 5 ਦਿਨ ਹੋ ਗਏ। ਅੱਛਾ, ਕਿਵੇਂ ਰਿਹਾ? ਠੀਕ ਰਿਹਾ ਗੁਰੂ ਜੀ, ਸਿਟੀਜ਼ਨਸ਼ਿਪ ਲੈ ਲਈ, ਪਾਸਪੋਰਟ ਵੀ ਲਿਆਂਦੇ। ਗੁਰੂ ਜੀ ਕਹਿੰਦੇ ਚੰਗਾ ਕੀਤਾ। ਕਹਿੰਦੇ, ਮੈਂ ਕਿਹਾ ਗੁਰੂ ਜੀ ਇਹਨਾਂ ਦੇ ਆ ਹਾਰਟ ਵਿੱਚ ਏਦਾਂ? ਕਹਿੰਦੇ ਲੈ ਕੁਛ ਨੀ ਹੋਇਆ, ਹੈ ਜਾਓ ਜਾ ਕੇ ਗੜਵੀ ਲੈ ਕੇ ਆਓ। ਤੇ ਇਹਨਾਂ ਨੂੰ ਇਹ ਟੈਕਸੀ ਦੇ ਵਿੱਚ ਡਰਾਈਵਰ ਦੇ ਨਾਲ ਤੇ ਆਪਣੇ ਸਿਸਟਰ ਦੇ ਬੇਟੇ ਦੇ ਨਾਲ ਗੜਵੀ ਲੈਣ ਚਲੇ ਗਏ। ਮੈਂ ਤੇ ਮੇਰਾ ਬੇਟਾ ਗੁਰੂ ਜੀ ਦੇ ਕੋਲੇ ਹੀ ਰੂਮ ਦੇ ਵਿੱਚ ਨੀਚੇ ਬੈਠ ਗਏ। ਗੁਰੂ ਜੀ ਬੈਡ ਤੇ ਬੈਠੇ ਸੀਗੇ। ਤੇ ਗੁਰੂ ਜੀ ਨੇ ਪੁੱਛਿਆ ਕਿ ਮੇਰੇ ਆ ਕਿੱਦਾਂ, ਏਦਾਂ ਗੱਲਾਂ ਕੀਤੀਆਂ ਥੋੜੀਆਂ ਜਿਹੀਆਂ। ਤੇ ਮੈਂ ਕਿਹਾ ਗੁਰੂ ਜੀ ਇਹ ਠੀਕ ਹੈ? ਕਹਿੰਦੇ ਕੁਛ ਨੀ ਹੋਇਆ, ਐਵੇਂ ਫਿਕਰ ਕਰਦਾ, ਇਹਨੂੰ ਕੁਛ ਵੀ ਨੀ ਹੋਇਆ ਹੋਇਆ। ਤੇ ਇਹਦੇ ਨੂੰ ਅਸੀਂ ਫਿਰ ਚੁੱਪ ਕਰਕੇ ਬੈਠੇ ਰਹੇ। ਤੇ ਮੇਰਾ ਬੇਟਾ ਵਿੱਚ ਦੀ ਬੋਲਿਆ, ਸਮੁੰਦਰ ਚ ਪਾਣੀ ਕਿੱਥੋਂ ਆਉਂਦਾ? ਇਹ ਥੋੜਾ ਜਿਹਾ ਉਦੋਂ ਕਲੀਅਰ ਨਹੀਂ ਸੀ ਬੋਲਦਾ। ਤੇ ਗੁਰੂ ਜੀ ਕਹਿੰਦੇ ਕੀ ਕਹਿੰਦਾ? ਮੈਂ ਕਿਹਾ ਗੁਰੂ ਜੀ ਇਹ ਪੁੱਛਦਾ ਸਮੁੰਦਰ ਵਿੱਚ ਪਾਣੀ ਕਿੱਥੋਂ ਆਉਂਦਾ। ਗੁਰੂ ਜੀ ਹੱਸ ਪਏ ਤੇ ਮੈਂ ਵੀ ਹੱਸ ਪਈ। ਤੇ ਮਤਲਬ ਇੰਨੀ ਟੈਨਸ਼ਨ ਦੇ ਵਿੱਚ ਨਾ ਗੁਰੂ ਜੀ ਦੇ ਨਾਲ ਬੈਠ ਕੇ ਤੁਸੀਂ ਇੰਨੇ ਸਿਕਿਓਰ ਫੀਲ ਕਰਦੇ ਸੀ ਕਿ ਹੁਣ ਕੁਛ ਨੀ ਹੋ ਸਕਦਾ ਤੁਹਾਨੂੰ। ਇੰਨਾ ਗੁਰੂ ਜੀ ਦੇ ਵਿੱਚ ਉਹ ਸੀ। ਅੱਜ ਦੇਖੋ ਕਿੰਨਾ ਉਦੋਂ ਸਾਨੂੰ ਇੰਨਾ ਆਰਾਮ ਜਿਹਾ, ਫਿਰ ਵੀ ਸਾਨੂੰ ਪਤਾ ਵੀ ਸੀ ਐਡੀ ਵੱਡੀ ਸ਼ਕਤੀ, ਐਡਾ ਵੱਡਾ ਰੱਬ ਹੈ, ਪਰ ਫਿਰ ਵੀ ਅਸੀਂ ਇੱਕ ਪਤਾ ਨੀ ਗੁਰੂ ਜੀ ਨੇ ਕਿਹੜਾ ਪਰਦਾ ਪਾਈ ਰੱਖਦੇ ਸੀ ਕਿ ਓਦਾਂ ਅਸੀਂ ਗੁਰੂ ਜੀ ਦਾ ਕਹਿਣਾ ਵੀ ਨੀ ਮੰਨਦੇ ਸੀ ਵਿੱਚ ਵਿੱਚ ਕਈ ਗੱਲਾਂ ਵਿੱਚ। ਤੇ ਪਰ ਇੱਕ ਗੁਰੂ ਜੀ ਨਾਲ ਪਿਆਰ ਜਿਹਾ ਬਹੁਤ ਸੀਗਾ। ਤੇ ਇਹਨਾਂ ਨੂੰ ਇਹ ਜਦੋਂ ਵਾਪਸ ਆਏ ਤਾਂ ਗੁਰੂ ਜੀ ਨੇ ਗੜਵੀ ਆਪਣੀ ਦਿੱਤੀ, ਇਹਨਾਂ ਨੇ ਉੱਥੇ ਹੀ ਪਾਣੀ ਭਰ ਕੇ ਉੱਥੇ ਪੀ ਲਿਆ। ਤੇ ਇਹਨਾਂ ਨੂੰ ਉਹਦੀ ਗੁੱਡ ਫੀਲ ਹੋਣਾ ਸ਼ੁਰੂ ਹੋ ਗਿਆ। ਤੇ ਚੰਡੀਗੜ੍ਹ ਜਾ ਕੇ ਤਾਂ ਫਿਰ ਠੀਕ ਹੀ ਹੋ ਗਏ ਜੀ। ਤੇ ਨਾਲ ਹੀ ਗੁਰੂ ਜੀ ਇਹਨਾਂ ਨੂੰ ਕਹਿੰਦੇ ਰਿਜ਼ਾਈਨ ਦੇ ਦੇ ਹੁਣ ਤੂੰ ਤੇ ਵਾਪਸ ਜਾਓ ਇੱਥੋਂ। ਮੈਨੂੰ ਪਹਿਲਾਂ ਵੀ ਕਹਿੰਦੇ ਜਦੋਂ ਇਹ ਗੜਵੀ ਲੈਣ ਗਏ ਸੀ, ਮੈਨੂੰ ਕਹਿੰਦੇ ਇੱਥੇ ਨਹੀਂ ਰਹਿਣਾ, ਤੁਸੀਂ ਵਾਪਸ ਜਾਓ। ਤੇ ਮੈਂ ਕਿਹਾ ਗੁਰੂ ਜੀ ਕਿੱਦਾਂ ਸੈੱਟ ਹੋਵਾਂਗੇ ਉੱਥੇ? ਗੁਰੂ ਜੀ ਕਹਿੰਦੇ ਸਭ ਹੋ ਜਾਣਾ, ਤੁਸੀਂ ਇੱਥੋਂ ਵਾਪਸ ਜਾਓ।
ਤੇ ਇਹ ਜਦੋਂ ਆਏ ਤਾਂ ਇਹਨਾਂ ਨੂੰ ਕਹਿੰਦੇ ਰਿਜ਼ਾਈਨ ਦੇ ਦੇ। ਫਿਰ ਜੀ ਇਹਨਾਂ ਦਾ ਜਦੋਂ ਠੀਕ ਇੱਕਦਮ ਏਦਾਂ ਹੋ ਗਏ ਤੇ ਇਹਨਾਂ ਨੂੰ ਤਾਂ ਏਦਾਂ ਲੱਗਿਆ ਕਿ ਮੈਂ ਤਾਂ ਹੁਣ ਰਿਜ਼ਾਈਨ ਦੇਣਾ, ਤੇ ਫਿਰ ਆਪਣੇ ਜੀਜਾ ਜੀ ਨਾਲ ਜਾ ਕੇ ਡਿਪਾਰਟਮੈਂਟ ਚ ਜਾ ਕੇ ਇਹਨਾਂ ਨੇ ਰਿਜ਼ਾਈਨ ਦੇਤਾ। ਤੇ ਜਦੋਂ ਰਿਜ਼ਾਈਨ ਦੇ ਕੇ ਜੀ ਫਿਰ ਅਸੀਂ ਫ੍ਰੀ ਜੇ ਇੱਕ ਤਰ੍ਹਾਂ ਦੇ ਹੋ ਗਏ ਉੱਥੇ। ਪਰ ਸਾਨੂੰ ਸੀ ਕਿ ਇੱਕ ਹੁਣੀ ਤਾਂ ਆਏ ਹੈਗੇ ਆ, ਹੁਣ ਵਾਪਸ ਇੱਕਦਮ ਕਿੱਦਾਂ, ਇੰਨਾ ਸਮਾਨ ਪਹਿਲਾਂ ਇੱਦਾਂ ਬੈਗ ਪੈਕ ਕਰਕੇ ਪਹਿਲਾਂ ਗਏ, ਫਿਰ ਆਏ, ਫਿਰ ਬੈਗ ਪੈਕ ਕਰੋ, ਫਿਰ ਦੁਬਾਰਾ ਜਾਓ। ਤੇ ਉਧਰ ਡੈਡੀ ਨੂੰ ਸੀਗਾ ਕਿ ਮੁੰਡਾ ਚੰਗੀ ਜੋਬ ਤੇ ਲੱਗਿਆ ਤੇ ਏਦਾਂ ਗੱਡੀ ਡਰਾਈਵਰ ਹੈ, ਪਿਕ ਕਰਕੇ ਸਵੇਰੇ ਲੈ ਕੇ ਜਾਂਦੀ। ਏਦਾਂ ਤਾਂ ਡੈਡੀ ਨੂੰ ਤਾਂ ਬਹੁਤ ਸੀਗਾ ਕਿ ਮੇਰਾ ਬੇਟਾ ਲੱਗਿਆ। ਪਰ ਅਸੀਂ ਫਿਰ ਦੱਸਿਆ ਨੀ ਉਹਨਾਂ ਨੂੰ ਕਿ ਰਿਜ਼ਾਈਨ ਦੇਤਾ। ਅਸੀਂ ਫਿਰ ਡੈਡੀ ਨੂੰ ਇਹੀ ਕਿਹਾ ਕਿ ਡੈਡੀ ਲੌਂਗ ਛੁੱਟੀ ਲੰਬੀ ਛੁੱਟੀ ਲੈ ਲਈ ਆ, ਅਸੀਂ ਉੱਥੇ ਆਸਟ੍ਰੇਲੀਆ ਚ ਹੀ ਰਹਿਣਾ ਤੇ ਉੱਥੇ ਜ਼ਿਆਦਾ ਵਧੀਆ। ਤੇ ਪਰ ਸਾਨੂੰ ਹਲੇ ਏਦਾਂ ਨੀ ਸੀ ਕਿ ਇੱਕਦਮ ਅਸੀਂ ਵਾਪਸ ਕਿਉਂ ਇੰਨੀ ਜਲਦੀ ਜਾਈਏ, ਥੋੜੇ ਮਹੀਨੇ ਰਹਿ ਕੇ ਚੱਲਦੇ ਆ ਆਰਾਮ ਨਾਲ। ਤਾਂ ਸਾਨੂੰ 4-5 ਮਹੀਨੇ ਹੋ ਗਏ ਸੀ ਇੱਥੇ ਆਏ। ਤਾਂ ਏਦਾਂ ਹੀ ਜਦੋਂ ਰਹਿ ਰਹੇ ਸੀ ਤਾਂ ਗੁਰੂ ਜੀ ਤੱਕ ਮੈਸੇਜ ਆਇਆ ਕਿ ਮੈਂ ਡੁਗਰੀ ਆ ਰਿਹਾ ਤੇ ਡੁਗਰੀ ਪਹੁੰਚੋ। ਤੇ ਅਸੀਂ ਸਾਰੇ ਜੀ ਡੁਗਰੀ ਪਹੁੰਚੇ, ਸਵੇਰੀ ਪਹੁੰਚ ਗਏ। ਗੁਰੂ ਜੀ ਦਿੱਲੀ ਤੋਂ ਆ ਰਹੇ ਸੀਗੇ ਤੇ ਚੰਡੀਗੜ੍ਹ ਦੀ ਸੰਗਤ ਉੱਥੇ ਪਹੁੰਚ ਗਈ। ਤੇ ਅਸੀਂ ਉੱਥੇ ਜਦੋਂ ਪਹੁੰਚੇ ਤਾਂ ਸੰਗਤ ਦੇ ਨਾਲ ਤੁਰਦੇ ਤੁਰਦੇ ਅਸੀਂ ਗੁਰੂ ਜੀ ਦੇ ਪੁਰਾਣੇ ਘਰ ਜਿੱਥੇ ਗੁਰੂ ਜੀ ਦਾ ਬਰਥ ਹੋਇਆ ਸੀਗਾ, ਉਦੋਂ ਏਦਾਂ ਹੀ ਪਿਆ ਸੀਗਾ, ਘਾਹ ਉੱਗਿਆ ਹੋਇਆ ਸੀ, ਇੱਟਾਂ ਟੁੱਟੀਆਂ ਜਿਹੀਆਂ ਡਿੱਗੀਆਂ ਹੋਈਆਂ ਸੀ, ਕੰਧਾਂ ਵੀ ਟੁੱਟੀਆਂ ਹੋਈਆਂ ਸੀਗੀਆਂ। ਤੇ ਬਿਲਕੁਲ ਸਭ ਕੋਈ ਉੱਥੇ ਟੇਕ ਕੇਅਰ ਨਹੀਂ ਸੀ ਕਿਸੇ ਨੇ ਵੀ ਕੀਤੀ ਹੋਈ। ਤੇ ਅਸੀਂ ਸਾਰੇ ਉੱਥੇ ਖੜੇ ਹੋ ਗਏ ਆ ਕਿ ਸਾਰੀ ਸੰਗਤ ਕਿ ਗੁਰੂ ਜੀ ਦਾ ਪੁਰਾਣਾ ਘਰ ਹੈ। ਤੇ ਮੈਂ ਨਾ ਜੀ ਮੈਂ ਇੱਥੋਂ ਗਲਾਸਿਸ ਲਿੱਤੀਆਂ ਹੋਈਆਂ ਸੀ ਤੇ ਉਹਦੇ ਨਾਲ ਇੱਕ ਪਾਊਚ ਮਿਲਦਾ ਹੁੰਦਾ ਨਾ ਸੈਟਨ ਦਾ, ਉਹਨੂੰ ਪੰਜਾਬੀ ਚ ਆਪਾਂ ਗੁਥਲੀ ਟਾਈਪ ਵੀ ਕਹਿ ਲੈਂਦੇ ਆ, ਉਹ ਪਾਊਚ ਨੂੰ ਮੈਂ ਉੱਥੇ ਗੁਰੂ ਜੀ ਦੀ ਮਿੱਟੀ ਜਿੱਥੇ ਬਰਥ ਪਲੇਸ ਦੀ ਮਿੱਟੀ ਚੱਕ ਕੇ ਨਾ ਮੈਂ ਸਾਰੀ ਆਪਣੇ ਉਹਦੇ ਵਿੱਚ ਪਾਊਚ ਪਾ ਕੇ ਦਾ ਗੱਠ ਮਾਰ ਕੇ ਮੈਂ ਆਪਣੇ ਬੈਗ ਚ ਪਾ ਲਈ ਤੇ ਦੋ ਕੁ ਛੋਟੇ ਛੋਟੇ ਇੱਟਾਂ ਦੇ ਪੀਸ ਵੀ ਚੱਕ ਲਏ। ਤੇ ਮੈਨੂੰ ਇਹ ਚੀਜ਼ ਮੇਰੇ ਮੰਮੀ ਤੋਂ ਪਤਾ ਸੀ ਕਿਉਂਕਿ ਮੇਰੇ ਮੰਮੀ 1969 ਚ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਦਾ 500 ਸਾਲਾ ਨਨਕਾਣਾ ਸਾਹਿਬ ਜਾ ਕੇ ਆਏ ਸੀਗੇ। ਤਾਂ ਉਹ ਮੈਨੂੰ ਦੱਸਦੇ ਹੁੰਦੇ ਸੀ ਕਿ ਮੇਰੇ ਬਰਥ ਤੋਂ ਪਹਿਲਾਂ ਦੀ ਗੱਲ ਹੈ ਕਿ ਮੈਂ ਇੱਦਾਂ ਗਈ ਸੀ ਤੇ ਇਹ ਮਿੱਟੀ ਹੈ ਮੇਰੇ ਕੋਲ, ਇਹ ਨਨਕਾਣਾ ਸਾਹਿਬ ਦੀ ਆ। ਤੇ ਮੈਨੂੰ ਤਾਂ ਮੈਨੂੰ ਲੱਗਿਆ ਕਿ ਮੇਰੇ ਗੁਰੂ ਜੀ ਦਾ ਬਰਥ ਪਲੇਸ ਹੈ ਤੇ ਮੈਂ ਇੱਦਾਂ ਚੱਕ ਕੇ ਆਪਣੇ ਕੋਲ, ਮੇਰੇ ਕੋਲ ਹੁਣ ਵੀ ਹੈਗੀ ਆ ਉਹ ਇੱਥੇ ਸਾਰੇ। ਤੇ ਫਿਰ ਗੁਰੂ ਜੀ ਆਏ ਦਿੱਲੀ ਤੋਂ, ਅਸੀਂ ਫਿਰ ਉੱਥੇ ਬੈਠੇ, ਗੁਰੂ ਜੀ ਦਾ ਨੂੰ ਅਟੈਂਡ ਕੀਤਾ, ਲੰਗਰ ਛਕਿਆ, ਪਿੰਡ ਵਾਲਿਆਂ ਦੇ ਕੋਈ ਫੰਕਸ਼ਨ ਸੀ ਜੀ। ਤੇ ਅਸੀਂ ਫਿਰ ਵਾਪਸ ਆ ਗਏ ਗੁਰੂ ਜੀ ਦੀ ਸਮਾਈਲ ਲੈ ਕੇ। ਗੁਰੂ ਜੀ ਹਮੇਸ਼ਾ ਜਦੋਂ ਵੀ ਮੈਂ ਗੁਰੂ ਜੀ ਨੂੰ ਮਿਲੀ, ਗੁਰੂ ਜੀ ਪੂਰੀ ਫੁੱਲ ਸਮਾਈਲ ਦਿੰਦੇ ਸੀ ਮੈਨੂੰ, ਪੂਰੇ ਖੁਸ਼ ਹੋ ਕੇ, ਤੇ ਮੈਂ ਵੀ ਸਮਾਈਲ ਲੈ ਕੇ ਖੁਸ਼ ਹੁੰਦੀ ਸੀ, ਬਹੁਤ ਖੁਸ਼। ਰੂਹ ਦੀ ਖੁਸ਼ੀ ਦੀ ਮੈਂ ਗੱਲ ਕਰਦੀ ਹਾਂ ਜੀ, ਫਿਜ਼ੀਕਲ ਫੋਰਮ ਦੀ ਨਹੀਂ, ਇੱਕ ਰੂਹ ਦੀ ਇੱਕ ਅਲੱਗ ਖੁਸ਼ੀ ਹੁੰਦੀ ਆ ਜਿਹੜੀ ਇੱਕ ਜਿਸ ਤਰ੍ਹਾਂ ਤੁਸੀਂ ਉਹਨੂੰ ਇੱਕ ਡਿਸਕ੍ਰਾਈਬ ਕਰਨਾ, ਇੱਕ ਰੱਬ ਦੀ ਖੁਸ਼ੀ ਦੇ ਨਾਲ ਥੋੜੀ ਰੂਹ ਦੀ ਜਿਹੜੀ ਖੁਸ਼ੀ ਹੁੰਦੀ ਆ। ਤੇ ਅਸੀਂ ਫਿਰ ਵਾਪਸ ਆ ਗਏ ਇਸ ਤਰ੍ਹਾਂ ਹੀ। ਅਸੀਂ ਫਿਰ ਨਾ ਸਾਨੂੰ 7-8 ਮਹੀਨੇ ਹੋ ਗਏ ਸੀ ਇੰਡੀਆ ਵਿੱਚ ਹੀ, ਸਾਡਾ ਜਾਣ ਦਾ ਕੋਈ ਪ੍ਰੋਗਰਾਮ ਵੀ ਨਹੀਂ ਸੀ ਬਣਦਾ ਪਿਆ ਕਿ ਜਾਣਾ ਤਾਂ ਹੈ, ਚਲੋ ਚਲੇ ਜਾਵਾਂਗੇ। ਮੰਮੀ ਡੈਡੀ ਕੋਲ ਅਸੀਂ ਆਰਾਮ ਨਾਲ ਰਹਿ ਰਹੇ ਸੀ ਆਪਣਾ ਤੇ ਅਸੀਂ ਫਿਰ ਦਿੱਲੀ ਪਹੁੰਚ ਕੇ ਗੁਰੂ ਜੀ ਦੇ ਦਰਸ਼ਨ ਕਰਨ ਜਦੋਂ ਪਹੁੰਚੇ ਤੇ ਗੁਰੂ ਜੀ ਦੇ ਕੋਲ ਲਾਈਨ ਚ ਲੱਗੇ, ਤਾਂ ਗੁਰੂ ਜੀ ਨੇ ਬਹੁਤ ਰੂਡਲੀ ਕਹਿ ਲਓ ਜਾਂ ਏਦਾਂ ਜੇ ਹੋ ਕੇ ਬੋਲੇ, ਕਹਿੰਦੇ ਇੱਥੋਂ ਦੌੜ ਜਾਓ। ਤੇ ਉੱਥੇ ਜਿਹੜੀ ਸੰਗਤ ਸੀ ਉਹ ਸਾਰੇ ਸਾਡੇ ਵੱਲ ਦੇਖਿਆ, ਤਾਂ ਜਾਣਦੇ ਜਿਉਂਦੇ ਤਾਂ ਅਸੀਂ ਕਿਸੇ ਨੂੰ ਹੈ ਨਹੀਂ ਸੀਗੇ ਕਿਉਂਕਿ ਅਸੀਂ ਕਦੀ ਕਿਸੇ ਨੂੰ ਮਿਲੇ ਹੀ ਨਹੀਂ ਸੀ, ਨਾ ਕਿਸੇ ਨਾਲ ਗੱਲ ਕੀਤੀ ਸੀ ਜੀ, ਆਪਣਾ ਜਾਈਦਾ ਸੀ ਵਾਪਸ ਆ ਜਾਈਦਾ ਸੀ। ਸੋ ਅਸੀਂ ਕਿਸੇ ਨੂੰ ਨਹੀਂ ਸੀ ਜਾਣਦੇ ਉੱਥੇ ਦਿੱਲੀ ਵਿੱਚ। ਤੇ ਉਹ ਤੇ ਸੰਗਤ ਨੇ ਏਦਾਂ ਦੇਖਿਆ ਤੇ ਸਾਨੂੰ ਏਦਾਂ ਫੀਲ ਹੋਇਆ, ਮੈਂ ਗੁਰੂ ਜੀ ਕਿੰਨਾ ਏਦਾਂ ਬੋਲੇ ਆ, ਸਾਡਾ ਮਨ ਵੀ ਬੜਾ ਖਰਾਬ ਹੋਇਆ ਕਿਉਂਕਿ ਹਮੇਸ਼ਾ ਹੀ ਸਾਨੂੰ ਗੁਰੂ ਜੀ ਤੋਂ ਪਿਆਰ ਮਿਲਿਆ ਸੀਗਾ। ਤੇ ਫਿਰ ਜਦੋਂ ਏਦਾਂ ਗੁਰੂ ਜੀ ਨੇ ਕਿਹਾ, ਸਾਨੂੰ ਲੱਗਿਆ ਵੀ ਹੁਣ ਅਸੀਂ ਚੱਲੀਏ ਇੱਥੋਂ ਕਿ ਗੁਰੂ ਜੀ ਨਹੀਂ ਸਾਡਾ ਇੱਥੇ ਲਾਈਕ ਕਰਦੇ ਆ ਨਾ।
ਅਸੀਂ ਫਿਰ ਆ ਕੇ ਘਰ ਚ ਹੀ ਫਿਰ ਦੁਬਾਰਾ ਬੈਗ ਪੈਕ ਕੀਤੇ ਸਾਰਾ ਕੁਛ, ਫਿਰ ਮੰਮੀ ਡੈਡੀ ਨੂੰ ਕਹਿ ਕੇ ਕਿ ਅਸੀਂ ਤਾਂ ਹੁਣ ਪਰਮਾਨੈਂਟ ਹੀ ਰਵਾਂਗੇ ਆਸਟ੍ਰੇਲੀਆ ਦੇ ਵਿੱਚ, ਤੇ ਬੱਚੇ ਲੈ ਕੇ ਅਸੀਂ ਫਿਰ ਗੁਰੂ ਜੀ ਦੇ ਕੋਲ ਪਹੁੰਚ ਗਏ ਮਹੀਨੇ ਕੁ ਬਾਅਦ ਮੇਰੇ ਖਿਆਲ ਤੇ, ਹਮੇਸ਼ਾ ਲਈ ਜਦੋਂ ਆਉਣਾ ਸੀ ਇੱਥੇ ਆਸਟ੍ਰੇਲੀਆ ਚ। ਤੇ ਗੁਰੂ ਜੀ ਨਾਲ ਫਿਰ ਗੱਲਾਂ ਬਾਤਾਂ ਕਰਕੇ ਗੁਰੂ ਜੀ ਕਹਿੰਦੇ ਏਦਾਂ ਫਾਰਮ ਲੈ ਲਿਓ ਤੁਸੀਂ, ਏਦਾਂ ਰਹਿਣਾ ਤੁਸੀਂ ਫਾਰਮ ਦੇ ਵਿੱਚ ਰਹਿਣਾ, ਤੇ ਏਦਾਂ ਥੋੜੀਆਂ ਗੱਲਾਂ ਬਾਤਾਂ ਗੁਰੂ ਜੀ ਨਾਲ ਕੀਤੀਆਂ ਸੀ। ਤੇ ਗੁਰੂ ਜੀ ਨੇ ਸਾਨੂੰ ਫਿਰ ਸੀ ਆਫ, ਅਸੀਂ ਗੁਰੂ ਜੀ ਤੋਂ ਆਗਿਆ ਲੈ ਕੇ ਤੇ ਆਸਟ੍ਰੇਲੀਆ ਆ ਗਏ ਜੀ। ਫਿਰ ਅਸੀਂ ਕਿਉਂਕਿ ਫ੍ਰੀ ਹੋ ਗਏ ਸੀ, ਰਾਜ ਕੋਈ ਜੋਬ ਦੀ ਸੀ ਇੰਡੀਆ ਦੇ ਵਿੱਚ, ਤੇ ਸੋ ਸਾਡਾ ਇੰਡੀਆ ਨਾਲ ਇੱਕ ਤਰ੍ਹਾਂ ਦਾ ਕਨੈਕਸ਼ਨ ਗੁਰੂ ਜੀ ਨੇ ਖਤਮ ਹੀ ਕਰਤਾ ਸੀਗਾ। ਸੋ ਫਿਰ ਇੱਥੇ ਆ ਕੇ ਅਸੀਂ ਉਸ ਹਿਸਾਬ ਨਾਲ ਸੋਚਿਆ ਕਿ ਹੁਣ ਪਿੱਛੇ ਤਾਂ ਜਾ ਨਹੀਂ ਸਕਦੇ, ਫਿਰ ਅਸੀਂ ਉਸ ਹਿਸਾਬ ਨਾਲ ਇੱਥੇ ਆਪਣੀ ਸੈਟਲਮੈਂਟ ਕੀਤੀ, ਤੇ ਗੁਰੂ ਜੀ ਦੀ ਕਿਰਪਾ ਦੇ ਨਾਲ ਸਾਰਾ ਕੁਛ ਬਹੁਤ ਸੋਹਣਾ ਹੋਇਆ। ਇਹ ਵੀ ਸਾਰੀ ਗੁਰੂ ਜੀ ਦੀ ਪਲੈਨਿੰਗ ਸੀ ਜੀ, ਮੈਂ ਜ਼ਿਆਦਾ ਤਾਂ ਨਹੀਂ ਬੋਲੂੰਗੀ, ਫਿਰ ਉਹ ਆਪਣੇ ਮੂੰਹੋਂ ਆਪਣੀ ਹੋਈ ਤਾਰੀਫ, ਉਹ ਏਦਾਂ ਲੱਗਦਾ ਕਿ ਇਹ ਜ਼ਿਆਦਾ ਹੀ ਹੋ ਗਿਆ, ਪਰ ਗੁਰੂ ਜੀ ਨੇ ਦੁਨੀਆਂ ਦੇ ਵਿੱਚ ਜੋ ਵੀ ਇੱਕ ਇਨਸਾਨ ਨੂੰ ਇੱਜ਼ਤ ਤੇ ਪਿਆਰ ਨਾਲ ਤੇ ਉਹਦੇ ਨਾਲ ਜਿਹੜਾ ਡਿਗਨਿਟੀ ਨਾਲ ਤੇ ਕਹਿ ਲਓ ਗੁੱਡ ਲਾਈਫ ਸਟਾਈਲ ਨਾਲ ਜੋ ਚੀਜ਼ਾਂ ਚਾਹੀਦੀਆਂ ਇਨਸਾਨ ਨੂੰ ਇਸ ਧਰਤੀ ਤੇ ਆ ਕੇ, ਉਹ ਗੁਰੂ ਜੀ ਨੇ ਸਾਰੀਆਂ ਦਿੱਤੀਆਂ ਜੀ। ਤੇ ਕੋਈ ਏਦਾਂ ਦਾ ਮਨ ਵਿੱਚ ਨਹੀਂ ਰਿਹਾ ਕਿ ਏਦਾਂ ਦਾ ਚੀਜ਼ ਘਰ ਚਾਹੀਦਾ, ਏਦਾਂ ਦੀ ਕਾਰ ਚਾਹੀਦੀ, ਏਦਾਂ ਦਾ, ਉਹ ਗੁਰੂ ਜੀ ਨੇ ਇੱਛਾਵਾਂ ਜਿਹੜੀਆਂ ਹੁੰਦੀਆਂ ਨਾ ਉਹ ਸਾਰੀਆਂ ਪੂਰੀਆਂ ਕੀਤੀਆਂ। ਤੇ ਏਦਾਂ ਮਤਲਬ ਕਿ ਸੱਚੇ ਪਾਤਸ਼ਾਹ ਨੇ ਇਹਨੇ ਉਸ ਪੀਰੀਅਡ ਦੇ ਵਿੱਚ ਗੁਰੂ ਜੀ ਦੇ ਮਿਹਰ ਦੇ ਨਾਲ ਹੀ ਸਾਰਾ ਕੁਛ ਹੋਇਆ ਜੀ। ਉਹ ਤਾਂ ਫਿਰ ਜੇ ਮੈਂ ਏਦਾਂ ਬੋਲਣ ਲੱਗਾ ਤਾਂ ਉਹ ਬੜਾ ਅਜੀਬ ਲੱਗਦਾ, ਪਰ ਹੈ ਉਹ ਗੁਰੂ ਜੀ ਦਾ ਹੀ ਹੈ, ਵਡਿਆਈ ਹੈ ਸਾਰੀ, ਕਿਉਂਕਿ ਅਸੀਂ ਤਾਂ ਕੁਛ ਵੀ ਨਹੀਂ ਹੈਗੇ, ਤੁਹਾਨੂੰ ਪਤਾ ਮੈਂ ਨਾ ਕੋਈ ਪੜ੍ਹੀ ਲਿਖੀ ਆ ਨਾ ਕੁਛ ਆ, ਪਰ ਗੁਰੂ ਜੀ ਦੀ ਮਿਹਰ ਦੇ ਨਾਲ ਸਾਰਾ ਕੁਛ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਗੁਰੂ ਜੀ ਨੇ ਇੱਕ ਜੋ ਇਨਸਾਨ ਨੂੰ ਇਸ ਜੋ ਇੱਥੇ ਮਟੀਰੀਅਲਿਸਟਿਕ ਚੀਜ਼ਾਂ ਨੇ ਉਹ ਸਾਰੀਆਂ ਗੁਰੂ ਜੀ ਨੇ ਸਾਨੂੰ ਦਿੱਤੀਆਂ। ਤੇ ਫਿਰ ਅਸੀਂ ਜਦੋਂ ਵੀ ਇੰਡੀਆ ਜਾਣਾ ਫਿਰ ਪਹਿਲਾਂ ਗੁਰੂ ਜੀ ਦੇ ਕੋਲ ਪਹੁੰਚਣਾ ਅੰਪਾਇਰ ਸਟੇਟ, ਤੇ ਅੰਪਾਇਰ ਸਟੇਟ ਗੁਰੂ ਜੀ ਏਦਾਂ ਹੀ, ਮੈਂ ਜਦੋਂ ਫਸਟ ਟਾਈਮ ਗਈ ਇੱਥੋਂ ਦੁਬਾਰਾ ਤਾਂ ਗੁਰੂ ਜੀ, ਮੈਂ ਨਵਰਾਜ ਭਾਜੀ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਮੈਂ ਗੁਰੂ ਜੀ, ਕਿਉਂਕਿ ਅਸੀਂ ਜਦੋਂ ਜਾਈਦਾ ਹੁੰਦਾ ਨਾ ਜੀ 5 ਵਜੇ ਅਸੀਂ ਗੁਰੂ ਜੀ ਕੋਲ ਪਹੁੰਚ ਜਾਈਦਾ, ਤਾਂ ਗੁਰੂ ਜੀ ਵਾਕ ਕਰਕੇ ਆਉਂਦੇ ਹੁੰਦੇ ਸੀਗੇ, ਤੇ ਵਾਕ ਕਰਕੇ ਆ ਕੇ ਨਮਸਤੇ ਕਰਕੇ ਆਪਣੇ ਰੂਮ ਚ ਚਲੇ ਜਾਂਦੇ ਹੁੰਦੇ ਸੀਗੇ। ਤਾਂ ਮੈਂ ਦੇਖਣਾ ਗੁਰੂ ਜੀ ਵਾਕ ਕਰਦੇ ਨੇ, ਤਾਂ ਮੈਨੂੰ ਲੱਗਿਆ ਕਿ ਮੈਂ ਗੁਰੂ ਜੀ ਲਈ ਸ਼ੂਜ਼ ਲੈ ਕੇ ਜਾ ਸਕਦੀ ਹਾਂ ਇੱਥੋਂ ਆਸਟ੍ਰੇਲੀਆ, ਤਾਂ ਹੋਰ ਮੇਰੇ ਦਿਮਾਗ 'ਚ ਕੋਈ ਚੀਜ਼ ਹੀ ਨਹੀਂ ਆਈ ਜੀ। ਤੇ ਮੈਂ ਉਦੋਂ ਨਾਇਕੀ ਦੇ ਉਸ ਟਾਈਮ ਦੇ ਜਿਹੜੇ ਮਾਡਲ ਸੀਗਾ ਵਿਦਆਊਟ ਲੇਸਿਸ, ਇਹ ਗੱਲ ਹੈਗੀ ਆ 2002-3 ਦੀ ਹੋਣੀ ਆ, ਉਸ ਟਾਈਮ ਦਾ ਜਿਹੜਾ ਨਾਇਕੀ ਮਾਡਲਸ ਜਿਹੜੇ ਬੜੇ ਫੈਂਸੀ ਜੇ ਸ਼ੂਜ਼ ਨਿਕਲੇ ਸੀਗੇ, ਤੇ ਉਹ ਮੈਂ ਗੁਰੂ ਜੀ ਦੇ ਲਈ ਉਹ ਕਹਿੰਦੇ 7 ਨੰਬਰ ਆ ਗੁਰੂ ਜੀ ਦਾ, ਤੇ ਮੈਂ ਗੁਰੂ ਜੀ ਦੇ ਲਈ ਲੈ ਲਏ। ਤੇ ਮੈਂ ਜਦੋਂ ਗੁਰੂ ਜੀ ਨੂੰ ਮੱਥਾ ਟੇਕਿਆ, ਕੋਲੇ ਬਿਠਾਉਂਦੇ ਹੁੰਦੇ ਸੀ ਜਾਂਦੇ ਗੁਰੂ ਜੀ, ਤੇ ਮੈਂ ਗੁਰੂ ਜੀ ਨੂੰ ਬੈਗ ਚੋਂ ਕੱਢ ਕੇ ਮੈਂ ਕਿਹਾ ਗੁਰੂ ਜੀ ਤੁਹਾਡੇ ਲਈ ਸ਼ੂਜ਼ ਲੈ ਕੇ ਆਈ ਸੀ, ਤੇ ਗੁਰੂ ਜੀ ਹੱਸ ਪਏ, ਕੁਛ ਨੀ ਬੋਲੇ ਗੁਰੂ ਜੀ, ਬਸ ਮੈਂ ਏਦਾਂ ਗੁਰੂ ਜੀ ਦੀ ਸੀਟ ਦੇ ਨਾਲ ਰੱਖ ਤੇ ਗੁਰੂ ਜੀ ਹੱਸ ਪਏ। ਤੇ ਗੁਰੂ ਜੀ ਨੇ, ਅਸੀਂ ਤਾਂ ਗੁਰੂ ਜੀ ਤੋਂ ਉਹਨਾਂ ਜੀ ਖਾਧਾ ਹੀ ਖਾਧਾ, ਗੁਰੂ ਜੀ ਨੇ ਮਿਹਰ ਲਿੱਤੀ ਸਾਰਾ ਕੁਛ, ਕਦੀ ਗੁਰੂ ਜੀ ਦੇ ਦਰਬਾਰ ਚ ਕੋਈ ਚੜਾਵਾ ਨੀ ਸੀ, ਕਦੀ ਕੁਛ ਚੜਾਇਆ ਨੀ, ਕਦੀ ਕੁਛ ਵੀ ਨੀ, ਬਸ ਜਾ ਕੇ ਖਾਈਦਾ ਹੀ ਸੀਗਾ, ਗੁਰੂ ਜੀ ਦਾ ਖਾਧਾ ਹੀ ਖਾਧਾ ਅਸੀਂ ਤਾਂ, ਜਾ ਕੇ ਗੁਰੂ ਜੀ ਦਾ ਲੰਗਰ ਖਾਣਾ, ਗੁਰੂ ਜੀ ਦਾ ਪਿਆਰ ਲੈਣਾ, ਗੁਰੂ ਜੀ ਦੀ ਮਿਹਰ ਬਲੈਸਿੰਗ ਲੈਣੀਆਂ, ਤੇ ਦਿੱਤਾ ਸੀ ਕੁਛ ਵੀ ਨੀ, ਬਸ ਜਾ ਕੇ ਉੱਥੇ ਬੈ ਗੁਰੂ ਜੀ ਕੋਲ ਆਪਣਾ ਜਾ ਕੇ ਆ ਜਾਣਾ ਵਾਪਸ। ਤੇ ਫਿਰ ਮੈਂ ਸ਼ੂ ਸਾਈਡ ਤੇ ਰੱਖਤੇ ਗੁਰੂ ਜੀ ਦੀ ਚੇਅਰ ਦੇ ਨਾਲ, ਗੁਰੂ ਜੀ ਕੁਛ ਨੀ ਬੋਲੇ, ਬਸ ਹੱਸ ਪਏ। ਤੇ ਮੈਂ ਬਸ ਜੀ, ਫਿਰ ਇੱਕ ਵਾਰ, ਅੱਛਾ ਮੈਂ ਇੱਕ ਵਾਰ ਨਾ ਏਦਾਂ ਹੀ ਅਸੀਂ ਜਦੋਂ ਗੁਰੂ ਜੀ ਦੇ ਜਾਂਦੇ ਸੀ, ਤੇ ਗੁਰੂ ਜੀ ਨੇ ਮੈਨੂੰ ਇੱਕ ਵਾਰ ਕਿਹਾ ਉੱਪਰ ਜਾ ਕੇ ਬੈਠ ਜਾ, ਮੈਨੂੰ ਜਦੋਂ ਮੈਂ ਮੱਥਾ ਟੇਕਿਆ ਮੈਨੂੰ ਕਹਿੰਦੇ ਉੱਪਰ ਜਾ ਕੇ ਬਹਿ ਜਾ। ਤੇ ਮੈਂ ਜਦੋਂ ਉੱਪਰ ਗਈ ਨਾ ਜੀ, ਉੱਪਰ ਸੰਗਤ ਨੀ ਸੀਗੀ ਕੋਈ ਵੀ, ਗੁਰੂ ਜੀ ਦੇ ਮਦਰ ਬੈਠੇ ਸੀਗੇ, ਤੇ ਗੁਰੂ ਜੀ ਦੇ ਮਦਰ ਬੈਠੇ ਸੀ, ਮਦਰ ਦੇ ਨਾਲ ਉਹਨਾਂ ਦੇ ਪਿੰਡ ਤੋਂ ਕੋਈ ਲੇਡੀ ਆਈ ਹੋਈ ਸੀ, ਉਹ ਵੀ ਬਜ਼ੁਰਗ ਲੇਡੀ ਸੀ, ਉਹ ਬੈਠੀ ਸੀ। ਤੇ ਮੈਂ ਉਦੋਂ ਫਸਟ ਟਾਈਮ ਗੁਰੂ ਜੀ ਦੇ ਮੰਮੀ ਨੂੰ ਦੇਖਿਆ, ਤੇ ਮੈਂ ਜਾ ਕੇ ਏਦਾਂ ਗੋਡਾ ਗੋਡੀ ਹੱਥ ਲਾਤਾ ਜਾ ਕੇ, ਤੇ ਏਦਾਂ ਬੈਠੇ ਗੱਲਾਂ, ਮੇਰਾ ਬੇਟਾ ਵੀ ਮੈਂ ਉੱਪਰ ਲੈ ਗਈ ਸੀਗੀ,
ਤੇ ਉੱਥੇ ਮੈਨੂੰ ਯਾਦ ਹੈ ਉਹਨਾਂ ਦੇ ਜਿਹੜੇ ਨਾਲ ਇੱਕ ਬਜ਼ੁਰਗ ਲੇਡੀ ਬੈਠੀ ਸੀ, ਉਹਨਾਂ ਨੇ ਇੰਨਾ ਬੋਲਿਆ, ਕਹਿੰਦੇ ਆ ਗੜਵੀ ਲੈ ਕੇ ਬੈਠੇ ਹੋਏ ਸੀ ਉਹ, ਕਹਿੰਦੇ ਮੈਨੂੰ ਗੜਵੀ ਦਿੱਤੀ ਆ ਸਾਡੇ ਪਿੰਡ ਵਿੱਚ ਨਾ, ਜਿਹਨਾਂ ਨੇ ਵੀ ਗੁਰੂ ਜੀ ਦੀ ਫੋਟੋ ਨੂੰ ਘੋਲ ਘੋਲ ਕੇ ਗੜਵੀ ਦੇ ਵਿੱਚ ਪੀਤਾ ਸਾਰੇ ਠੀਕ ਹੋ ਗਏ। ਇਹ ਉਹਨਾਂ ਦੇ ਮੈਨੂੰ ਅੱਜ ਵਰਡ ਯਾਦ ਆਏ ਨੇ, ਉਹ ਜਿਹੜੀ ਬਜ਼ੁਰਗ ਲੇਡੀ ਨਾਲ ਬੈਠੀ ਸੀ ਮਾਤਾ ਜੀ ਦੇ ਨਾਲ। ਤੇ ਬਸ ਫਿਰ ਉਹ ਉੱਧਰ ਮੈਂ ਮਾਤਾ ਗੁਰੂ ਜੀ ਦੇ ਮਦਰ ਦੇ ਨਾਲ ਉਸ ਦਿਨ ਉਸ ਰਾਤ ਮੈਂ ਉੱਪਰ ਬੈਠੀ ਜਿੰਨੀ ਦੇਰ ਗੁਰੂ ਜੀ ਦੇ ਸਤਸੰਗ ਹੋਇਆ ਉਦੋਂ। ਤੇ ਮੈਂ ਕਿੱਥੇ ਸੀ ਏਦੀ, ਹਾਂਜੀ ਅਸੀਂ ਆਸਟ੍ਰੇਲੀਆ ਆ ਗਏ। ਇੱਥੇ ਆ ਕੇ ਚਲੋ ਗੁਰੂ ਜੀ ਦੀ ਪੇਹਰ ਨਾਲ ਸੈਟਲ ਵੀ ਹੋ ਗਏ। ਤੇ ਫਿਰ ਸਾਨੂੰ 2000 ਅੱਛਾ ਫਿਰ ਜਦੋਂ ਸਾਨੂੰ ਇੱਥੇ ਜੋ ਸੈਕਿੰਡ ਟਾਈਮ ਆਏ ਤਾਂ ਫਿਰ ਸਾਨੂੰ ਆਏ ਆ ਕੇ ਨਾ ਜੀ ਰੈਂਟ ਤੇ ਘਰ ਲਿੱਤਾ ਸੀ ਅਸੀਂ ਉਦੋਂ। ਤੇ ਸਾਡੇ ਕੋਲੇ ਗੁਰੂ ਜੀ ਦਾ ਇੱਕ ਵਾਰ ਜੋ ਫੋਨ ਆਇਆ ਕਿਸੇ ਦਾ, ਨਹੀਂ ਅੱਛਾ ਗੁਰੂ ਜੀ ਨੇ ਮੈਨੂੰ ਜਾਣ ਲੱਗੇ ਕਿਹਾ ਕਿ ਸੁੱਖੀ ਆਂਟੀ ਨੂੰ ਨੰਬਰ ਦੇ ਦਿਓ ਆਪਣਾ ਫੋਨ ਨੰਬਰ। ਮੈਂ ਕਿਹਾ ਠੀਕ ਹੈ ਗੁਰੂ ਜੀ, ਉੱਥੇ ਜਾ ਕੇ ਜਿਹੜਾ ਵੀ ਫੋਨ ਮਿਲੇਗਾ ਅਸੀਂ ਫਿਰ ਦੇ ਦਾਂਗੇ। ਤੇ ਅਸੀਂ ਫਿਰ ਸੁੱਖੀ ਆਂਟੀ ਨੂੰ ਆਪਣਾ ਫੋਨ ਨੰਬਰ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਸਾਨੂੰ ਆਏ ਇੱਥੇ 6-7 ਮਹੀਨੇ ਹੋ ਗਏ ਸੀ ਤਾਂ ਸਾਨੂੰ ਨਾ ਕੋਈ ਫੋਨ ਆਇਆ ਇੱਥੇ, ਅਸੀਂ ਬ੍ਰਿਸਬੇਨ 'ਚ ਅਸੀਂ ਆ ਕੇ ਰਹੇ ਜੀ। ਤੇ ਬ੍ਰਿਸਬੇਨ ਦੇ ਵਿੱਚ ਹੀ ਤੋਂ ਹੀ ਆਇਆ ਫੋਨ ਕਿ ਮੈਂ ਜਸਟਿਸ ਰਾਜਪੂਤ ਬੋਲ ਰਿਹਾ ਤੇ ਮੈਂ ਇੱਥੇ ਬ੍ਰਿਸਬੇਨ 'ਚ ਫਲਾਣੇ ਹੋਟਲ 'ਚ ਠਹਿਰਿਆ ਹੋਇਆ ਤੇ ਮੈਨੂੰ ਨਾ ਗੁਰੂ ਜੀ ਨੇ ਕਿਹਾ ਕਿ ਤੁਹਾਨੂੰ ਮਿਲ ਕੇ ਆਓ। ਤੇ ਉਹਨਾਂ ਉਹ ਚੰਡੀਗੜ੍ਹ ਦੀ ਸੰਗਤ ਅਸੀਂ ਉਹਨਾਂ ਨਾਲ ਟੱਚ ਵਿੱਚ ਨਹੀਂ ਹੈਗੇ, ਉਦੋਂ ਉਹਨਾਂ ਦਾ ਫੋਨ ਆਇਆ ਸੀ ਸਾਨੂੰ। ਤੇ ਉਦੋਂ ਗੁਰੂ ਜੀ ਅਸੀਂ ਫਿਰ ਰਾਤ ਜਾ ਕੇ ਉਹਨਾਂ ਨੂੰ ਸਿਟੀ ਵਿੱਚੋਂ ਆਪਣੇ ਘਰ ਲੈ ਕੇ ਆਏ। ਫਿਰ ਆਪਾਂ ਜੋ ਵੀ ਉਹਨਾਂ ਨਾਲ ਹੋਸਪਿਟੈਲਿਟੀ ਜਿਸ ਤਰ੍ਹਾਂ ਵੀ ਉਹਨਾਂ ਨੇ ਉਹਨਾਂ ਨੂੰ ਗੋਲ ਕੋਸਟ ਘੁਮਾਇਆ ਸਾਰਾ। ਤੇ ਫਿਰ ਗੱਲਾਂ ਬਾਤਾਂ ਕਹਿੰਦੇ ਗੁਰੂ ਜੀ ਨੇ ਕਿਹਾ ਸੀ ਕਿ ਜਦੋਂ ਵੀ ਤੁਸੀਂ ਜਾਣਾ ਬ੍ਰਿਸਬੇਨ ਜਾਓ ਤੇ ਆ ਮੇਰੀ ਇਹਨਾਂ ਨੂੰ ਬੱਚਿਆਂ ਨੂੰ ਇਹਨਾਂ ਨੂੰ ਸੰਗਤ ਜੋ ਵੀ ਅਸੀਂ ਹੈਗੇ ਹਾਂ ਜੋ ਵੀ ਗੁਰੂ ਜੀ ਦੇ ਹੈਗੇ ਆ ਜੀ ਕਿ ਮਿਲ ਕੇ ਆਉਣਾ ਤੁਸੀਂ। ਤੇ ਕਹਿੰਦੇ ਗੁਰੂ ਜੀ ਨੇ ਕਿਹਾ ਹੈਗਾ। ਤੇ ਫਿਰ ਉਹ ਇਹ ਮੈਨੂੰ ਯਾਦ ਆਇਆ ਤੇ ਫਿਰ ਉਹ ਸਾਨੂੰ ਮਿਲ ਕੇ ਗਏ ਏਦਾਂ ਚੰਡੀਗੜ੍ਹ ਦੇ ਨੇ ਜਸਟਿਸ ਰਾਜਪੂਤ, ਪਰ ਅਸੀਂ ਉਹਨਾਂ ਨਾਲ ਹੁਣ ਟੱਚ ਵਿੱਚ ਨਹੀਂ ਹੈਗੇ। ਤੇ ਏਦਾਂ ਹੀ ਫਿਰ ਅਸੀਂ ਜਦੋਂ ਵੀ ਜਾਣਾ ਗੁਰੂ ਜੀ ਨਾਲ, ਬਸ ਗੁਰੂ ਜੀ ਨੂੰ ਮਿਲ ਕੇ ਆਪਣਾ ਚੰਡੀਗੜ੍ਹ ਚਲੇ ਜਾਣਾ ਹਮੇਸ਼ਾ। ਜਦੋਂ ਵੀ ਸਾਲ ਕੁ ਬਾਅਦ ਉਦੋਂ ਅਸੀਂ ਜਲਦੀ ਚਲੇ ਜਾਈਦਾ ਹੁੰਦਾ ਸੀਗਾ ਇੰਡੀਆ। ਤੇ ਮੇਰੇ ਮੂੰਹ ਤੋਂ ਇੱਕ ਵਾਰ ਇਹ ਵੀ ਨਿਕਲ ਗਿਆ, ਚਲੋ ਮੈਂ ਬਾਅਦ ਚ ਸ਼ਾਇਦ ਆਊਗਾ ਦਿਮਾਗ ਵਿੱਚ। ਤੇ 2007 ਵਿੱਚ ਨਾ ਸਾਨੂੰ ਮੈਂ ਤਾਂ ਨਾ ਚਾਰੇ ਪਾਸੇ ਗੁਰੂ ਜੀ ਦੀਆਂ ਹੀ ਫੋਟੋਆਂ ਨਾ ਜੀ ਆਪਣੇ ਘਰ ਚ ਲਗਾ ਲਈਆਂ ਸੀ। ਅਸੀਂ ਆ ਕੇ ਇੱਥੇ ਨਵਾਂ ਘਰ ਬਣਾਇਆ ਸੀ ਉਦੋਂ ਜਦੋਂ ਸ਼ੁਰੂ ਸ਼ੁਰੂ ਚ ਆਏ ਸੀਗੇ, ਉਦੋਂ ਅਸੀਂ ਆਪ ਕੰਸਟਰਕਸ਼ਨ ਕਰਕੇ ਉਦੋਂ ਛੋਟਾ ਘਰ ਬਣਾਇਆ ਸੀ। ਹੁਣ ਤਾਂ ਗੁਰੂ ਜੀ ਨੇ ਫਾਰਮ ਚ ਕਾਫੀ ਵੱਡਾ ਸਾਨੂੰ ਦਿੱਤਾ ਹੋਇਆ। ਤੇ ਉਦੋਂ ਵੀ ਮੈਂ ਗੁਰੂ ਜੀ ਦੇ ਫੋਟੋਜ਼ ਉੱਥੇ ਪਿਕਚਰਸ ਸਵਰੂਪ ਲਗਾ ਲਏ ਸੀਗੇ। ਤੇ ਮੈਂ ਹੋਰ ਕੋਈ ਗੋਡ ਦੇ ਸਵਰੂਪ ਨਹੀਂ ਸੀ ਰੱਖੇ ਹੋਏ ਆਪਣੇ ਘਰ ਦੇ ਵਿੱਚ। ਇੱਕ ਕੈਲੰਡਰ ਹੁੰਦਾ ਸੀਗਾ ਉਸ ਟਾਈਮ ਦਾ ਤੇ ਉਹ ਗੁਰੂ ਨਾਨਕ ਦੇਵ ਜੀ ਦਾ ਉਹਦੇ ਉੱਤੇ ਕੈਲੰਡਰ ਗੁਰਦੁਆਰੇ ਤੋਂ ਮਿਲਿਆ ਸੀ। ਸਿਰਫ ਉਹ ਇੱਕ ਕੈਲੰਡਰ ਹੁੰਦਾ ਸੀ ਮੇਰੇ ਘਰ ਤੇ ਬਾਕੀ ਗੁਰੂ ਜੀ ਦੇ ਸਵਰੂਪ ਹੁੰਦੇ ਸੀਗੇ। ਤੇ ਮੈਂ 2007 ਦੇ ਵਿੱਚ ਨਵਰਾਜ ਭਾਜੀ ਦਾ ਫੋਨ ਆਇਆ ਕਿ ਏਦਾਂ ਗੁਰੂ ਜੀ ਚੋਲਾ ਛੱਡ ਗਏ ਨੇ। ਤੇ ਉਦੋਂ ਤਾਂ ਜੀ ਇੱਕਦਮ ਏਦਾਂ ਹੋ ਗਿਆ ਕਿ ਸਾਡਾ ਕੀ ਬਣੂਗਾ, ਸਾਡਾ ਤਾਂ ਅਸੀਂ ਤਾਂ ਸਾਰੀ ਦੁਨੀਆ ਹੀ ਛੱਡੀ ਬੈਠੇ ਸੀ, ਈਵਨ ਪੇਰੈਂਟਸ ਨੂੰ, ਰਿਲੇਟਿਵਸ ਨੂੰ, ਫਰੈਂਡਸ ਨੂੰ। ਅਸੀਂ ਆਪਣੇ ਆਪ 'ਚ ਇੰਨੇ ਫੁਲਫਿਲ ਹੋਏ ਹੋਏ ਸੀ ਕਿ ਸਾਡੇ ਨਾਲ ਗੁਰੂ ਜੀ ਨੇ, ਕਿ ਕਿਸੇ ਦੀ ਕੋਈ ਹੈ ਹੀ ਨਹੀਂ ਜ਼ਰੂਰਤ, ਕੋਈ ਲਿੰਕ ਕੋਈ ਲੋਕਾਂ ਦੀ ਕਿਸੇ ਦੀ ਜ਼ਰੂਰਤ ਨਹੀਂ ਹੈ। ਗੁਰੂ ਜੀ ਦੇ ਅੱਗੇ ਅਰਦਾਸ ਕਰੋ, ਤੁਹਾਡੀ ਅਰਦਾਸ ਪੂਰੀ ਹੁੰਦੀ ਹੈ ਤੇ ਤੁਹਾਡੇ ਕੰਮ ਆਪੇ ਹੀ ਹੋਈ ਜਾਂਦੇ ਨੇ। ਜਿਹਨਾਂ ਨੂੰ ਮਿਲਾਉਣਾ ਹੁੰਦਾ ਗੁਰੂ ਜੀ ਮਿਲਾ ਦਿੰਦੇ ਨੇ, ਜਿਹਨਾਂ ਨੂੰ ਦੂਰ ਕਰਨਾ ਹੁੰਦਾ ਗੁਰੂ ਜੀ ਦੂਰ ਕਰ ਦਿੰਦੇ ਨੇ, ਸਾਰਾ ਕੁਛ ਹੀ ਗੁਰੂ ਜੀ ਕਰ ਰਹੇ ਨੇ। ਤੇ ਤੁਹਾਨੂੰ ਕੋਈ ਐਫਰਟ ਕਰਨ ਦੀ ਜ਼ਰੂਰਤ ਹੀ ਨਹੀਂ ਕਿਸੇ ਚੀਜ਼ ਦੇ ਵਿੱਚ, ਕਿ ਆਪਣੀ ਐਫਰਟ ਕਰੋ, ਮਤਲਬ ਆਪਣਾ ਹਾਰਡਵਰਕ ਕਰੋ, ਆਪਣੀਆਂ ਚੀਜ਼ਾਂ ਕਰੋ, ਪਰ ਏਦਾਂ ਨਹੀਂ ਕਿ ਆਊਟ ਆਫ ਦਾ ਵੇ ਜਾ ਕੇ ਨਹੀਂ ਕਿਸੇ ਦੇ ਉੱਤੇ ਕਿਸੇ ਦੇ ਪਿੱਛੇ ਜਾਂ ਕਿਤੇ ਭੱਜਣ ਨੱਠਣ ਦੀ ਜ਼ਰੂਰਤ ਹੈਗੀ। ਸੋ ਗੁਰੂ ਜੀ ਤੇ ਸਭ ਕੁਛ ਸੀਗਾ ਸਾਡਾ। ਤੇ ਫਿਜ਼ੀਕਲ ਫੋਰਮ ਚ ਸਾਡਾ ਗੁਰੂ ਜੀ ਨਾਲ ਇੱਕੋ ਸੀ, ਕਿਉਂਕਿ ਮੈਂ ਆਸਟ੍ਰੇਲੀਆ ਵਿੱਚ ਵੀ ਨਾ ਜਦੋਂ ਅਸੀਂ ਸੌਣਾ ਹੁੰਦਾ ਸੀ ਤੇ ਗੁਰੂ ਜੀ ਦਾ ਜਦੋਂ 7 ਵੱਜਦੇ ਸੀ, ਸਾਡੇ 10-11 ਵੱਜਦੇ ਸੀਗੇ, ਤੇ ਮੈਨੂੰ ਹੋਣਾ ਕਿ ਆ ਗਏ ਹੋਣੇ ਗੁਰੂ ਜੀ, ਅੰਪਾਇਰ ਸਟੇਟ ਬੈਠ ਗਏ ਹੋਣੇ ਆ। ਮੈਂ ਤਾਂ ਸੋਚ ਕੇ ਰਾਤ ਨੂੰ ਰੋਜ਼ ਸੌਣਾ
ਕਿ ਗੁਰੂ ਜੀ ਦਾ ਦਰਬਾਰ ਚੱਲ ਪਿਆ ਹੋਣਾ ਉੱਥੇ ਦਿੱਲੀ ਦੇ ਵਿੱਚ, ਤੇ ਉਹ ਜਦੋਂ ਨਿਊਜ਼ ਆਈ ਤਾਂ ਇਕਦਮ ਏਦਾਂ ਹੋ ਗਿਆ ਕਿ ਇਹ ਕੀ ਹੋ ਗਿਆ, ਸਾਡਾ ਕੀ ਬਣੂਗਾ ਹੁਣ, ਸਾਨੂੰ ਕੌਣ ਸਾਂਭੂਗਾ, ਸਾਨੂੰ ਉਦੋਂ ਪਤਾ ਕੁਛ ਨਹੀਂ ਸੀ ਕਿ ਗੁਰੂ ਜੀ ਏਦਾਂ, ਫਿਰ ਗੁਰੂ ਜੀ ਤਾਂ ਕਿਤੇ ਵੀ ਨਹੀਂ ਜਾਂਦੇ ਉਦੋਂ, ਅਸੀਂ ਇੰਨੀ ਅਕਲ ਵੀ ਹੈ ਨਹੀਂ ਸੀ ਜੀ। ਮੈਂ ਫਿਰ ਉਹ ਕੈਲੰਡਰ ਮੇਰੇ ਕੋਲ ਗੁਰੂ ਨਾਨਕ ਦੇਵ ਜੀ ਦਾ ਸੀ, ਮੈਂ ਕਦੀ ਕੈਲੰਡਰ ਵੱਲ ਦੇਖਾਂ ਤੇ ਕਦੇ ਗੁਰੂ ਜੀ ਦੇ ਸਵਰੂਪਾਂ ਵੱਲ ਦੇਖਾਂ, ਮੈਂ ਕਿਹਾ ਇਹ ਕੀ ਹੋ ਗਿਆ, ਇਹ ਸਾਡੇ ਨਾਲ, ਇਹ ਤਾਂ ਗੱਲ ਠੀਕ ਨਹੀਂ ਹੋਈ ਵੀ ਇਹ ਸਾਡੇ ਨਾਲ ਸਾਡਾ ਬਣੂਗਾ ਕਿ ਇਕਦਮ ਅਸੀਂ ਇਹਦੇ ਅਨਸਿਕਿਓਰ ਜੇ ਹੋ ਗਏ, ਕਿ ਕਿਉਂਕਿ ਗੁਰੂ ਜੀ ਦੇ ਹੀ ਸਿਰ ਤੇ ਅਸੀਂ ਤਾਂ ਟੱਪਦੇ ਫਿਰਦੇ ਸੀ ਕਿ ਸਾਡਾ ਤਾਂ ਸਾਰਾ ਕੁਛ ਹੋ ਰਿਹਾ, ਤੇ ਗੁਰੂ ਜੀ ਹੈਗੇ ਨੇ, ਕੋਈ ਪ੍ਰੋਬਲਮ ਆਈ ਉਹਦੇ ਗੁਰੂ ਜੀ ਨੂੰ ਸੁੱਖੀ ਆਂਟੀ ਨੂੰ ਫੋਨ ਕਰ ਲਾਂਗੇ ਜਾਂ ਕਿਸੇ ਨੂੰ ਕੁਛ ਏਦਾਂ, ਮਤਲਬ ਜੋ ਵੀ ਹੈ, ਤੇ ਹੁਣ ਅਸੀਂ ਕਿਹਦੇ ਨਾਲ ਗੱਲ ਕਰਾਂਗੇ, ਕੌਣ ਹੋਊਗਾ ਸਾਡਾ, ਇਕਦਮ ਏਦਾਂ ਅਸੀਂ ਹੋ ਗਏ। ਤੇ ਪਰ ਫਿਰ ਉਦੋਂ ਕੁਛ ਸਮਝ ਜਾ ਨਹੀਂ ਜੀ ਆ ਰਿਹਾ ਸੀਗਾ, ਪਰ ਚਲੋ, ਪਰ ਫਿਰ ਵੀ ਮੈਂ ਰੂਮ ਤਾਂ ਬਣਾਇਆ ਹੀ ਹੋਇਆ ਸੀ ਗੁਰੂ ਜੀ ਦਾ ਆਪਣੇ ਘਰ ਦੇ ਵਿੱਚ, ਸਾਰੇ ਸਰੂਪ ਉੱਥੇ ਰੱਖੇ ਹੋਏ ਸੀਗੇ, ਤੇ ਪਰ ਮੈਂ ਆਪਣਾ, ਮੈਨੂੰ ਨਾ ਕੁਛ ਪਤਾ ਸੀ ਸੰਗਤ ਦਾ, ਨਾ ਸਤਸੰਗ ਦਾ, ਨਾ ਸਿਰਫ ਇੰਨਾ ਪਤਾ ਸੀ ਕਿ ਗੁਰੂ ਜੀ ਨਾ ਜਦੋਂ ਦਿੱਲੀ ਗਏ ਸੀ ਤਾਂ ਸਾਡੇ ਉੱਥੇ ਪੰਚਕੂਲੇ ਜਨਰਲ ਦਪਿੰਦਰ ਸਿੰਘ ਅੰਕਲ ਨੇ ਉਹਨਾਂ ਦੇ ਘਰ ਸਤਸੰਗ ਸਟਾਰਟ ਕਰਵਾ ਗਏ ਸੀਗੇ ਗੁਰੂ ਜੀ ਦਿੱਲੀ ਜਾਣ ਤੋਂ ਪਹਿਲਾਂ। ਸੋ ਉਹਨਾਂ ਦੇ ਮੈਂ ਸਤਸੰਗ ਉੱਥੇ ਅਟੈਂਡ ਕੀਤੇ ਹੋਏ ਸੀਗੇ ਕਿ ਜਦੋਂ ਵੀ ਇੰਡੀਆ ਜਾਣਾ ਤਾਂ ਜੇ ਉਹਨਾਂ ਦਾ ਉਸ ਦਿਨ ਸਤਸੰਗ ਕਿਤੇ ਆਇਆ ਹੁੰਦਾ ਤਾਂ ਕਿਤੇ ਅਸੀਂ ਉੱਥੇ ਅਟੈਂਡ ਕਰਕੇ ਆਉਂਦੇ ਹੁੰਦੇ ਸੀਗੇ। ਸਿਰਫ ਮੈਨੂੰ ਉਹੀ ਪਤਾ ਸੀ, ਹੋਰ ਮੈਨੂੰ ਕੁਛ ਨਹੀਂ ਸੀ ਪਤਾ ਕਿ ਕਿਤੇ ਹੋਰ ਵੀ ਗੁਰੂ ਜੀ ਦਾ ਕੁਛ ਹੈ। ਸਾਨੂੰ ਬਸ ਇਹੀ ਸੀ ਕਿ ਉਹੀ ਸੰਗਤ ਹੈ, ਉਨੀ ਕੀ ਸੰਗਤ ਹੈ, ਤੇ ਉਹੀ ਬਸ ਬੰਦੇ ਰਹਿਣਗੇ ਤੇ ਸਾਨੂੰ ਹੀ ਪਤਾ ਰਹੇਗਾ ਵੀ ਗੁਰੂ ਜੀ ਏਦਾਂ ਆਏ ਸੀ ਇਸ ਦੁਨੀਆਂ ਤੇ ਸਾਡੇ ਕੋਲ ਸਰੂਪ ਨੇ, ਕਿ ਸਾਨੂੰ ਬਸ ਉੱਥੇ ਹੀ ਸਾਨੂੰ ਇੰਨਾ ਕੀ ਰਹਿ ਗਿਆ, ਸੋਚ ਰਹਿ ਗਈ ਸੀ ਕਿ ਉੱਥੇ ਬਸ ਗੁਰੂ ਜੀ ਸਿਮਟ ਕੇ ਰਹਿ ਜਾਣਗੇ, ਕਿ ਬਸ ਉਨੀ ਕੀ ਸੰਗਤ ਦੇ ਵਿੱਚ ਹੀ, ਤੇ ਉਸ ਤੋਂ ਅੱਗੇ ਨੀ ਸਾਨੂੰ ਪਤਾ ਕੀ ਹੋਏਗਾ ਜਾਂ ਕੀ ਹੈ, ਨਾ ਸਾਡੇ ਥੋਟ ਕੋਈ ਆਈ ਬਸ। ਪਰ ਮੈਂ ਆਪਣੇ ਗੁਰੂ ਜੀ ਨਾਲ ਇੱਕ ਅਟੈਚਮੈਂਟ ਹਮੇਸ਼ਾ ਰੱਖੀ ਰੂਮ ਦੇ ਵਿੱਚ, ਉੱਥੇ ਪਾਠ ਕਰਨਾ, ਉੱਥੇ ਅਗਰਬੱਤੀ ਲਗਾਉਣੀ, ਉੱਥੇ ਜਦੋਂ ਵੀ ਗੁਰੂ ਜੀ ਦਾ ਬਰਥਡੇ ਆਇਆ 7th of July ਨੂੰ, ਤਾਂ ਅਸੀਂ ਸਾਰੀ ਫੈਮਿਲੀ ਨੇ ਉੱਥੇ ਆਪਣਾ ਕਦੀ ਕੱਪ ਕੇਕਸ ਰੱਖ ਲੈਣੇ, ਕਦੀ ਪਕੌੜੇ ਬਣਾ ਲੈਣੇ, ਕਦੀ ਚਾਹ ਪ੍ਰਸ਼ਾਦ ਦੇ ਨਾਲ ਉੱਥੇ, ਬਸ ਅਸੀਂ ਸ਼ਾਮ ਨੂੰ ਉਹਨਾਂ ਛੋਟਾ ਜਿਹਾ ਆਪਣਾ ਉਸ ਰੂਮ ਦੇ ਵਿੱਚ ਗੁਰੂ ਜੀ ਦੇ ਨਾਲ ਬੈਠ ਕੇ ਆਪਣਾ ਕਰ ਲੈਣਾ। ਹੋਰ ਸਾਨੂੰ ਕੁਛ ਨਹੀਂ ਸੀ ਪਤਾ, ਕੋਈ ਸੰਗਤ ਵੱਧ ਰਹੀ ਹੈ ਜਾਂ ਗੁਰੂ ਜੀ ਦਾ ਸਤਸੰਗ ਕੀ ਹੁੰਦਾ ਜਾਂ ਕਿਤੇ ਲਾਈਫ ਕਿਤੇ ਹੋ ਵੀ ਰਿਹਾ, ਨਾ ਕੁਛ, ਕੋਈ ਆਈਡੀਆ ਨਹੀਂ ਸੀ ਜੀ ਸਾਨੂੰ। ਤੇ ਏਦਾਂ ਹੀ ਅਸੀਂ ਜਦੋਂ 2007 ਚ ਸੱਚੇ ਪਾਤਸ਼ਾਹ ਨੇ ਚੋਲਾ ਛੱਡਿਆ ਤੇ 2008 ਸਾਡਾ ਇੰਡੀਆ ਦਾ ਪ੍ਰੋਗਰਾਮ ਬਣਿਆ, ਤੇ ਅਸੀਂ ਬੜੇ ਮੰਦਰ ਉਦੋਂ ਪਹੁੰਚੇ ਆਫਟਰ ਗੁਰੂ ਜੀ। ਤੇ ਜਦੋਂ ਬੜੇ ਮੰਦਰ ਗਏ ਤਾਂ ਉਦੋਂ ਉਹਨਾਂ ਚ ਉੱਥੇ ਕੋਈ ਸੰਗਤ ਨਹੀਂ ਸੀ, ਚਾਰ ਪੰਜ ਸੰਗਤ ਬੈਠੀ ਸੀ ਗੇਟ ਦੇ ਕੋਲ, ਉੱਥੇ ਉਦੋਂ ਜੋੜਾ ਜੋੜੇ ਵੀ ਉੱਥੇ ਸ਼ੂਜ਼ ਉੱਥੇ ਰੱਖਦੇ ਸੀ, ਉੱਥੇ ਸਮੋਸੇ ਜੇ ਰੱਖੇ ਹੋਏ ਸੀ ਤੇ ਚਾਹ ਪ੍ਰਸ਼ਾਦ ਰੱਖਿਆ ਸੀ, ਬਸ ਉਹੀ ਆਪਸ ਚ ਪੰਜ ਛੇ ਜਣੇ ਬੈਠੇ ਸੀ, ਤੇ ਅਸੀਂ ਵੀ ਉਦੋਂ ਪਹੁੰਚ ਗਏ ਤੇ ਅਸੀਂ ਵੀ ਉੱਥੇ ਹੀ ਖਾ ਲਿਆ। ਹੈਲੋ, ਹਾਂਜੀ, ਤੇ ਮੈਂ, ਮੇਰੇ ਕੋਲ ਕੈਮਰਾ ਸੀਗਾ ਤੇ ਮੈਂ ਕੈਮਰੇ ਨਾਲ ਸਾਰੇ ਬੜੇ ਮੰਦਰ ਦੀਆਂ ਅੰਦਰ ਬਾਹਰ ਫੋਟੋਆਂ ਖਿੱਚਦੀ ਘੁੰਮੀ ਫਿਰੀ ਗਈ ਸਾਰੇ ਪਾਸੇ, ਕੋਈ ਹੈ ਹੀ ਨਹੀਂ ਸੀਗਾ। ਬਸ ਅਸੀਂ ਉਦੋਂ ਦੇਖਿਆ ਕਿ ਇੱਥੇ ਤਾਂ ਕੋਈ ਹੈ ਹੀ ਨਹੀਂ ਹੈ, ਕੋਈ ਪੁੱਛਦਾ ਵੀ ਨਹੀਂ, ਕੋਈ ਸੰਗਤ ਹੈ ਹੀ ਨਹੀਂ ਸੀ ਜੀ, ਖਾਲੀ ਪਿਆ ਸੀ ਬੜਾ ਮੰਦਰ। ਇਹ 2008 ਦੀ ਗੱਲ ਹੈ ਤੇ ਬਹੁਤ ਥੋੜੇ ਬੰਦੇ ਸੀਗੇ, ਤੇ ਆਪਣਾ ਅਸੀਂ ਆਪਣਾ ਉੱਥੇ ਟੈਕਸੀ ਚ ਗਏ ਸੀ ਤੇ ਅਸੀਂ ਆ ਗਏ। ਉਸ ਤੋਂ ਬਾਅਦ ਨਾ ਫਿਰ ਮੈਂ ਕਦੀ ਬੜੇ ਮੰਦਰ ਨਹੀਂ ਗਈ। ਉਸ ਤੋਂ ਬਾਅਦ ਸਾਨੂੰ, ਅਸੀਂ ਆਉਣਾ ਇੰਡੀਆ ਆਉਣਾ ਤੇ ਆਪਣਾ ਚੰਡੀਗੜ੍ਹ ਚਲੇ ਜਾਣਾ, ਚੰਡੀਗੜ੍ਹ ਤੋਂ ਆਪਣਾ ਸਿੱਧਾ ਏਅਰਪੋਰਟ, ਬਸ ਉਹ ਸਾਡਾ ਚੱਲਦਾ ਰਿਹਾ। ਪਰ ਗੁਰੂ ਜੀ ਨਾਲ ਮੇਰਾ ਆਪਣਾ ਇੱਕ 1-to-1 ਰਿਹਾ, ਪਰ ਅਸੀਂ ਫਿਰ ਬੜੇ ਮੰਦਰ ਵੀ ਨਹੀਂ ਆਏ ਦੁਬਾਰਾ। ਤੇ ਪਰ ਫਿਰ ਇੱਕ ਵਾਰ ਏਦਾਂ ਹੀ 10, 11, 12, 13 ਦੀ ਗੱਲ ਹੈ, 13 ਚ ਅਸੀਂ ਫਿਰ ਜਦੋਂ ਗਏ ਤਾਂ ਸਾਡੇ ਮਨ ਚ ਆਇਆ ਕਿ ਬੜੇ ਮੰਦਰ ਜਾ ਕੇ ਆਈਏ। ਤੇ
ਜਦੋਂ ਅਸੀਂ ਉਸ ਦਿਨ ਸਾਨੂੰ ਲੱਗਿਆ ਕਿ ਬੱਚੇ ਵੀ ਵੱਡੇ ਨੇ, ਅਸੀਂ ਦਿੱਲੀ ਵੀ ਘੁੰਮਾ ਦਈਏ, ਤਾਂ ਅਸੀਂ 3-4 ਦਿਨ ਉੱਥੇ ਸਟੇ ਕੀਤੀ, ਤਾਂ ਆਪਣਾ ਨਹੀਂ 2 ਦਿਨ ਸਟੇ ਕੀਤੀ, ਤਾਂ ਲਾਲ ਕਿਲਾ ਇੱਧਰ ਉੱਧਰ ਕਿ ਚਲੋ ਸੀਸ ਗੰਜ ਗੁਰਦੁਆਰਾ ਸਾਹਿਬ ਸਾਰੇ ਬੰਗਲਾ ਸਾਹਿਬ ਕਿ ਘੁੰਮ ਲਈਏ, ਸਾਰਾ ਦਿਖਾ ਦਈਏ ਇਹਨਾਂ ਨੂੰ। ਤੇ ਜਦੋਂ ਅਸੀਂ ਘੁੰਮ ਰਹੇ ਸੀ ਸਾਰੀ ਦਿੱਲੀ ਦੇ ਵਿੱਚ ਟੈਕਸੀ ਲੈ ਕੇ, ਤਾਂ ਨਾ ਮੈਂ ਇਹ 13 ਦੀ ਗੱਲ ਹੈ ਜੀ, ਆਫਟਰ 8 ਤੋਂ ਬਾਅਦ ਮੈਂ ਨੀ ਗੁਰੂ ਜੀ ਦੇ ਬੜੇ ਮੰਦਰ ਗਈ। ਤੇ 13 ਦੇ ਵਿੱਚ ਜਦੋਂ ਮੈਂ ਦੇਖਿਆ ਕਿ ਕਾਰਾਂ ਦੇ ਵਿੱਚ ਗੁਰੂ ਜੀ ਪਿੱਛੇ ਲਿਖਿਆ ਗੁਰੂ ਜੀ ਗੁਰੂ ਜੀ ਗੁਰੂ ਜੀ, ਮੈਂ ਕਿਹਾ ਪਤਾ ਨੀ ਕੌਣ ਗੁਰੂ ਜੀ, ਕਿਉਂਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਗੁਰੂ ਜੀ ਇੰਨਾ ਜ਼ਿਆਦਾ। ਮੈਂ ਤਾਂ ਸੋਚਿਆ ਸੀ ਅਸੀਂ 19 ਕੁ ਸੰਗਤ ਚ, ਮੈਨੂੰ ਤਾਂ ਕਿਸੇ ਸੰਗਤ ਦਾ ਵੀ ਨਹੀਂ ਸੀ ਪਤਾ ਕਿ ਉਹ ਸੰਗਤ ਵੀ ਗੁਰੂ ਜੀ ਨੂੰ ਯਾਦ ਕਰਦੀ ਹੈ ਕਿ ਨਹੀਂ ਕਰਦੀ। ਤੇ ਮੇਰੇ ਕੋਲ ਤਾਂ ਬਲੈਸਡ ਗੁਰੂ ਜੀ ਦੇ ਸਵਰੂਪ ਸੀ, ਸੋ ਮੈਂ ਤਾਂ ਉਹ ਆਪਣੇ ਕੋਲ ਰੱਖੇ ਹੋਏ ਸੀਗੇ, ਤੇ ਮੈਨੂੰ ਕੋਈ ਆਈਡੀਆ ਨਹੀਂ ਸੀ, ਬਿਲਕੁਲ ਵੀ ਨਹੀਂ ਸੀ ਆਈਡੀਆ, ਕਿਉਂਕਿ ਪੰਚਕੂਲੇ ਵੀ ਗੁਰੂ ਜੀ ਦੀ ਜਿਹੜੀ ਸੰਗਤ ਅੰਕਲ ਦੇ ਘਰ ਹੁੰਦੀ ਸੀ ਉਹ ਵੀ ਪੁਰਾਣੀ ਸੰਗਤ ਹੀ ਉਦੋਂ ਆਉਂਦੀ ਹੁੰਦੀ ਸੀ, 19 ਕੀ ਜਿਹੜੀ ਹਾਲ 'ਚ ਫਿੱਟ ਹੋ ਜਾਂਦੀ ਸੀ। ਤੇ ਨਾ ਕਦੀ ਸੋਚਿਆ ਸੀਗਾ ਕਿ ਗੁਰੂ ਜੀ, ਸੋ ਮੈਂ ਗੁਰੂ ਜੀ ਦੇਖਿਆ ਕਾਰਾਂ ਦੇ ਉੱਤੇ ਏਦਾਂ ਉੱਦਾਂ, ਮੈਂ ਕਿਹਾ ਪਤਾ ਨੀ ਕੌਣ ਨੇ ਗੁਰੂ ਜੀ, ਕੋਈ ਪਤਾ ਨੀ, ਪਰ ਦਿਖਿਆ ਬਹੁਤ ਜ਼ਿਆਦਾ ਮੈਨੂੰ ਸਾਰੀ ਦਿੱਲੀ ਦੇ ਵਿੱਚ। ਤੇ ਅਸੀਂ ਸ਼ਾਮ ਨੂੰ ਜਾਣਾ ਸੀਗਾ ਬੜੇ ਮੰਦਰ, ਤਾਂ ਅਸੀਂ ਜਦੋਂ ਨਹਾ ਧੋ ਕੇ ਆਪਣਾ ਸ਼ਾਮ ਨੂੰ ਬੱਚੇ ਲੈ ਕੇ 13 ਦੇ ਵਿੱਚ ਗੁਰੂ ਜੀ ਦੇ ਬੜੇ ਮੰਦਰ ਪਹੁੰਚੇ, ਤਾਂ ਉੱਥੇ ਲਾਈਨ ਲੱਗੀ ਹੋਈ ਕਾਰਾਂ ਦੀ ਜਿਹਨਾਂ ਦੇ ਉੱਤੇ ਗੁਰੂ ਜੀ ਲਿਖਿਆ ਹੋਇਆ। ਤੇ ਮੇਰੀ ਬੇਟੀ ਵੀ, ਅਸੀਂ ਸਾਰੇ ਜਿਹਨੇ ਪੜ੍ਹਦੇ ਰਹੇ ਸਾਰਾ ਦਿਨ ਗੁਰੂ ਜੀ ਸਾਰਾ ਦਿਨ ਦਿੱਲੀ ਘੁੰਮਦੇ ਫਿਰਦੇ। ਤੇ ਮੈਂ ਕਿਹਾ ਓ ਮਾਈ ਗੋਡ, ਇਹ ਸਾਡੇ ਗੁਰੂ ਜੀ ਇੰਨੀਆਂ ਕਾਰਾਂ ਦੇ ਉੱਤੇ, ਇਹ ਕਿਵੇਂ ਹੋ ਗਿਆ? ਇਕਦਮ ਸਾਨੂੰ ਸ਼ੌਕ ਜਿਹਾ ਲੱਗਿਆ ਕਿ ਗੁਰੂ ਜੀ ਤਾਂ ਹੈ ਹੀ ਨੀ ਫਿਜ਼ੀਕਲ ਫਾਰਮ ਵਿੱਚ, ਤੇ ਇੰਨੀਆਂ ਕਾਰਾਂ ਵਿੱਚ ਗੁਰੂ ਜੀ ਕਿੱਦਾਂ ਆ ਗਏ? ਤੇ ਜਦੋਂ ਉੱਥੇ ਇੰਨੀ ਲਾਈਨ ਦੇਖੀ ਇੰਨਾ ਜ਼ਿਆਦਾ, ਤੇ ਫਿਰ ਮੇਰੀਆਂ ਅੱਖਾਂ ਭਰੇ ਆਈਆਂ, ਮੈਂ ਕਿਹਾ ਓ ਮਾਈ ਗੋਡ। ਤੇ ਉੱਥੇ ਇੰਨਾ ਰਸ਼ ਦੇਖਿਆ, 13 ਦੇ ਵਿੱਚ ਹਲੇ ਇੰਨਾ ਨਹੀਂ ਸੀ, ਪਰ ਫਿਰ ਵੀ ਜਦੋਂ ਮੈਂ 8 ਵਿੱਚ ਆਈ ਸੀ ਉਹਦੇ ਹਿਸਾਬ ਦੇ ਨਾਲ ਤਾਂ ਬਹੁਤ ਜ਼ਿਆਦਾ ਰਸ਼ ਸੀਗਾ। ਤੇ ਮੈਂ ਤਾਂ ਇਕਦਮ ਏਦਾਂ ਸੀ, ਰਾਜ ਵੀ ਮੈਂ ਵੀ ਅਸੀਂ ਸਾਰੇ ਜਣੇ ਏਦਾਂ ਹੋ ਗਏ ਕਿ ਓ ਮਾਈ ਗੋਡ, ਇਹ ਗੁਰੂ ਜੀ ਇੰਨੇ ਫੈਲ ਗਏ ਨੇ ਸਾਡੇ, ਇੰਨੇ ਇਹਨਾਂ ਦਾ ਪ੍ਰਤਾਪ ਇੰਨਾ ਜ਼ਿਆਦਾ ਗੁਰੂ ਜੀ ਦਾ। ਤੇ ਮੈਨੂੰ ਇੰਨੀ ਖੁਸ਼ੀ ਹੋਈ ਕਿ ਇੰਨੇ ਸੱਚੇ ਰੱਬ ਨੂੰ, ਰੱਬ ਤੇ ਸਾਨੂੰ ਰੱਬ ਨਾਲ ਜੋੜਿਆ, ਰੱਬ ਨੇ ਸਾਨੂੰ ਆਪਣੇ ਨਾਲ, ਕਿ ਅੱਜ ਦੁਨੀਆਂ ਇੰਨੀ ਜੁੜ ਗਈ ਆ। ਤੇ ਫਿਰ ਅਸੀਂ ਜਦੋਂ ਅੰਦਰ ਗਏ ਤੇ ਫਿਰ ਅਸੀਂ ਦੇਖਿਆ ਕਿ ਇੱਕ ਲੋਟ ਨੂੰ ਉਠਾਉਂਦੇ ਆ, ਇੱਕ ਲੋਟ ਫਿਰ ਅੰਦਰ ਜਾਂਦਾ, ਫਿਰ ਤੀਜਾ ਉੱਠਦਾ, ਫਿਰ ਵੀ ਇੰਨੇ ਲੋਕੀ ਆ ਰਹੇ ਨੇ, ਤੇ ਇੰਨਾ ਭਰਿਆ ਪਿਆ ਬੜਾ ਮੰਦਰ, ਬੜਾ ਹੀ ਅੱਛਾ ਲੱਗਿਆ, ਬੜੀ ਖੁਸ਼ੀ ਹੋਈ ਦੇਖ ਕੇ। ਤੇ ਅਸੀਂ ਤਾਂ ਐ ਫੁੱਲ ਖੁਸ਼ ਹੋ ਗਏ ਦੇਖ ਕੇ ਕਿ ਗੁਰੂ ਜੀ ਇੰਨਾ, ਤੁਹਾਡਾ ਤਾਂ ਇੱਥੇ ਰੌਣਕਾਂ ਲੱਗੀਆਂ ਪਈਆਂ ਨੇ। ਤੇ ਫਿਰ 13 ਤੋਂ ਬਾਅਦ ਨਾ ਜੀ, ਫਿਰ ਅਸੀਂ ਫਿਰ ਆਈ ਥਿੰਕ ਫਿਰ 2 ਸਾਲ ਬਾਅਦ ਫਿਰ ਬੱਚੇ ਵੱਡੇ ਹੋ ਗਏ, ਫਿਰ ਸਾਡੇ ਤੋਂ ਹਰ ਸਾਲ ਵੀ ਨਹੀਂ ਸੀ ਆਇਆ ਜਾਂਦਾ। ਸੋ ਫਿਰ ਇੱਕ ਵਾਰ ਨਾ ਮੈਂ ਗੁਰੂ ਜੀ ਦੇ ਕੋਲੇ ਬੈਠੇ ਏਦਾਂ ਮੇਰੇ ਮੂੰਹ ਚੋਂ ਨਿਕਲ ਗਿਆ ਸੀ ਕਿ ਗੁਰੂ ਜੀ ਮੈਂ ਤਾਂ ਆਸਟ੍ਰੇਲੀਆ ਤੋਂ ਆਇਆ ਕਰਨਾ, ਤੁਹਾਨੂੰ ਹੀ ਮਿਲ ਕੇ ਵਾਪਸ ਚਲੇ ਜਾਇਆ ਕਰਨਾ, ਮੈਂ ਨੀ ਇੱਥੇ ਕਿਸੇ ਨੂੰ ਮਿਲਣਾ, ਮੈਂ ਤਾਂ ਤੁਹਾਨੂੰ ਹੀ ਮਿਲਿਆ ਕਰਨਾ। ਪਰ ਅਸੀਂ ਗੁਰੂ ਜੀ ਤੋਂ ਬਾਅਦ ਬੜੇ ਮੰਦਰ ਵੀ ਆਉਣਾ ਛੱਡਤਾ ਸੀ, ਸਿੱਧੇ ਚੰਡੀਗੜ੍ਹ ਚਲੇ ਜਾਣਾ, ਗੁਰੂ ਜੀ ਕੋਲ ਆਈਦਾ ਵੀ ਨਹੀਂ ਸੀਗਾ। ਤੇ ਫਿਰ ਮੇਰੇ 18 ਚ ਮੇਰੇ ਹਸਬੈਂਡ ਨੂੰ 17 ਚ ਪ੍ਰੋਬਲਮ ਆਈ ਕਿਡਨੀ ਦੀ, ਤੇ ਸਾਨੂੰ ਜਦੋਂ ਪਤਾ ਲੱਗੀ ਨਿਊਜ਼, ਤਾਂ ਇੱਕਦਮ ਸਾਨੂੰ ਫਿਰ ਗੁਰੂ ਜੀ, ਅਸੀਂ ਫਿਰ ਸਿੱਧੀ ਇੱਕਦਮ ਫਲਾਈਟ ਨਾ ਜੀ ਬਿਜ਼ਨਸ ਕਲਾਸ ਲੈ ਕੇ ਸਿੱਧਾ ਹੀ ਬੜੇ ਮੰਦਰ, 6 ਦਿਨਾਂ ਦਾ ਅਸੀਂ ਹੋਟਲ ਬੁੱਕ ਕੀਤਾ ਐਰੋ ਸਿਟੀ ਦੇ ਵਿੱਚ, ਤੇ ਉੱਥੇ ਰਹੇ। ਤੇ ਅਸੀਂ ਨਾ ਕਿਸੇ ਪੇਰੈਂਟਸ ਨੂੰ ਫੋਨ ਕੀਤਾ, ਨਾ ਕਿਸੇ ਫੈਮਿਲੀ ਨੂੰ ਫੋਨ ਕੀਤਾ, ਨਾ ਕਿਸੇ ਫਰੈਂਡਸ ਨੂੰ ਫੋਨ ਕੀਤਾ ਕਿ ਅਸੀਂ ਦਿੱਲੀ ਆਏ ਹੋਏ ਹਾਂ। ਅਸੀਂ ਦੋਨੋਂ ਜਣੇ ਆ ਕੇ ਤੇ ਗੁਰੂ ਜੀ ਦਾ ਦਰਬਾਰ, ਵੈਡਨਸਡੇ ਅਸੀਂ ਪਹੁੰਚੇ ਰਾਤ ਨੂੰ, ਤੇ ਥਰਸਡੇ ਫਰਾਈਡੇ ਸੈਟਰਡੇ ਸੰਡੇ, ਤੇ ਮੰਡੇ ਦੀ ਸਾਡੀ ਫਲਾਈਟ ਵਾਪਸ ਸੀਗੀ। ਅਸੀਂ ਸਿਰਫ ਗੁਰੂ ਜੀ ਨੂੰ ਹੀ ਮਿਲੇ, ਕਿਸੇ ਨੂੰ ਨਹੀਂ। ਮੈਂ ਕਿਹਾ ਉਦੋਂ ਗੁਰੂ ਜੀ ਦੇ ਅੱਗੇ ਮੇਰੇ ਨਿਕਲ ਗਿਆ ਸੀ ਕਿ ਗੁਰੂ ਜੀ ਤੁਹਾਨੂੰ ਹੀ ਮਿਲ ਕੇ ਜਾਣਾ, ਤੇ ਮੁੜ ਕੇ ਮੈਂ ਗੁਰੂ ਜੀ ਦੇ ਦਰਬਾਰ ਵੀ ਨਹੀਂ ਸੀ ਆਈ। ਤੇ ਉਦੋਂ ਫਿਰ ਅਸੀਂ 5 ਦਿਨ ਸਿਰਫ ਗੁਰੂ ਜੀ ਨੂੰ ਹੀ ਮਿਲੇ, ਕੋਈ ਫੋਨ ਕਾਲ ਕਿਸੇ ਨਾਲ ਗੱਲ ਨਹੀਂ ਕੀਤੀ,
कुछ चेक नहीं किया, सिर्फ 5 दिन असि गुरु जी नाल ही जुड़े, गुरु जी दे ही बस गुणगान किया कि गुरु जी इस मुसीबत चो कढ़ो, ते सच्चे पातशाह ने कढ़िया भी। चलो दुख तल वो लेने होंगे पर सब एंड ऑफ द डे सब ठीक हो जाए, वो हो गया जी। ते मैं जो उदो पहुंची थर्सडे नू गुरु जी दे दरबार, फर्स्ट टाइम जो असि 5 दिन सिर्फ गुरु जी नू मिलन आए इंडिया दे विच, ते उदो इन्ना रश सी 17 दे विच बहुत ही ज्यादा, मैं ते असी सारा लाइना च लग के बार वेट करके घंटा, फिर जो गेट खुले ते असी सारा दरबार गुरु जी दा अटेंड करके, क्योंकि असी आप बड़े परेशान सीगे, सो असी क्वाइटली सारा कुछ जिवें जिवें उत्थे गुरु जी दा सारा एन दिल ला के उत्थे असी गुरु जी नाल जिवें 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 होया उवें कीता, लंगर छक के जदों बाहर आ रहे सीगे तां मेरे मन च सिर्फ इन्नी कु थॉट आई, मैं कहा गुरु जी हुण तां थोड़े इन्ना रश हो गया, थोड़े दर्शन करने ही औखे हो गए, तां बाहरों आके गुरु जी तां बड़ा ही उह हो गया कि इन्ने बंदा बीमार भी होवे तां उह वी इदां लाइना दे विच है ना, वी बड़ा ही उह हैगा। ते हले मेरी थॉट ही चलदी पई सी, मैं तुरदी आ रही सी लाइन दे विच अपने शूज पा के, ते अपनी टैक्सी तक पहुंची सी क्योंकि गुरु जी दे बड़े मंदिर दे नाल ही वो पार्किंग च लगी सी। मैं हले बैठी इन्नी नूं किसी ने नॉक किया मैनूं, ते जदों नॉक किया तां उह जिहड़ा फैमिली सी कि उह कहिंदे जी तुसीं सानूं टी सैक्शन ते उतार दोगे। मैं कहा आजो आजो, ते ओ जदों बैठे आंटी, ते मैं क्या जी मैनूं गुरु जी दे ना चोले चाहिदे आ, कित्थों मिलदे ने? कहिंदे तुसीं मेरा नंबर लो, ते मैं उहनां नूं नंबर दित्ता, ते असीं वट्सएप ते उदों एक दूजे नाल कनैक्ट होए। तो मैनूं कहिंदे मैंने ना आपको माथा टिकाना, हर मैं थर्सडे आती हूँ इतने सालों से आ रही हूँ, मैंने आपको हर थर्सडे माथा टिकाना। मैनूं ये भी नहीं सी पता जी माथा टिकाना इत्थे की हुंदा, क्योंकि इत्थे तो फोन बंद हुंदे आ, फोन अलाउड ही नहीं है। पर वो कहंदे नहीं मैंने आपको माथा टिकाना, बस मेरे को है कि आपको मैंने हर थर्सडे माथा टिकाना, आपने माथा टेकना ना। मैं उन्होंने दस्या सी इत्थे सानू असी कोई बीमार है जां कुछ है, असी तां इही दस्या सी जी असी बाहरों आए हैं ते गुरु जी दे दर्शन करन आए हैं। ते उस तो बाद ना जी असी वापस आ गए, जदों असी 5 डेज गुरु जी दा दरबार अटेंड करके, मंडे शाम की साड़ी फ्लाइट सी, वैडनसडे असी आए सी ते मंडे शाम की साड़ी फ्लाइट सी। ते गुरु जी दा मंडे सवेरे असी बड़ा मंदिर दरबार अटेंड करके, ते शाम दी फ्लाइट तो सी वापस आए। उस तो बाद 2-3 साल मेरे हस्बैंड ने प्रॉब्लम चो निकले, ते एवरी थर्सडे उन्हां दा फोन आया साढ़े घर, कोई एक भी उस आंटी ने थर्सडे मिस नहीं किया जिस दिन सानू मत्था नहीं टिकाया। साढ़े रात दे 11 बजे होंदे सीगे, 10-11, ते उन्होंने फोन लगा देना गुरु जी दे बड़े मंदिर अंदर दरबार दे विच जाके 1-2 मिंट लई, कदी कदी 5-5 मिंट भी, कदी 10-10 मिंट भी, ते जिन्नी गुरबाणी उत्थे गुरु जी दे शब्द चलदे सी, ते असी हाथ जोड़ के अपने बैड्स दे उत्ते बैठ जाईदा सी नेरे विच ही, ते मत्था टेकीदा सीगा, ते राज फिर ठीक हो गए। ते उन्होंने एवरी थर्सडे टिकाया, ते असी साडा दोबारा प्रोग्राम बनिया जी इंडिया जांदा 2020 फैबररी दे विच शिवरात्रि ते, ते 2020 दी फैब दे विच शिवरात्रि ते असी इंडिया सी, ते शिवरात्रि 2020 दी फ्राइडे सी, सो थर्सडे बड़ा मंदिर बंद सी। तां ओ आंटी कहंदे मैं गुड़गांव च साडे घर आ जाओ तुसी। सो ये देखो भी 3 साल 17, 18, 19 सानू उन्होंने एवरी थर्सडे मत्था टिकाया, ते जिहड़ा थर्सडे उन्होंने मत्था नहीं सी टिकाना, मंदिर बंद सी शिवरात्रि दी उहदे करके तैयारियां करके, ते ओ दिन असी ओ आंटी दे घर बैठे सीगे, ते उत्थे असी खाना खादा उन्हां दे कोल जाके। मैं कहा देखो आंटी आज आप भी इन्ने साल तुसी सानू एवरी थर्सडे मत्था टिकाया, ते जिहड़े थर्सडे तुसी नहीं टिका सकदे सी, मंदिर बंद सीगा, ते उस दिन असी थोड़े कोल बैठे हैगे आ, ते ये गुरु जी दा ही कोई हैगा जी। सो फिर असी ऐतकी असी गए 2020 दे विच, ते साडा एडा सोहना टूर गुरु जी ने करवाया, मैं थोनू दस नहीं सकदी। एक तां एक हफ्ता तां असी पहला गुरु जी दा दर्शन कीते बड़े मंदिर दे, शिवरात्रि तो लैके मंडे तक, ते शिवरात्रि ऐतकी 2020 दी सीगी, फ्राइडे सैटरडे संडे मंडे, ते उस तो बाद
फिर असी चंडीगढ़ गए, साडा शिमले का टूर एडा सोहना गुरु जी ने लवाया, जिथे जिथे भी साडा मन सी साडे सारिया डेस्टिनेशन गुरु जी ने बड़े प्यार नाल साडियां दिखाइया, बड़िया हाई फाई साडी स्टेज रही, बड़ा बच्चिया नाल असी इंजॉय किया। असी 11th ऑफ मार्च 2020 नू वापस आए आ आस्ट्रेलिया, ते जी 13th नू सारा कुछ बंद हो गया। 11th नू असी दो दिन बाद, 13 नू उस तो बाद क्वारंटीन स्टार्ट हो गया, तुसी बाहर नहीं जा सकते, घरों जिहड़ा भी बाहरों आया क्वारंटीन करो, ये करो। असी 11 नू पहुंचे हाँ, असी 11 नू पहुंच के सारी शॉपिंग की, कोई साढ़े ते रिस्ट्रिक्शंस नहीं, कुछ नहीं। आई मीन कि गुरु जी ने साडा फैब ते मार्च दा जिहड़ा टाइम सी 2020 दा, ओ इन्ना इंजॉयमेंट कढवाया ना जी। न्यूज आ रही सी कि आ रहा करोना आ रहा, पर उस टाइम पर कोई रोक टोक नहीं सी। सो मैं अज सोचती हाँ कि गुरु जी सानू दिल्ली च भी तुसी इन्ने प्यार नाल रखिया, ते सारे साडे डेस्टिनेशन जिथे जिथे असी घूमना सी इन्ने इन्ने सालां दे साडे पए सी, ओ भी असी सारा बच्चे लैके अच्छी तरह साडी हॉलीडे करवाती इंडिया दी, ते उस तो बाद फिर सारा कुछ गुरु जी ने कह लो जो भी हो रहा अपने सामने ही है सारा कुछ ही। ते इस तरह ही बस मेरे गुरु जी दे नाल, बाकी छोटे छोटे इंसीडेंट तो बहुत होंगे ने, वो तो फिर चलते ही रहने। हुण जिस तरह बड़े आश्रम तो रोज सत्संग आते सीगे, ते आपां 2-3 साल तो सुन रहे हैं, 2 साल तो ते संगत ने कहना मेरा बर्थडे है, अज ऐसे हुआ, अज गुरु जी ने मैनू कॉल आ गई सत्संग करन दी। तो मैं ना कदी भी ना जी अज तक गुरु जी तो ना कोई साइन मंगिया सी, ना मैं कदी साइन, मैनू आदत ही नहीं हैगी ये भरम वहम जे कि गुरु जी उत्थे दिखते, गुरु जी उत्थे दिखते, गुरु जी ते आ दिखता वो दिखता, क्योंकि मैं तो गुरु जी नू जे स्वरूप पिया, गुरु जी तो बैठे ही सामने थोड़े, ये हुण स्वरूप दे विच तुसी की लभना होर, जो गुरु जी हाजिर नाजिर स्वरूप के बीच थोड़े सामने बैठे, हम स्वरूप चो ही लोग लभी जाते हैं, पता नहीं की मैं तो मेरा तो दिमाग इन्ना, मेरी अखो वो अख देखती नहीं, मैं तो गुरु जी का स्वरूप ही देखती हाँ जी कि गुरु जी सामने बैठे ने। सो मैं ऐतकी ना जी मेरे मन च आ गया, मैं कहा गुरु जी मैं बड़े आश्रम तो जेडे सत्संग आ रहे हैं, तुम उत्थे बर्थडे लोग बड़ा अपना कहते गए संगत की मेरे बर्थडे ते आ हो गया, आ मैं थोड़े तो कभी इदा दीजा वाल ध्यान तुम मेरा दवाया नहीं, पर मैं ऐतकी कहती हाँ कि कोई बर्थडे ते भी कुछ तुम कर लेंगे होंगे हो, तो मेरा 7th October बर्थडे होंगे जी। सो सैवंथ हुण ना बड़े मंदिर भी बंद सीगा, ते कदी फोन भी नहीं सी आया उस आंटी दा कि कदी, तो 7th नू ही उन्हां दा मैनूं फोन आया कहिंदे अज बड़ा मंदिर खुला तो मैं जा रही हूं। मैं क्या ओह माय गॉड गुरु जी, सवेरे मैं थोड़े कोल अरदास कीती कि अज तुसी भी कुछ दिखा सकदे हो, तो इन्ने महीनों बाद अज मैनूं भी बड़े मंदिर च मत्था उन्होंने टिकाया कि अज इन्ने महीनों बाद तुसी जे चैक करोगे तो 7th नूं खुल्लिया सीगा 7th October 2021 वी दे विच, ते मैं भी हैरान जी होगी कि ओ माई गॉड गुरु जी तुसी सुनदे हैगे हो। सो इदां ही है जी, बस मैं तो यही कहूंगी, आपां हुण काफी लंबा हो गया आई थिंक, ते मैं हुण बंद कर दी हां, ते मैं चलो फिर ओके संगत जी, थैंक यू सो मच, गुरु जी दे चरणा च कोटि कोटि प्रणाम, सच्चे पातशाह इदां ही सानू अपने चरणा दे नाल सारिआं नू जोड़ी रखन, ये सच्चा रब है, कोई डाउट वाली गल नहीं है, ते कोई ओह नहीं है, ते किसी भी होर भरमां च सानू पैण की जरूरत नहीं है, एक दा आपां फड़ांगे तां एक ही सानू एक दे अगे अरदास पूरी होएगी, जो आप जगह जगह ते अरदासां करदे हां एक गॉड तो दूजे गॉड, दूजे गॉड तो तीजे गॉड, गॉड भी बेचारा कन्फ्यूज हो जाता भी ये मेरा है कि किदा है। सो क्योंकि गुरु जी दे कई बार तुसी सत्संग सुने भी होने हैं कि तू फिर उत्थे जाके अपने काम करवा लै, है ना, ते इस करके आपां नूं मैं तां इसे ते स्ट्रेस दऊंगी कि आपां जे हुण गुरु जी दे होए हैं तां गुरु जी दे ही होईए, सारे देवी देवता शिव जी दे विच ही ने, शिव जी इज नंबर 1 गॉड, ते शिव जी जी दे ही थ्रू सारे गॉड्स निकले ने, गुरु जी ने ही पैदा किते ने सारे गॉड, ते आप इस जन्म युग दे विच गुरु जी शिव जी जी आप लैके आए सीगे अपना
अवतार ते सानू पूरा गुरु जी नू समर्पण अपने आप नू हो जाइए ता बहुत अपा नाले इस कल युग दे विच गुरु जी अपना असली स्वरूप सानू दे गए ने ते दिलों आप जुड़िए सारे जने ते बस पता नहीं जी जे कोई भुल चुक हुई होवे मेरे तो कोई गलत किसे नू कोई दिल दुखिया होवे मैनू माफ करियो संगत जी अपने चरणा दी धूल समझ के मेरिया गलतियां भुला चुका बख्शियो वाहिगुरु मेरे गुरु जी सच्चे पातशाह थोड़ा शुक्र है दातिया अपनी महिमा करवाई गुरु जी थोड़ा शुक्र है सच्चे पातशाह कोई गलती होगी तो माफ करना।